राग भैरों भैरों अष्टपदियां। महला पहला कार दूसरा। इक्को सतगुर प्रसाद। आत्म में राम राम में आत्मा तीन से गुर विचारा। ਅੱਜ ਮੈਂ ਉਸ ਗੁਰੂ ਘਰ ਦੀ ਬਾਣੀ ਲੈ ਰਿਹਾ ਹਾਂ ਜਿਨ੍ਹਾਂ ਨੇ ਫਰਮਾਇਆ ਸੀ ਮੇਰਾ ਉਪਦੇਸ਼ ਚੌਂ ਵਰਨੋਂ ਕੋ ਸਾਂਝਾ। ਹੁਣ ਚੌਵਾਂ ਵਰਨਾਂ ਦੇ ਅੰਦਰ ਤੁਹਾਨੂੰ ਪਤਾ ਹੈ ਸਭ ਦੁਨੀਆ ਦੇ ਇਨਸਾਨ ਆ ਜਾਂਦੇ ਹਨ, ਕਿਉਂਕਿ ਚਾਰ ਵਰਨਾਂ ਦੇ ਅੰਦਰ ਹਰ ਇੱਕ ਕੌਮ ਦੇ, ਹਰ ਇੱਕ ਮਜ਼ਹਬ ਦੇ, ਹਰ ਇੱਕ ਮੁਲਕ ਦੇ ਬਾਸ਼ਿੰਦੇ ਆ ਜਾਂਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਆਪ ਦੀ ਜਿਹੜੀ ਤਾਲੀਮ ਹੈ, ਉਪਦੇਸ਼ ਹੈ, ਕਿਸੇ ਖਾਸ ਕੌਮ ਵਾਲਿਆਂ ਵਾਸਤੇ ਨਹੀਂ ਹੈ, ਕਿਸੇ ਮਜ਼ਹਬ ਵਾਲਿਆਂ ਵਾਸਤੇ ਨਹੀਂ ਹੈ, ਕਿਸੇ ਖਾਸ ਮੁਲਕ ਦੇ ਬਾਸ਼ਿੰਦਿਆਂ ਵਾਸਤੇ ਨਹੀਂ ਹੈ, ਕੁੱਲ ਆਲਮ ਦੇ ਵਾਸਤੇ ਹੈ, ਸਾਰੀ ਦੁਨੀਆ ਦੇ ਵਾਸਤੇ ਹੈ। ਕਿਉਂਕਿ ਮਹਾਤਮਾ ਤਾਂ ਕੁੱਲ ਦੁਨੀਆ ਦੇ ਰੂਹਾਨੀਅਤ ਦੇ ਬਾਦਸ਼ਾਹ ਬਣ ਕੇ ਆਉਂਦੇ ਹਨ। ਗੁਰੂ ਨਾਨਕ ਸਾਹਿਬ ਦਾ ਤਾਂ ਹਰ ਇੱਕ ਦੇ ਨਾਲ ਪਿਆਰ ਸੀ। ਇਸੇ ਵਾਸਤੇ ਬਾਣੀ ਵਿੱਚ ਲਿਖਦੇ ਹਨ ਨਾ ਕੋਈ ਵੈਰੀ ਨਹੀਂ ਬਗਾਨਾ ਸਗਲ ਸੰਗ ਹਮਕੋ ਬਣਾਈ। ਗੁਰੂ ਸਾਹਿਬ ਕਹਿੰਦੇ ਮੇਰਾ ਦੁਨੀਆ ਅੰਦਰ ਕੋਈ ਦੁਸ਼ਮਣ ਨਹੀਂ ਹੈ, ਨਾ ਮੈਨੂੰ ਇਸ ਦੁਨੀਆ ਅੰਦਰ ਕੋਈ ਬਗਾਨਾ ਨਜ਼ਰ ਆਉਂਦਾ ਹੈ। ਸਭ ਪਰਮਾਤਮਾ ਦੇ ਬਣਾਏ ਹੋਏ ਜੀਵ ਹਨ, ਇਸ ਵਾਸਤੇ ਮੈਨੂੰ ਸਾਰੇ ਹੀ ਪਿਆਰੇ ਲੱਗਦੇ ਹਨ। ਇਸੇ ਵਾਸਤੇ ਬਾਣੀ ਦੇ ਜ਼ਰੀਏ ਸਾਨੂੰ ਸਮਝਾਉਂਦੇ ਹਨ ਜੀਆ ਜੰਤ ਸਭ ਤੁਸਦੇ ਸਭਨਾ ਕਾ ਸੋਈ ਮੰਦਾ ਕਿਸਨੂੰ ਆਖੀਏ ਜੇ ਦੂਜਾ ਹੋਈ। ਐ ਪਰਮਾਤਮਾ ਇਸ ਸਭ ਦੁਨੀਆ ਦੇ ਜੀਵ ਤੋਂ ਖੁਦ ਬਣਾਏ ਹਨ, ਹਰ ਇੱਕ ਦੇ ਅੰਦਰ ਤੋਂ ਖੁਦ ਬੈਠਾ ਹੋਇਆ ਹੈ। ਮੰਦਾ ਔਰ ਬੁਰਾ ਤਾਂ ਮੈਂ ਉਸ ਇਨਸਾਨ ਨੂੰ ਕਹਿ ਸਕਦਾ ਹਾਂ ਜੇ ਇਹਨਾਂ ਨੂੰ ਕਿਸੇ ਹੋਰ ਨੇ ਪੈਦਾ ਕੀਤਾ ਹੋਵੇ, ਇਹਨਾਂ ਅੰਦਰ ਕੋਈ ਹੋਰ ਪਰਮਾਤਮਾ ਰਹਿੰਦਾ ਹੋਵੇ। ਦੇਖੋ ਆਪ ਸਾਡੇ ਖਿਆਲ ਨੂੰ ਕਿਤਨਾ ਉੱਚਾ ਲਿਜਾਣ ਦੀ ਕੋਸ਼ਿਸ਼ ਕਰਦੇ ਹਨ। ਗੁਰੂ ਸਾਹਿਬ ਨੇ ਸਾਧ ਸੰਗਤ ਨੂੰ ਮਾਲਕ ਅੱਗੇ ਪ੍ਰਾਰਥਨਾ ਕਰਨੀ ਕੀ ਸਿਖਾਈ ਹੈ, ਤੇਰੇ ਭਾਣੇ ਸਰਬੱਤ ਕਾ ਭਲਾ। ਸੁਬਾਹ ਉੱਠ ਕੇ ਸੱਚੇ ਦਿਲੋਂ ਮਾਲਕ ਦੇ ਕੋਲੋਂ ਸਾਰੀ ਦੁਨੀਆ ਦਾ ਭਲਾ ਮੰਗਣਾ ਚਾਹੀਦਾ ਹੈ। ਜਿਹੜਾ ਸਾਰੀ ਦੁਨੀਆ ਦਾ ਭਲਾ ਮੰਗੇਗਾ, ਤੁਸੀਂ ਸੋਚੋ ਕਿਸੇ ਦੀ ਨਿੰਦਿਆ ਚੁਗਲੀ ਕਿਸ ਤਰ੍ਹਾਂ ਕਰ ਸਕਦਾ ਹੈ, ਕਿਸੇ ਨੂੰ ਬੁਰਾ ਕਿਸ ਤਰ੍ਹਾਂ ਕਹਿ ਸਕਦਾ ਹੈ, ਕਿਸੇ ਦੇ ਗੱਲੇ ਕੱਟਣ ਦੀਆਂ ਸਕੀਮਾਂ ਕਦੇ ਕਿਸ ਤਰ੍ਹਾਂ ਸੋਚ ਸਕਦਾ ਹੈ। ਇਸ ਵਾਸਤੇ ਗੁਰੂ ਨਾਨਕ ਸਾਹਿਬ ਸਾਨੂੰ ਪਿਆਰ ਨਾਲ ਸਮਝਾਉਂਦੇ ਹਨ ਆਤਮ ਮੇ ਰਾਮ ਰਾਮ ਮੇ ਆਤਮ ਚੀਰਸ ਗੁਰ ਵਿਚਾਰਾ। ਇਹ ਜਿਹੜੀ ਸਾਡੀ ਆਤਮਾ ਹੈ ਉਸ ਪਰਮਾਤਮਾ ਦੀ ਅੰਸ਼ ਹੈ, ਅਸੀਂ ਉਸ ਸਤਨਾਮ ਸਮੁੰਦਰ ਦੇ ਕਤਰੇ ਹਾਂ। ਲੇਕਿਨ ਇਸ ਚੀਜ਼ ਦੀ ਸੋਝੀ ਔਰ ਸਮਝ ਕਦੋਂ ਆਉਂਦੀ ਹੈ, ਜਦੋਂ ਗੁਰਮੁਖਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਚੱਲ ਕੇ ਅਸੀਂ ਉਸ ਪਰਮਾਤਮਾ ਨੂੰ ਆਪਣੇ ਅੰਦਰੋਂ ਹੀ ਪਹਿਚਾਨਣ ਦੇ ਕਾਬਲ ਬਣ ਜਾਂਦੇ ਹਾਂ। ਤੁਸੀਂ ਦੇਖੋ ਇੱਕ ਬੜਦਾ ਦਰਖਤ ਕਿੰਨਾ ਬੜਾ ਹੁੰਦਾ ਹੈ, ਉਸ ਦਾ ਬੀਜ ਇੱਕ ਬਹੁਤ ਛੋਟਾ ਹੁੰਦਾ ਹੈ। ਅਗਰ ਕੋਈ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰੇ ਇਤਨੇ ਛੋਟੇ ਜਿਹੇ ਬੀਜ ਦੇ ਅੰਦਰ ਇਤਨਾ ਬੜਾ ਬੜਦਾ ਦਰਖਤ ਹੈ, ਥੋੜ੍ਹੇ ਕੀਤੇ ਸਾਡੀ ਸਮਝ ਦੇ ਅੰਦਰ ਕਦੇ ਵੀ ਨਹੀਂ ਆਉਂਦਾ। ਉਸੇ ਬੀਜ ਨੂੰ ਆਪਾਂ ਜ਼ਮੀਨ ਦੇ ਅੰਦਰ ਬੋਈਏ, ਛੋਟਾ ਜਿਹਾ ਪੌਦਾ ਬਣ ਕੇ ਨਿਕਲਦਾ ਹੈ। ਆਹਿਸਤਾ ਆਹਿਸਤਾ ਪਰਵਰਿਸ਼ ਪਾ ਕੇ ਕਿਤਨਾ ਬੜਾ ਬੜਦਾ ਦਰਖਤ ਹੋ ਜਾਂਦਾ ਹੈ, ਫਿਰ ਸਾਨੂੰ ਖੁਦ ਹੀ ਪਤਾ ਲੱਗ ਜਾਂਦਾ ਹੈ ਇਤਨੇ ਬੜੇ ਦਰਖਤ ਦਾ ਬਹੁਤ ਛੋਟਾ ਬੀਜ ਹੈ, ਇਤਨੇ ਛੋਟੇ ਜਿਹੇ ਬੀਜ ਦੇ ਅੰਦਰ ਇਤਨਾ ਬੜਾ ਬੜਾ ਦਰਖਤ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਕਹਿੰਦੇ ਸਾਡੀ ਆਤਮਾ ਉਸ ਪਰਮਾਤਮਾ ਦੀ ਅੰਸ਼ ਹੈ, ਅਸੀਂ ਉਹ ਸਤਨਾਮ ਸਮੁੰਦਰ ਦੇ ਕਤਰੇ ਹਾਂ। ਮਾਲਿਕ ਦੇ ਕੋਲੋਂ ਵਿਛੜ ਕੇ ਮਾਇਆ ਦੇ ਜਾਲ ਵਿੱਚ ਫਸੇ ਹੋਏ ਹਾਂ। ਮਨ ਦੇ ਤਾਬੇ ਹੋ ਕੇ ਜੋ ਜੋ ਕਰਮ ਕਰਦੇ ਹਾਂ, ਅੱਛੇ ਵੀ ਕਰਦੇ ਹਾਂ, ਬੁਰੇ ਵੀ ਕਰਦੇ ਹਾਂ, ਉਹਨਾਂ ਸਾਰਿਆਂ ਦਾ ਨਤੀਜਾ ਹਰ ਇੱਕ ਨੂੰ ਇੱਥੇ ਆ ਕੇ ਭੁਗਤਣਾ ਪੈਂਦਾ ਹੈ। ਇਹਨਾਂ ਕਰਮਾਂ ਕਰਕੇ ਜਿਸ ਵੀ ਜਗ੍ਹਾ ਜਾ ਕੇ ਆਪਾਂ ਨੂੰ ਜਨਮ ਲੈਣਾ ਪੈਂਦਾ ਹੈ, ਉਸੇ ਜਾਮੇ ਅੰਦਰ ਬੈਠ ਕੇ ਦੁੱਖ ਔਰ ਮੁਸੀਬਤਾਂ ਸਹਿਣੀਆਂ ਪੈਂਦੀਆਂ ਹਨ। ਕਿਸੇ ਜਾਮੇ ਅੰਦਰ ਜਾ ਕੇ ਕਦੇ ਕੋਈ ਸੁੱਖ ਨਹੀਂ ਹਾਸਲ ਕਰ ਸਕਦਾ, ਕਦੇ ਕੋਈ ਸ਼ਾਂਤੀ ਨਹੀਂ ਪ੍ਰਾਪਤ ਕਰ ਸਕਦਾ। ਕੱਲ ਮੈਂ ਬੜਾ ਖੋਲ ਕੇ ਅਰਜ਼ ਕੀਤੀ ਸੀ, ਜਦੋਂ ਇਨਸਾਨ ਦੇ ਜਾਮੇ ਅੰਦਰ ਸਾਡੀ ਇਹ ਦੁਰਦਸ਼ਾ ਔਰ ਹਾਲਤ ਹੈ,
ਕਿ ਰੋਟੀ ਕੱਪੜੇ ਵਾਸਤੇ ਆਪਾਂ ਭਟਕਦੇ ਔਰ ਤੜਫਦੇ ਫਿਰਦੇ ਹਾਂ, ਔਰ ਕਿਹੜੇ ਜਾਮੇ ਵਿੱਚ ਕਦੇ ਅਸੀਂ ਜਾ ਕੇ ਸੁੱਖ ਹਾਸਲ ਕਰ ਸਕਾਂਗੇ, ਸ਼ਾਂਤੀ ਪ੍ਰਾਪਤ ਕਰ ਸਕਾਂਗੇ। ਇਸ ਵਾਸਤੇ ਗੁਰੂ ਸਾਹਿਬ ਸਮਝਾਉਂਦੇ ਹਨ, ਫਿਰ ਸੱਚੇ ਤੇ ਸਦਾ ਸੁਹਾਗਣ। ਸਾਡੀ ਆਤਮਾ ਇਸਤਰੀ ਹੈ, ਉਹ ਪਰਮਾਤਮਾ ਇਸ ਦਾ ਪਤੀ ਹੈ। ਜਿਤਨਾ ਅਰਸਾ ਇਹ ਰੂਹ ਰੂਪੀ ਇਸਤਰੀ ਪਤੀ ਰੂਪੀ ਪਰਮਾਤਮਾ ਦੇ ਚਰਨਾਂ ਵਿੱਚ ਨਹੀਂ ਪਹੁੰਚਦੀ, ਇਹ ਸੁਹਾਗਣ ਨਹੀਂ ਹੋ ਸਕਦੀ, ਇਸ ਦਾ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਨਹੀਂ ਹੋ ਸਕਦਾ। ਬਹੁਤ ਸਾਰੇ ਮਹਾਤਮਾ ਨੇ ਆਤਮਾ ਔਰ ਪਰਮਾਤਮਾ ਦੇ ਰਿਸ਼ਤੇ ਨੂੰ ਇਸਤਰੀ ਔਰ ਪਤੀ ਦਾ ਰਿਸ਼ਤਾ ਕਹਿ ਕੇ ਯਾਦ ਕੀਤਾ ਹੈ। ਕੱਲ ਸਵਾਮੀ ਜੀ ਨੇ ਵੀ ਇਹੋ ਕਿਹਾ ਸੀ, ਸੁਰਤ ਸੁਨ ਬਾਤ ਰੀ ਤੇਰਾ ਤਨੀ ਬਸੇ ਆਕਾਸ਼। ਐ ਆਤਮਾ ਤੂੰ ਮਾਇਆ ਦੇ ਜਾਲ ਵਿੱਚ ਫਸੀ ਹੋਈ ਹੈ, ਤੇਰਾ ਤਨੀ ਪਰਮਾਤਮਾ ਸੱਚਖੰਡ ਵਿੱਚ ਬੈਠਾ ਹੋਇਆ ਹੈ। ਜਿਤਨਾ ਚਿਰ ਤੂੰ ਆਪਣੇ ਘਰ ਵਾਪਸ ਨਹੀਂ ਜਾਏਗੀ, ਤੂੰ ਸੁਹਾਗਣ ਨਹੀਂ ਹੋ ਸਕਦੀ, ਤੇਰਾ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਨਹੀਂ ਹੋ ਸਕਦਾ। ਕਬੀਰ ਸਾਹਿਬ ਨੇ ਵੀ ਇਸ ਨੂੰ ਇਸਤਰੀ ਔਰ ਪਤੀ ਦਾ ਰਿਸ਼ਤਾ ਕਹਿ ਕੇ ਯਾਦ ਕੀਤਾ ਹੈ। ਰਾਮਾ ਕ੍ਰਿਸ਼ਨਾ ਮਿਸ਼ਨ ਵਾਲੇ ਇਸ ਨੂੰ ਮਾਤਾ ਔਰ ਬੇਟੇ ਦਾ ਰਿਸ਼ਤਾ ਕਹਿ ਕੇ ਯਾਦ ਕਰਦੇ ਹਨ। ਕ੍ਰਾਈਸਟ ਨੇ ਬਾਪ ਔਰ ਬੇਟਾ ਰਿਸ਼ਤਾ ਕਹਿ ਕੇ ਬਿਆਨ ਕੀਤਾ ਹੈ। ਇਹਨਾਂ ਸਾਰਿਆਂ ਰਿਸ਼ਤਿਆਂ ਨੂੰ ਕਿਹੜੀ ਚੀਜ਼ ਇਕੱਠਾ ਕਰਦੀ ਹੈ? ਪ੍ਰੇਮ ਇਕੱਠਾ ਕਰਦਾ ਹੈ, ਪਿਆਰ ਇਕੱਠਾ ਕਰਦਾ ਹੈ। ਸੋ ਮਹਾਤਮਾ ਸਮਝਾਉਂਦੇ ਹਨ, ਆਤਮਾ ਔਰ ਪਰਮਾਤਮਾ ਦਾ ਜਿਹੜਾ ਰਿਸ਼ਤਾ ਹੈ, ਇਹ ਭਗਤੀ ਦਾ ਰਿਸ਼ਤਾ ਹੈ, ਇਹ ਪ੍ਰੇਮ ਦਾ ਰਿਸ਼ਤਾ ਹੈ, ਇਹ ਪਿਆਰ ਦਾ ਰਿਸ਼ਤਾ ਹੈ। ਇਹ ਕੋਈ ਕੌਮ ਦਾ ਰਿਸ਼ਤਾ ਨਹੀਂ ਹੈ, ਮਜ਼ਹਬ ਦਾ ਰਿਸ਼ਤਾ ਨਹੀਂ ਹੈ, ਜਾਤਾਂ ਪਾਤਾਂ ਦਾ ਰਿਸ਼ਤਾ ਨਹੀਂ ਹੈ। ਇਸੇ ਵਾਸਤੇ ਗੁਰੂ ਘਰ ਨੇ ਕਿਹਾ ਸੀ, ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਦੇ ਹਿਰਦੇ ਦੇ ਅੰਦਰ ਮਾਲਿਕ ਦੇ ਮਿਲਣ ਦੀ ਬਿਰੇ ਹੈ, ਪ੍ਰੇਮ ਹੈ, ਤੜਫ ਹੈ, ਪਿਆਰ ਹੈ, ਉਹਨਾਂ ਨੂੰ ਹੀ ਫਖਰ ਹਾਸਲ ਹੋਵੇਗਾ ਕਿ ਉਹ ਵਾਪਸ ਜਾ ਕੇ ਪਰਮਾਤਮਾ ਨਾਲ ਮਿਲ ਸਕਣ। ਪਲਟੂ ਸਾਹਿਬ ਕਹਿੰਦੇ, ਸਾਹਿਬ ਕੇ ਦਰਬਾਰ ਮੇਂ ਕੇਵਲ ਭਗਤ ਪਿਆਰ। ਮਾਲਿਕ ਦੇ ਘਰ ਪਹੁੰਚਣ ਵਾਸਤੇ ਸਿਰਫ ਭਗਤੀ ਔਰ ਪਿਆਰ ਦੀ ਲੋੜ ਪੈਂਦੀ ਹੈ। ਕਿਸੇ ਨੇ ਸਾਡੀਆਂ ਜਾਤਾਂ ਪਾਤਾਂ ਨਹੀਂ ਪੁੱਛਣੀਆਂ, ਕਿਸੇ ਨੇ ਸਾਡੇ ਕੌਮ ਔਰ ਮਜ਼ਹਬ ਨਹੀਂ ਪਰਖਣੇ। ਇਸੇ ਵਾਸਤੇ ਦਾਦੂ ਸਾਹਿਬ ਕਹਿੰਦੇ, ਇਸ਼ਕ ਅੱਲਾ का नाम है, इश्क अल्लाह की ज़ात है। अगर मालिक का नाम पुछदे हो, इश्क है, प्रेम है। अगर कोई ज़ात पात पुछदे हो, वो भी इश्क है, प्रेम है। बाइबल ਦੇ ਅੰਦਰ ਵੀ ਆਉਂਦਾ ਹੈ, God is love। ਮਾਲਕ ਦਾ ਅਸਲੀ ਰੂਪ ਹੀ ਪ੍ਰੇਮ ਔਰ ਪਿਆਰ ਹੈ। ਸੇਂਟ ਜੌਨ ਦੇ ਅੰਦਰ ਆਉਂਦਾ ਹੈ, Blessed are those who mourn, for they shall get comfort। ਉਹ ਖੁਸ਼ਕਿਸਮਤ ਜੀਵ ਹਨ, ਉਹ ਭਾਗਾਂ ਵਾਲੇ ਜੀਵ ਹਨ, ਉਹਨਾਂ ਦਾ ਦੇਹ ਵਿੱਚ ਆਉਣਾ ਮੁਬਾਰਕ ਹੈ। ਜਿਨ੍ਹਾਂ ਦੇ ਹਿਰਦੇ ਦੇ ਅੰਦਰ ਮਾਲਿਕ ਦੇ ਮਿਲਣ ਦੀ ਬਿਰੇ ਹੈ, ਤੜਫ ਹੈ, ਪ੍ਰੇਮ ਹੈ, ਪਿਆਰ ਹੈ, ਕਿਉਂਕਿ ਅਖੀਰ ਉਹਨਾਂ ਨੇ ਹੀ ਮਾਲਿਕ ਦੀ ਗੋਦ ਵਿੱਚ ਜਾ ਕੇ ਸਮਾਉਣਾ ਹੈ। ਸੋ ਹਰ ਇੱਕ ਮਹਾਤਮਾ ਸਮਝਾਉਂਦਾ ਹੈ ਕਿ ਆਤਮਾ ਔਰ ਪਰਮਾਤਮਾ ਦਾ ਜਿਹੜਾ ਰਿਸ਼ਤਾ ਹੈ, ਇਹ ਭਗਤੀ ਦਾ ਰਿਸ਼ਤਾ ਹੈ, ਪ੍ਰੇਮ ਔਰ ਪਿਆਰ ਦਾ ਰਿਸ਼ਤਾ ਹੈ। ਗੁਰੂ ਨਾਨਕ ਸਾਹਿਬ ਬੜੀ ਸੁੰਦਰ ਮਿਸਾਲ ਦੇ ਕੇ ਦੱਸਦੇ ਹਨ, ਕਾਮਨ ਗੁਣਵੰਤੀ ਹਰ ਪਾਏ, ਪੈ ਪਾਏ ਸ਼ਿੰਗਾਰ ਬਣਾਏ। ਜਿਸ ਤਰ੍ਹਾਂ ਹਮੇਸ਼ਾ ਦੋਵਾਂ ਗੁਣਾਂ ਵਾਲੀ ਇਸਤਰੀ ਆਪਣੇ ਪਤੀ ਨੂੰ ਖੁਸ਼ ਰੱਖ ਸਕਦੀ ਹੈ। ਕਿਹੜੇ ਉਹਦੇ ਅੰਦਰ ਗੁਣ ਹੁੰਦੇ ਹਨ? ਇੱਕ ਤਾਂ ਇਸਤਰੀ ਦੇ ਅੰਦਰ ਆਪਣੇ ਪਤੀ ਦਾ ਅਤੀ ਪ੍ਰੇਮ ਹੁੰਦਾ ਹੈ, ਅਤੀ ਪਿਆਰ ਹੁੰਦਾ ਹੈ। ਦੂਸਰਾ, ਇਸਤਰੀ ਦੇ ਅੰਦਰ ਪਤੀ ਦਾ ਭੈ ਔਰ ਡਰ ਹੁੰਦਾ ਹੈ। ਮਤੇ ਕੋਈ ਮੈਂ ਐਸਾ ਕਰਮ ਕਰ ਬੈਠਾ, ਮਤੇ ਕੋਈ ਮੈਂ ਐਸੀ ਬੋਲੀ ਬੋਲ ਬੈਠਾ ਜਿਸ ਤੋਂ ਮੇਰਾ ਪਤੀ ਨਾਰਾਜ਼ ਹੋ ਜਾਵੇ। ਉਹ ਬੋਲੀ ਬੋਲਦੀ ਹੈ, ਉਹ ਕਰਮ ਕਰਦੀ ਹੈ ਜਿਸ ਤੋਂ ਹਮੇਸ਼ਾ ਉਹਦਾ ਪਤੀ ਖੁਸ਼ ਰਹੇ। ਸੋ ਗੁਰੂ ਸਾਹਿਬ ਕਹਿੰਦੇ, ਜਿਹੜੀ ਇਸੇ ਤਰ੍ਹਾਂ ਜਿਹੜੀ ਆਤਮਾ ਇਹਨਾਂ ਦੋਹਾਂ ਚੀਜ਼ਾਂ ਦਾ ਸ਼ਿੰਗਾਰ ਕਰਦੀ ਹੈ, ਜਿਸ ਆਤਮਾ ਦੇ ਅੰਦਰ ਮਾਲਿਕ ਦੇ ਮਿਲਣ ਦਾ ਇਸ਼ਕ ਹੈ, ਪ੍ਰੇਮ ਹੈ, ਪਿਆਰ ਹੈ, ਜਿਸ ਆਤਮਾ ਦੇ ਅੰਦਰ ਮਾਲਿਕ ਦਾ ਭੈ ਹੈ, ਡਰ ਹੈ, ਮਤੇ ਕੋਈ ਮੈਂ ਭੈੜਾ ਖੋਟਾ ਪਾਪ ਔਰ ਕਰਮ ਕਰ ਬੈਠਾ, ਕਿਸੇ ਦਾ ਦਿਲ ਦੁਖਾ ਬੈਠਾ ਜਿਸ ਤੋਂ ਮਾਲਿਕ ਮੇਰਾ ਨਾਰਾਜ਼ ਹੋ ਜਾਵੇ, ਉਸੇ ਆਤਮਾ ਨੂੰ ਫਖਰ ਹਾਸਲ ਹੋਵੇਗਾ ਕਿ ਉਹ ਵਾਪਸ ਜਾ ਕੇ ਪਰਮਾਤਮਾ ਨਾਲ ਮਿਲ ਸਕੇ। ਇਸ ਵਾਸਤੇ ਮਹਾਤਮਾ ਕਹਿੰਦੇ ਹਨ ਕਿ ਆਤਮਾ ਔਰ ਪਰਮਾਤਮਾ ਦਾ ਜਿਹੜਾ ਰਿਸ਼ਤਾ ਹੈ, ਇਹ ਤਾਂ ਕੇਵਲ ਭਗਤੀ ਦਾ ਰਿਸ਼ਤਾ ਹੈ, ਇਹ ਪ੍ਰੇਮ ਦਾ ਰਿਸ਼ਤਾ ਹੈ, ਇਹ ਪਿਆਰ ਦਾ ਰਿਸ਼ਤਾ ਹੈ। ਹੁਣ ਮਨ ਵਿੱਚ ਤੁਸੀਂ ਦੇਖੋ, ਮਾਲਿਕ ਦੀ ਕਿਹੜੀ ਜ਼ਾਤ ਹੈ? ਤੁਸੀਂ ਸਭ ਜਾਣਦੇ ਹਾਂ, ਇੱਕ ਪਰਮਾਤਮਾ ਹੈ। ਕੋਈ ਨਹੀਂ ਕਹਿੰਦਾ ਹਿੰਦੂਆਂ ਦਾ ਕੋਈ ਹੋਰ ਹੈ, ਸਿੱਖਾਂ, ਸਾਈਆਂ, ਮੁਸਲਮਾਨਾਂ ਦਾ ਕੋਈ ਹੋਰ ਪਰਮਾਤਮਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਸਭਨਾ ਜੀਆਂ ਕਾ ਏਕੋ ਦਾਤਾ, ਸੋ ਮੈਂ ਵਿਸਰ ਨਾ ਜਾਹੀ।
ਜਿਸ ਸਾਰੀ ਦੁਨੀਆ ਨੂੰ ਰਚਨਾ ਕਰਨ ਵਾਲਾ ਇੱਕ ਪਰਮਾਤਮਾ ਹੈ, ਜਿਹੜਾ ਸਾਰਿਆਂ ਦਾ ਦਾਤਾ ਹੈ, ਸਾਰਿਆਂ ਦਾ ਬਾਦਸ਼ਾਹ ਹੈ, ਜੋ ਸਭ ਦੀ ਸੰਭਾਲ ਪਰਵਰਿਸ਼ ਕਰਦਾ ਹੈ। ਮੁਸਲਮਾਨ ਫਕੀਰਾਂ ਨੇ ਵੀ ਉਸ ਪਰਮਾਤਮਾ ਨੂੰ ਰੱਬਲ ਆਲਮੀਨ ਕਹਿ ਕੇ ਯਾਦ ਕੀਤਾ ਹੈ, ਰੱਬਲ ਮੁਸਲਮੀਨ ਕਹਿ ਕੇ ਬਿਆਨ ਨਹੀਂ ਕੀਤਾ। ਉਹ ਰੱਬ ਜਿਹੜਾ ਕਿ ਕੁੱਲ ਆਲਮ ਦਾ ਹੈ, ਉਹ ਰੱਬ ਨਹੀਂ ਜਿਹੜਾ ਕਿ ਸਿਰਫ ਮੁਸਲਮਾਨਾਂ ਦਾ ਹੈ। ਰਿਸ਼ੀ ਮੁਨੀ ਵੀ ਉਸ ਪਰਮਾਤਮਾ ਨੂੰ ਇੱਕ ਏਕਾ ਕਹਿੰਦੇ ਚਲੇ ਆ ਰਹੇ ਹਨ। ਔਰ ਇਹ ਵੀ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਵਰਨ ਜਾਤ ਚਿਹਨ ਨਹੀਂ ਕੋਈ, ਸਭ ਹੁਕਮੇ ਸ੍ਰਿਸ਼ਟ ਪਾਏਗਾ। ਜਿਸ ਪਰਮੇਸ਼ਵਰ ਨੇ ਆਪਣੇ ਹੁਕਮ ਦੇ ਜ਼ਰੀਏ ਸਾਰੀ ਸ੍ਰਿਸ਼ਟੀ ਦੀ ਰਚਨਾ ਪੈਦਾ ਕੀਤੀ ਹੈ, ਨਾ ਉਹ ਕਾਲਾ ਹੈ, ਨਾ ਉਹ ਗੋਰਾ ਹੈ, ਨਾ ਉਹ ਹਿੰਦੂ ਹੈ, ਨਾ ਉਹ ਸਿੱਖ ਹੈ, ਨਾ ਉਹ ਈਸਾਈ ਹੈ, ਨਾ ਉਹ ਹਿੰਦੁਸਤਾਨ ਦੇ ਰਹਿਣ ਵਾਲਾ ਹੈ, ਨਾ ਅਮਰੀਕਾ ਔਰ ਅਫਰੀਕਾ ਦੇ ਰਹਿਣ ਵਾਲਾ ਹੈ। ਅਗਰ ਪਰਮਾਤਮਾ ਦੀ ਕੋਈ ਜਾਤ ਪਾਤ ਨਹੀਂ ਹੈ, ਪਰਮਾਤਮਾ ਦੀ ਕੋਈ ਕੌਮ ਔਰ ਮਜ਼ਹਬ ਨਹੀਂ ਹੈ, ਮੁਲਕ ਨਹੀਂ ਹੈ, ਤੁਸੀਂ ਸੋਚੋ ਆਤਮਾ ਦੀ ਕਿਹੜੀ ਜਾਤ ਪਾਤ ਹੋ ਸਕਦੀ ਹੈ, ਆਤਮਾ ਦੀ ਕਿਹੜੀ ਕੌਮ ਔਰ ਮਜ਼ਹਬ ਹੋ ਸਕਦਾ ਹੈ। ਅਗਰ ਸੂਰਜ ਦੀ ਹੀ ਕੋਈ ਜਾਤ ਪਾਤ ਨਹੀਂ ਹੈ, ਮਾਮੂਲੀ ਰੋਸ਼ਨੀ ਦੀ ਕੀ ਜਾਤ ਪਾਤ ਹੋਵੇਗੀ। ਅਗਰ ਸਮੁੰਦਰ ਦੀ ਹੀ ਕੋਈ ਕੌਮ ਔਰ ਮਜ਼ਹਬ ਨਹੀਂ ਹੈ, ਮਾਮੂਲੀ ਕਤਰੇ ਦੀ ਕੀ ਕੌਮ ਔਰ ਮਜ਼ਹਬ ਹੋ ਸਕਦਾ ਹੈ। ਪਰਮਾਤਮਾ ਨੇ ਇਨਸਾਨ ਪੈਦਾ ਕੀਤਾ ਹੈ। ਅਸੀਂ ਛੋਟੀਆਂ ਛੋਟੀਆਂ ਜਾਤਾਂ ਪਾਤਾਂ ਕੌਮਾਂ ਮਜ਼ਹਬਾਂ ਮੁਲਕਾਂ ਅੰਦਰ ਆਪਣੇ ਆਪ ਨੂੰ ਤਕਸੀਮ ਕਰੀ ਬੈਠੇ ਹਾਂ ਔਰ ਇੱਕ ਦੂਸਰੇ ਦੇ ਪਿੰਨ ਭੇਦ ਵਿੱਚ ਫਸੇ ਹੋਏ ਹਾਂ। ਹਾਲਾਂਕਿ ਹਰ ਇੱਕ ਮਹਾਤਮਾ ਇਹਨਾਂ ਛੋਟੀਆਂ ਛੋਟੀਆਂ ਝਗੜਿਆਂ ਤੋਂ ਸਾਡੇ ਖਿਆਲ ਨੂੰ ਬਹੁਤ ਉੱਚਾ ਲਿਜਾਣ ਦੀ ਕੋਸ਼ਿਸ਼ ਕਰਦੇ ਹਨ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਜਿੱਥੇ ਲੇਖਾ ਮੰਗੀਏ ਤਿੱਥੇ ਦੇ ਜਾਤ ਨਾ ਜਾਏ। ਜਿਸ ਜਗ੍ਹਾ ਸਾਡੇ ਕਰਮਾਂ ਦਾ ਹਿਸਾਬ ਕਿਤਾਬ ਹੋਣਾ ਹੈ, ਨਾ ਤਾਂ ਉੱਥੇ ਸਾਡੇ ਸਰੀਰ ਨੇ ਪਹੁੰਚਣਾ ਹੈ, ਨਾ ਉੱਥੇ ਸਾਡੀਆਂ ਕਿਸੇ ਨੇ ਜਾਤਾਂ ਪਾਤਾਂ ਪੁੱਛਣੀਆਂ ਹਨ। ਤੁਸੀਂ ਦੇਖ ਲਓ, ਇਹਨਾਂ ਜਾਤਾਂ ਪਾਤਾਂ ਦਾ ਤਲਕ, ਕੌਮਾਂ ਮਜ਼ਹਬਾਂ ਦਾ ਤਲਕ ਆਪਣੇ ਸਰੀਰ ਦੇ ਨਾਲ ਹੈ। ਸਰੀਰ ਨੇ ਜਾਂ ਤਾਂ ਅਗਨੀ ਦੇ ਸਪੁਰਦ ਹੋ ਜਾਣਾ ਹੈ ਜਾਂ ਮਿੱਟੀ ਦੇ ਸਪੁਰਦ ਹੋ ਜਾਣਾ ਹੈ। ਕਿਸੇ ਦੇ ਕੌਮ ਔਰ ਮਜ਼ਹਬ ਅਗਨੀ ਦੇ ਸਪੁਰਦ ਹੋ ਕੇ ਖਤਮ ਹੋ ਜਾਂਦੇ ਹਨ, ਕਿਸੇ ਦੀਆਂ ਜਾਤਾਂ ਪਾਤਾਂ ਮਿੱਟੀ ਵਿੱਚ ਹੀ ਰੁਲਦੀਆਂ ਰਹਿੰਦੀਆਂ ਜਾਂਦੀਆਂ ਹਨ। ਉੱਥੇ ਸਾਡਾ ਭਗਤੀ ਭਾਵ ਦੇਖਿਆ ਜਾਣਾ ਹੈ, ਮਾਲਿਕ ਦੇ ਮਿਲਣ ਦਾ ਇਸ਼ਕ ਪ੍ਰੇਮ ਔਰ ਪਿਆਰ ਦੇਖਿਆ ਜਾਣਾ ਹੈ। ਇਸੇ ਵਾਸਤੇ ਕਬੀਰ ਸਾਹਿਬ ਨੇ ਕਿਹਾ ਸੀ, ਜਾਤ ਪਾਤ ਪੁੱਛੇ ਨਾ ਕੋ, ਹਰ ਕੋ ਭਜੇ ਸੋ ਹਰ ਕਾ ਹੋ। ਜਾਤਾਂ ਪਾਤਾਂ ਤੁਹਾਡੀਆਂ ਕਿਸੇ ਨੇ ਨਹੀਂ ਪੁੱਛਣੀਆਂ। ਜੋ ਪਰਮਾਤਮਾ ਦੀ ਭਗਤੀ ਕਰਦਾ ਹੈ ਉਹ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਹਿੰਦੂ ਹੋ ਕੇ ਪਰਮਾਤਮਾ ਦੀ ਭਗਤੀ ਕਰੋ, ਸਿੱਖ ਈਸਾਈ ਹੋ ਕੇ ਪਰਮਾਤਮਾ ਦੀ ਭਗਤੀ ਕਰੋ। ਇਸ ਭਗਤੀ ਨੇ ਤੁਹਾਨੂੰ ਵਾਪਸ ਜਾ ਕੇ ਮਾਲਕ ਨਾਲ ਮਿਲਾਉਣਾ ਹੈ। ਮਤੇ ਤੁਹਾਡੇ ਮਨ ਵਿੱਚ ਖਿਆਲ ਹੋਵੇ ਕਿ ਹਿੰਦੂਆਂ ਤੋਂ ਸਿੱਖ ਬਣ ਗਏ ਹੋ ਤਾਂ ਕਰਕੇ ਮਾਲਕ ਨੂੰ ਮਿਲ ਸਕਦੇ ਹੋ, ਜਾਂ ਮੁਸਲਮਾਨ ਬਣਨਾ ਪਵੇਗਾ ਜਾਂ ਈਸਾਈ ਬਣਨਾ ਪਵੇਗਾ। ਇਸ ਵਾਸਤੇ ਕਬੀਰ ਸਾਹਿਬ ਕਹਿੰਦੇ, ਖਿਆਲ ਹੀ ਹਮੇਸ਼ਾ ਵਾਸਤੇ ਮਨ ਚੋਂ ਕੱਢ ਦਿਓ। ਇਹੋ ਬੁੱਲੇ ਸ਼ਾਹ ਨੇ ਕਿਹਾ ਸੀ, ਅਮਲਾਂ ਉੱਤੇ ਹੁਣ ਨਵੇੜੇ ਖੜੇ ਰਹਿਣਗੀਆਂ ਜਾਤਾਂ। ਜਿਹੜੇ ਆਪਣੇ ਅਮਲਾਂ ਦੀ ਤਰਫ ਧਿਆਨ ਦਿੰਦੇ ਹਨ, ਕਰਮਾਂ ਦੀ ਤਰਫ ਧਿਆਨ ਦਿੰਦੇ ਹਨ, ਉਹਨਾਂ ਦਾ ਹੀ ਉੱਥੇ ਹਿਸਾਬ ਕਿਤਾਬ ਖਤਮ ਹੋਵੇਗਾ। ਜਿਹੜੇ ਜਾਤਾਂ ਪਾਤਾਂ ਦੇ ਹੰਕਾਰ ਔਰ ਗਰੂਰ ਵਿੱਚ ਫਸੇ ਹੋਏ ਹਨ, ਉਹਨਾਂ ਨੂੰ ਉੱਥੇ ਕਿਸੇ ਨੇ ਨਹੀਂ ਪੁੱਛਣਾ। ਪਲਟੂ ਸਾਹਿਬ ਯੂਪੀ ਦੇ ਅੰਦਰ ਬੜੇ ਮਸ਼ਹੂਰ ਲਾਤੜਕ ਮਹਾਤਮਾ ਹੋਏ ਹਨ। ਆਪਣੇ ਬਾਣੀ ਦੁਆਰਾ ਸਮਝਾਉਂਦੇ ਹਨ, पलटू ऊंची जात का मत कोई करे हंकार, साहब के दरबार में केवल भगत प्यार। मतलब ਕਿਸੇ ਦੇ ਮਨ ਵਿੱਚ ਇਹ ਖਿਆਲ ਹੋਵੇ ਕਿ ਮੈਂ ਬ੍ਰਾਹਮਣਾਂ ਦੇ ਘਰ ਜਨਮ ਲਿਆ ਹੈ, ਮੈਨੂੰ ਹੀ ਪਰਮਾਤਮਾ ਦੇ ਮਿਲਣ ਦਾ ਫਖਰ ਹਾਸਲ ਹੋ ਸਕਦਾ ਹੈ, ਜਾਂ ਮੈਂ ਕਿਸੇ ਹੋਰ ਜਾਤੀ ਅੰਦਰ ਜਨਮ ਲੈ ਬੈਠਾ ਹਾਂ, ਸ਼ਾਇਦ ਕਦੇ ਵੀ ਪਰਮਾਤਮਾ ਦੀ ਭਗਤੀ ਨਹੀਂ ਕਰ ਸਕਦਾ। ਪਲਟੂ ਸਾਹਿਬ ਕਹਿੰਦੇ, ਖਿਆਲ ਹੀ ਹਮੇਸ਼ਾ ਵਾਸਤੇ ਆਪਣੇ ਮਨ ਚੋਂ ਕੱਢ ਦਿਓ। ਉਸ ਪਰਮਾਤਮਾ ਦੇ ਘਰ ਪਹੁੰਚਣ ਵਾਸਤੇ ਕੇਵਲ ਭਗਤੀ ਦੀ ਲੋੜ ਪੈਂਦੀ ਹੈ, ਕੇਵਲ ਪਿਆਰ ਦੀ ਲੋੜ ਪੈਂਦੀ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਬਿਨ ਨਾਮੇ ਸਭ ਨੀਚ ਜਾਤ ਹੈ, ਵਿਸ਼ਟਾ ਕੇ ਕੀੜੇ ਹੋਏ। ਜਿਹੜੇ ਮਾਲਕ ਦੀ ਭਗਤੀ ਨਹੀਂ ਕਰਦੇ, ਨਾਮ ਦੀ ਕਮਾਈ ਨਹੀਂ ਕਰਦੇ, ਉਹਨਾਂ ਤੋਂ ਜ਼ਿਆਦਾ ਨੀਚੀ ਜ਼ਾਤ ਵਾਲਾ ਕੌਣ ਹੋ ਸਕਦਾ ਹੈ? ਜਿਨ੍ਹਾਂ ਨੇ ਮੌਤ ਤੋਂ ਬਾਅਦ ਜਾ ਕੇ ਵਿਸ਼ਟਾ ਦੇ ਕੀੜੇ ਬਣਨਾ ਹੈ, ਗੰਦਗੀ ਦੇ ਕੀੜੇ ਬਣਨਾ ਹੈ। ਕਿੰਨਾਂ ਦੀ ਉੱਚੀ ਜ਼ਾਤ ਹੈ, ਜਿਸ ਨਾਮ ਹਿਰਦੇ ਸੋ ਉੱਚੇ ਉੱਚਾ ਸੱਚੇ ਆਪ ਸਵਾਰੀ। ਜਿਨ੍ਹਾਂ ਦੇ ਹਿਰਦੇ ਦੇ ਅੰਦਰ ਮਾਲਕ ਦਾ ਨਾਮ ਵਸ ਜਾਂਦਾ ਹੈ, ਮਾਲਕ ਦਾ ਪਿਆਰ ਵਸ ਜਾਂਦਾ ਹੈ,
ਉਹ ਉੱਚੇ ਤੋਂ ਉੱਚੇ ਹਨ, ਸੁੱਚੇ ਤੋਂ ਸੁੱਚੇ ਹਨ, ਵਾਪਸ ਜਾ ਕੇ ਸੱਚੇ ਪਰਮਾਤਮਾ ਦੇ ਅੰਦਰ ਸਮਾ ਜਾਂਦੇ ਹਨ। ਇਸ ਵਾਸਤੇ ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਐਵੇਂ ਇਹਨਾਂ ਜਾਤਾਂ ਪਾਤਾਂ ਦੇ ਭਿੰਨ ਭੇਦ ਵਿੱਚ ਨਾ ਫਸੇ ਰਹੋ। ਅਗਰ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹੋ, ਆਪਣੇ ਅੰਦਰ ਸੱਚਾ ਇਸ਼ਕ ਪੈਦਾ ਕਰੋ, ਸੱਚਾ ਪ੍ਰੇਮ ਔਰ ਮਾਲਿਕ ਦੇ ਮਿਲਣ ਦਾ ਸੱਚਾ ਪਿਆਰ ਪੈਦਾ ਕਰੋ। ਇਸੇ ਵਾਸਤੇ तुलसी साहब ने किया सी, दिल का हुजरा साफ कर जाना के आने के लिए, ध्यान गैरों का उठा उसको बिठाने के लिए। ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਉਹ ਪਰਮਾਤਮਾ ਸਾਡੇ ਹਿਰਦੇ ਦੇ ਅੰਦਰ ਆ ਕੇ ਬੈਠੇ, ਲੇਕਿਨ ਅਸੀਂ ਸੋਚਦੇ ਨਹੀਂ ਕਿ ਜਿਸ ਜਗ੍ਹਾ ਪਰਮਾਤਮਾ ਨੂੰ ਬਿਠਾਉਣਾ ਚਾਹੁੰਦੇ ਹਾਂ, ਕਿਆ ਉਹ ਹਿਰਦਾ ਵੀ ਪਰਮਾਤਮਾ ਦੇ ਬੈਠਣ ਦੇ ਕਾਬਿਲ ਹੈ? ਕੁੱਤਾ ਵੀ ਅਗਰ ਜ਼ਮੀਨ ਤੇ ਬੈਠਦਾ ਹੈ, ਪਹਿਲਾਂ ਪੂਛ ਮਾਰ ਕੇ ਜਗ੍ਹਾ ਨੂੰ ਸਾਫ਼ ਕਰ ਲੈਂਦਾ ਹੈ। ਅਸੀਂ ਜ਼ਮੀਨ ਤੇ ਬੈਠਦੇ ਹਾਂ, ਦੇਖੋ ਕਿਤਨੇ ਪੋਚੇ ਦਿੰਦੇ ਹਾਂ, ਸੰਗੇ ਮਰਮਰ ਦੇ ਫਰਸ਼ ਲਗਾਉਂਦੇ ਹਾਂ, ਕੀਮਤੀ ਕਾਲੀਨ ਵਿਛਾਉਂਦੇ ਹਾਂ, ਮਖਮਲ ਦੀਆਂ ਗੱਦੀਆਂ ਕੁਰਸੀਆਂ ਰੱਖਦੇ ਹਾਂ, ਫਿਰ ਸਮਝਦੇ ਹਾਂ ਜਗ੍ਹਾ ਸਾਡੇ ਬੈਠਣ ਦੇ ਕਾਬਿਲ ਹੋਈ ਹੈ। ਜਿਸ ਹਿਰਦੇ ਦੇ ਅੰਦਰ ਪਰਮਾਤਮਾ ਨੂੰ ਬਿਠਾਉਣਾ ਚਾਹੁੰਦੇ ਹਾਂ, ਤੁਲਸੀ ਸਾਹਿਬ ਕਹਿੰਦੇ ਉਹ ਤਾਂ ਗੈਰਾਂ ਦੇ ਮੋਹ ਔਰ ਪਿਆਰ ਵਿੱਚ ਫਸ ਕੇ ਅਤੀ ਗੰਦਾ ਹੋ ਚੁੱਕਾ ਹੈ, ਅਤੀ ਮੈਲਾ ਹੋ ਚੁੱਕਾ ਹੈ। ਗੈਰ ਕੌਣ ਹੈ? ਉਸ ਮਾਲਿਕ ਤੋਂ ਇਲਾਵਾ ਜੋ ਕੁਛ ਵੀ ਦੁਨੀਆ ਅੰਦਰ ਆਪਾਂ ਅੱਖਾਂ ਨਾਲ ਦੇਖਣ ਲੱਗੇ ਹੋਏ ਹਾਂ, ਅੱਗੇ ਗੁਰੂ ਨਾਨਕ ਸਾਹਿਬ ਦੱਸਣਗੇ ਸਭ ਗੈਰ ਹੈ। ਪੁੱਤਰ ਧੀਆਂ ਜਾਇਦਾਦਾਂ ਕੌਮ ਮਜ਼ਹਬ ਰਿਸ਼ਤੇਦਾਰ ਜੋ ਕੁਛ ਵੀ ਹੈ, ਇਹ ਸਭ ਗੈਰ ਹੈ, ਇਹਨਾਂ ਚੋਂ ਕੋਈ ਵੀ ਆਪਣਾ ਨਹੀਂ ਹੈ। ਇਹਨਾਂ ਦੇ ਮੋਹ ਔਰ ਪਿਆਰ ਨੇ ਸਾਡਾ ਹਿਰਦਾ ਅਤੀ ਗੰਦਾ ਕਰ ਦਿੱਤਾ ਹੈ। ਅਸੀਂ ਮਿਲਣਾ ਮਾਲਿਕ ਨੂੰ ਚਾਹੁੰਦੇ ਹਾਂ, ਹਿਰਦਾ ਦੁਨੀਆ ਦੇ ਸ਼ਕਲਾਂ ਔਰ ਪਦਾਰਥਾਂ ਵਾਸਤੇ ਭਟਕਦਾ ਔਰ ਤੜਪਦਾ ਹੈ। ਇਹ ਦੋਨੋਂ ਗੱਲਾਂ ਕਿਸ ਤਰ੍ਹਾਂ ਹੋ ਸਕਦੀਆਂ ਹਨ? ਇਸ ਵਾਸਤੇ ਮਹਾਤਮਾ ਪਿਆਰ ਨਾਲ ਸਮਝਾਉਂਦੇ ਹਨ ਕਿ ਦੁਨੀਆ ਦਾ ਮੋਹ ਔਰ ਪਿਆਰ ਆਪਣੇ ਅੰਦਰੋਂ ਕੱਢੋ, ਮਾਲਿਕ ਦੇ ਮਿਲਣ ਦਾ ਸੱਚਾ ਇਸ਼ਕ ਪੈਦਾ ਕਰੋ, ਸੱਚਾ ਪ੍ਰੇਮ ਔਰ ਸੱਚਾ ਪਿਆਰ ਪੈਦਾ ਕਰੋ। ਹੁਣ ਮਨ ਵਿੱਚ ਖਿਆਲ ਆਉਂਦਾ ਹੈ ਕਿ ਸਾਡਾ ਪਿਆਰ ਤਾਂ ਉਹਨਾਂ ਚੀਜ਼ਾਂ ਨਾਲ, ਉਹਨਾਂ ਲੋਕਾਂ ਨਾਲ ਹੀ ਪੈਦਾ ਹੋ ਸਕਦਾ ਹੈ ਜਿਨ੍ਹਾਂ ਨੂੰ ਅਸੀਂ ਕਦੇ ਦੇਖਿਆ ਹੋਵੇ, ਜਿਨ੍ਹਾਂ ਦੀ ਸ਼ਕਲ ਦਾ ਪਤਾ ਹੋਵੇ, ਰੰਗ ਰੂਪ ਦਾ ਪਤਾ ਹੋਵੇ, ਜਿਨ੍ਹਾਂ ਨਾਲ ਕਦੇ ਮਿਲਣ ਵਰਤਨ ਦਾ ਮੌਕਾ ਮਿਲਿਆ ਹੋਵੇ। ਉਹ ਅਸੀਂ ਪੁੱਤਰਾਂ ਧੀਆਂ ਨਾਲ ਪਿਆਰ ਕਰਦੇ ਹਾਂ, ਅਸੀਂ ਉਹਨਾਂ ਨੂੰ ਜਨਮ ਦਿੱਤਾ ਹੈ। ਮਾਤਾ ਪਿਤਾ ਨਾਲ ਪਿਆਰ ਹੈ, ਮਾਤਾ ਪਿਤਾ ਨੇ ਸਾਨੂੰ ਜਨਮ ਦਿੱਤਾ ਹੈ। ਭੈਣਾਂ ਭਰਾਵਾਂ ਨਾਲ ਪਿਆਰ ਹੈ, ਸਾਡਾ ਖੂਨ ਸਭ ਦਾ ਇੱਕੋ ਹੈ। ਬੀਵੀ ਨਾਲ, ਯਾਰਾਂ ਦੋਸਤਾਂ ਨਾਲ ਪਿਆਰ ਹੈ, ਬਚਪਨ ਤੋਂ ਸਾਥ ਚੱਲਿਆ ਆ ਰਿਹਾ ਹੈ। ਔਰ ਜਾਇਦਾਦਾਂ ਨਾਲ ਪਿਆਰ ਹੈ, ਸਾਡੇ ਖੂਨ ਪਸੀਨੇ ਦੀ ਕਮਾਈ ਹੈ ਜਾਂ ਵਿਰਾਸਤ ਵਿੱਚ ਹਾਸਲ ਕੀਤੀਆਂ ਹੋਈਆਂ ਹਨ। ਔਰ ਕੌਮਾਂ ਮਜ਼ਹਬਾਂ ਨਾਲ ਪਿਆਰ ਹੈ, ਬਚਪਨ ਤੋਂ ਸਾਡਾ ਮਨ ਕੰਡੀਸ਼ਨ ਹੋ ਚੁੱਕਾ ਹੈ, ਇਹਨਾਂ ਵਿੱਚ ਹੀ ਅਸੀਂ ਜੰਮੇ ਪਲੇ ਹਾਂ। ਇਸ ਵਾਸਤੇ ਇਹਨਾਂ ਸ਼ਕਲਾਂ ਔਰ ਪਦਾਰਥਾਂ ਨਾਲ ਪਿਆਰ ਹੈ। ਲੇਕਿਨ ਪਰਮਾਤਮਾ ਕਹਿੰਦੇ ਹਨ ਇਹ ਤਾਂ ਗੈਰ ਹੈ, ਇਹ ਤਾਂ ਭਰਮ ਹੈ, ਇਹ ਤਾਂ ਦੂਜਾ ਹੈ। ਇਹਨਾਂ ਦਾ ਪਿਆਰ ਤਾਂ ਸਾਨੂੰ ਬਾਰ-ਬਾਰ ਦੇਹ ਦੀਆਂ ਬੰਧਨਾਂ ਵਿੱਚ ਖਿੱਚ ਕੇ ਲੈ ਆਵੇਗਾ। ਸਾਡੇ ਪਿਆਰ ਦੇ ਕਾਬਲ ਤਾਂ ਸਿਰਫ ਇੱਕੋ ਪਰਮਾਤਮਾ ਹੈ, ਜਿਹਨੂੰ ਕਦੇ ਦੇਖਿਆ ਨਹੀਂ, ਜਿਹਦੇ ਰੰਗ ਦਾ ਪਤਾ ਨਹੀਂ, ਰੂਪ ਦਾ ਪਤਾ ਨਹੀਂ। ਅਸੀਂ ਉਸ ਪਰਮਾਤਮਾ ਦੇ ਨਾਲ ਪਿਆਰ ਕਿਸ ਤਰ੍ਹਾਂ ਪੈਦਾ ਕਰ ਸਕਦੇ ਹਾਂ? ਇਸ ਦੁਨੀਆ 'ਚੋਂ ਸਾਡਾ ਪਿਆਰ ਕਿਸ ਤਰ੍ਹਾਂ ਨਿਕਲ ਸਕਦਾ ਹੈ? ਜਿਹਨੂੰ ਕਦੇ ਦੇਖਿਆ ਨਹੀਂ, ਉਹਦੇ ਨਾਲ ਸਾਡਾ ਪਿਆਰ ਕਿਸ ਤਰ੍ਹਾਂ ਪੈਦਾ ਹੋ ਸਕਦਾ ਹੈ? ਕਿਸ ਦਾ ਪਿਆਰ ਸਾਡੇ ਅੰਦਰ ਮਾਲਿਕ ਦਾ ਪਿਆਰ ਪੈਦਾ ਕਰ ਸਕਦਾ ਹੈ? ਇਸ ਚੀਜ਼ ਨੂੰ ਸਮਝ ਵਾਸਤੇ, ਸੋਚ ਔਰ ਵਿਚਾਰ ਕਰਨ ਵਾਸਤੇ ਅਸੀਂ ਸਾਰੀ ਦੁਨੀਆ ਨੂੰ ਅੱਖਾਂ ਅੱਗੇ ਰੱਖ ਕੇ ਸੋਚ ਔਰ ਵਿਚਾਰ ਕਰਦੇ ਹਾਂ। ਆਖਿਰ ਕਿਸ ਦੀ ਸੰਗਤ ਔਰ ਸੋਬਤ ਸਾਡੇ ਅੰਦਰ ਮਾਲਿਕ ਦਾ ਇਸ਼ਕ ਔਰ ਮਾਲਿਕ ਦਾ ਪਿਆਰ ਪੈਦਾ ਕਰ ਸਕਦੀ ਹੈ? ਅਸੀਂ ਕੀ ਦੇਖਦੇ ਹਾਂ? ਸਭ ਦੁਨੀਆ ਦੀਆਂ ਚੀਜ਼ਾਂ ਪੰਜਾਂ ਤੱਤਾਂ ਦੀਆਂ ਬਣੀਆਂ ਹੋਈਆਂ ਹਨ। ਪ੍ਰਿਥਵੀ ਹੈ, ਪਾਣੀ ਹੈ, ਅਗਨੀ ਹੈ, ਹਵਾ ਹੈ, ਆਕਾਸ਼ ਹੈ। ਸਾਡੇ ਅੰਦਰ ਪੰਜੇ ਤੱਤ ਮੌਜੂਦ ਹਨ। ਇਸੇ ਵਾਸਤੇ ਮਹਾਤਮਾ ਸਾਨੂੰ ਟੌਪ ਆਫ ਦੀ ਕ੍ਰੀਏਸ਼ਨ ਕਹਿੰਦੇ ਹਨ। ਸਭ ਤੋਂ ਪਹਿਲਾਂ ਸਬਜ਼ੀਆਤ ਵਗੈਰਾ ਘਾਸ ਫੂਸ ਹਨ, ਜਿਨ੍ਹਾਂ ਦੇ ਅੰਦਰ ਇੱਕ ਪਾਣੀ ਦਾ ਤੱਤ ਹੁੰਦਾ ਹੈ। ਸੋ ਇਹ ਵੀ ਸਾਡੇ ਪਿਆਰ ਦੇ ਕਾਬਿਲ ਨਹੀਂ ਹੋ ਸਕਦੇ, ਕਿਉਂਕਿ ਅਸੀਂ ਪੰਜਾਂ ਤੱਤਾਂ ਦੇ ਮਾਲਕ ਹਾਂ। ਇਹਨਾਂ ਅੰਦਰ ਇੱਕ ਤੱਤ ਹੈ। ਅਗਰ ਅਸੀਂ ਇਹਨਾਂ ਨਾਲ, ਸਬਜ਼ੀਆਂ ਨਾਲ, ਪੱਤਿਆਂ ਨਾਲ, ਪਿਪਲਾਂ ਨਾਲ, ਤੁਲਸੀਆਂ ਨਾਲ, ਇਹਨਾਂ ਨਾਲ ਪਿਆਰ ਕਰਾਂਗੇ, ਅਸੀਂ ਨੀਚੇ ਉਲਟੇ ਪਲਾਂਟ ਕਿੰਗਡਮ ਦੇ ਅੰਦਰ ਆ ਜਾਵਾਂਗੇ। ਕਿਉਂਕਿ ਜਹਾਂ ਆਸਾ ਤਹਾਂ ਬਾਸਾ, ਜਿਹਦੇ ਨਾਲ ਅਸੀਂ ਪਿਆਰ ਕਰਨਾ ਹੈ, ਮੌਤ ਤੋਂ ਬਾਅਦ ਸਾਨੂੰ ਜਾ ਕੇ ਉਸੇ ਦੀ ਸ਼ਕਲ ਅਖਤਿਆਰ ਕਰਨੀ ਪੈਂਦੀ ਹੈ। ਇਸ ਵਾਸਤੇ ਇਹਨਾਂ ਚੋਂ ਕੋਈ ਵੀ ਚੀਜ਼ ਸਾਡੇ ਪਿਆਰ ਦੇ ਕਾਰਨ ਨਹੀਂ ਹੋ ਸਕਦੀ।
ਦੂਜੀ ਜਿਹੜੀ ਕਲਾਸ ਹੈ ਜ਼ਮੀਨ ਦੇ ਬਿੱਛੂ ਹਨ, ਸੱਪ ਹਨ, ਠੂਹੇ ਵਗੈਰਾ ਹਨ, ਇਹ ਵੀ ਇਨਸਾਨ ਤੋਂ ਇਨਫੀਰੀਅਰ ਹਨ। ਇਸ ਵਾਸਤੇ ਇਹ ਵੀ ਸਾਡੇ ਭਗਤੀ ਔਰ ਪਿਆਰ ਦੇ ਕਾਬਿਲ ਨਹੀਂ ਹੋ ਸਕਦੇ। ਤੀਸਰੀ ਕਲਾਸ ਪਰਿੰਦਿਆਂ ਦੀ ਹੈ। ਸਾਡੇ ਅੰਦਰ 5 ਤੱਤ ਹਨ, ਇਹਨਾਂ ਪਰਿੰਦਿਆਂ ਅੰਦਰ 3 ਤੱਤ ਹਨ। ਅਗਰ ਅਸੀਂ ਗਰੜ, ਘੁੱਗੀਆਂ, ਕਬੂਤਰਾਂ, ਚਿੜੀਆਂ ਨਾਲ ਪਿਆਰ ਕਰਦੇ ਹਾਂ, ਇਹਨਾਂ ਦੀ ਭਗਤੀ ਕਰਦੇ ਹਾਂ, ਕੀ ਨਤੀਜਾ ਹੋਵੇਗਾ? ਗਰੜ ਬਣ ਜਾਵਾਂਗੇ, ਕਬੂਤਰ ਬਣ ਜਾਵਾਂਗੇ, ਚਿੜੀਆਂ ਬਣ ਜਾਵਾਂਗੇ, ਤੋਤੇ ਬਣ ਜਾਵਾਂਗੇ। ਅਸੀਂ ਤਾਂ ਇਨਸਾਨ ਦੇ ਜਾਮੇ ਤੋਂ ਉੱਪਰ ਜਾਣ ਦੀ ਕੋਸ਼ਿਸ਼ ਕਰਦੇ ਸੀ। ਉਲਟਾ ਇਹਨਾਂ ਨਾਲ ਪਿਆਰ ਪਾ ਕੇ ਅਸੀਂ ਨੀਚੇ ਜਾਮਿਆਂ ਵਿੱਚ ਆ ਜਾਂਦੇ ਹਾਂ। ਇਸ ਵਾਸਤੇ ਇਹ ਪਰਿੰਦੇ ਵੀ ਸਾਡੇ ਭਗਤੀ ਦੇ ਕਾਬਿਲ ਨਹੀਂ ਹੋ ਸਕਦੇ। ਚੌਥੀ ਕਲਾਸ ਚੁਪਾਇਆ ਜਾਨਵਰਾਂ ਦੀ ਹੈ, ਜਿਨ੍ਹਾਂ ਅੰਦਰ ਸੈਂਸ ਨਹੀਂ ਹੁੰਦਾ, ਬੁੱਧੀ ਔਰ ਆਕਾਸ਼ ਨਹੀਂ ਹੁੰਦਾ, ਬਾਕੀ ਸਭ ਚੀਜ਼ਾਂ ਮੌਜੂਦ ਹਨ। ਮੱਝਾਂ, ਗਾਈਆਂ, ਘੋੜੀਆਂ ਵੀ ਭਗਤੀ ਦੇ ਕਾਬਿਲ ਨਹੀਂ ਹਨ। ਪੰਜਵੀਂ ਕਲਾਸ ਇਨਸਾਨਾਂ ਦੀ ਖੁਦ ਹੈ। ਇਨਸਾਨ ਨਾਲ ਪਿਆਰ ਕਰੇ ਤਾਂ ਕਿਉਂ ਕਰੇ? ਖਾਸ ਕਰ ਅੱਜ ਕੱਲ੍ਹ ਦੇ ਜ਼ਮਾਨੇ ਅੰਦਰ, ਜਦੋਂ ਸਾਡੇ ਸਭ ਦੇ ਇੱਕ ਜੈਸੇ ਹਕੂਕ ਹਨ। ਹੁਣ ਇਨਸਾਨ ਨਾਲ ਪਿਆਰ ਨਹੀਂ ਕਰਦਾ, ਹੋਰ ਕੋਈ ਚੀਜ਼ ਉਹਨੂੰ ਪਿਆਰ ਕਰਨ ਦੇ ਕਾਬਿਲ ਨਜ਼ਰ ਨਹੀਂ ਆਉਂਦੀ। ਦੇਵੀ ਦੇਵਤੇ ਕਦੇ ਦੇਖੇ ਨਹੀਂ, ਮਾਲਕ ਦੀ ਸ਼ਕਲ, ਰੰਗ, ਰੂਪ ਦਾ ਉਹਨੂੰ ਪਤਾ ਨਹੀਂ। ਅਸੀਂ ਬੜੀ ਸੋਚ ਔਰ ਵਿਚਾਰ ਵਿੱਚ ਪੈ ਜਾਂਦੇ ਹਾਂ। ਆਖਰ ਕਿਸ ਦੀ ਸੰਗਤ ਔਰ ਸੋਬਤ, ਕਿਸ ਦਾ ਪਿਆਰ ਸਾਡੇ ਅੰਦਰ ਮਾਲਕ ਦਾ ਪਿਆਰ ਪੈਦਾ ਕਰ ਸਕਦਾ ਹੈ? ਹਜ਼ੂਰ ਮਹਾਰਾਜ ਜੀ ਬੜੀ ਸੁੰਦਰ ਮਿਸਾਲ ਦਿਆ ਕਰਦੇ ਸਨ ਕਿ ਕਮਰੇ ਦੇ ਅੰਦਰ ਤੁਸੀਂ ਬਹੁਤ ਸਾਰੇ ਰੇਡੀਓ ਰੱਖਦੇ ਹੋ, ਜਿਨ੍ਹਾਂ ਦਾ ਕਨੈਕਸ਼ਨ ਕਿਸੇ ਬਿਜਲੀ ਜਾਂ ਬੈਟਰੀ ਨਾਲ ਨਾ ਹੋਵੇ। ਤੁਸੀਂ ਕਦੇ ਵੀ ਕਿਸੇ ਮੁਲਕ ਦੀਆਂ ਖਬਰਾਂ ਨਹੀਂ ਸੁਣ ਸਕਦੇ। ਅਗਰ ਤੁਸੀਂ ਉਹਨਾਂ ਨੂੰ ਬਿਜਲੀ ਜਾਂ ਬੈਟਰੀ ਨਾਲ ਕਨੈਕਟ ਕਰਦੇ ਹੋ, ਜਿਸ ਮੁਲਕ ਦੀਆਂ ਚਾਹੇ ਤੁਸੀਂ ਖਬਰਾਂ ਸੁਣ ਸਕਦੇ ਹੋ। ਅਸੀਂ ਉਹਨਾਂ ਮਾਲਕ ਦੇ ਭਗਤਾਂ ਔਰ ਪਿਆਰਿਆਂ ਦੀ ਸੰਗਤ ਔਰ ਸੋਬਤ ਕਰਨੀ ਹੈ, ਜਿਨ੍ਹਾਂ ਦੀ ਲਿਵ ਉਸ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ। ਅਸੀਂ ਉਹਨਾਂ ਦੀ ਸੰਗਤ ਔਰ ਸੋਬਤ ਕਰਦੇ ਹਾਂ, ਉਹਨਾਂ ਨਾਲ ਪਿਆਰ ਕਰਦੇ ਹਾਂ, ਤਾਂ ਕਿ ਉਹਨਾਂ ਦੇ ਜ਼ਰੀਏ ਸਾਡੇ ਅੰਦਰ ਵੀ ਮਾਲਕ ਦੀ ਭਗਤੀ ਪੈਦਾ ਹੋ ਜਾਵੇ, ਸਾਡਾ ਵੀ ਮਾਲਕ ਨਾਲ ਲਿਵ ਲੱਗ ਜਾਵੇ। ਕਿਉਂਕਿ ਉਹਨਾਂ ਦਾ ਜਿਹੜਾ ਅਸਲੀ ਸਰੂਪ ਹੁੰਦਾ ਹੈ, ਉਹ ਸ਼ਬਦ ਹੁੰਦਾ ਹੈ, ਉਹ ਨਾਮ ਹੁੰਦਾ ਹੈ। ਇਸੇ ਵਾਸਤੇ ਭਾਈ ਗੁਰਦਾਸ ਨੇ ਕਿਹਾ ਸੀ, ਗੁਰਮੂਰਤ ਗੁਰ ਸ਼ਬਦ ਹੈ। ਗੁਰਮੁਖਾਂ ਦਾ ਜਿਹੜਾ ਅਸਲੀ ਸਰੂਪ ਹੈ, ਸ਼ਬਦ ਹੈ, ਜਿਸ ਦੇ ਨਾਲ ਸਾਡੇ ਖਿਆਲ ਨੂੰ ਉਹ ਜੋੜਦੇ ਹਨ। ਸਾਡਾ ਵੀ ਜਿਹੜਾ ਅਸਲੀ ਗੁਰੂ ਹੈ, ਉਹ ਸ਼ਬਦ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਹ ਸ਼ਬਦ ਸਾਡਾ ਸਾਰਿਆਂ ਦਾ ਗੁਰੂ ਹੈ, ਔਰ ਆਤਮਾ ਉਸ ਸ਼ਬਦ ਦੀ ਸੇਵਕ ਹੈ। ਇਹ ਜਿਹੜਾ ਜਿਸਮ ਹੈ, ਇਹ ਤਾਂ ਸੇਵਕ ਨੇ ਵੀ ਇੱਥੇ ਛੱਡ ਜਾਣਾ ਹੈ, ਗੁਰਮੁਖਾਂ ਨੇ ਵੀ ਇੱਥੇ ਛੱਡ ਜਾਣਾ ਹੈ। ਲੇਕਿਨ ਜੋ ਸੇਵਕ ਗੁਰਮੁਖਾਂ ਦੇ ਜ਼ਰੀਏ ਆਪਣੀ ਆਤਮਾ ਨੂੰ ਸ਼ਬਦ ਦੇ ਨਾਲ ਜੋੜਦਾ ਹੈ, ਉਹ ਸ਼ਬਦ ਉਸ ਸੇਵਕ ਦੀ ਆਤਮਾ ਨਹੀਂ ਛੱਡਦਾ। ਇਸ ਵਾਸਤੇ ਅਸਲੀ ਗੁਰੂ ਸ਼ਬਦ ਹੈ, ਅਸਲੀ ਸੇਵਕ ਆਤਮਾ ਹੈ। ਇਸੇ ਵਾਸਤੇ ਕਬੀਰ ਸਾਹਿਬ ਨੇ ਕਿਹਾ ਸੀ, ਸ਼ਬਦ ਮਿਲਾਵਾ ਹੋਤ ਹੈ, ਦੇਹ ਮਿਲਾਵਾ ਨਹੀਂ। ਸ਼ਬਦ ਨੇ ਮਾਲਕ ਨਾਲ ਮਿਲਾਉਣਾ ਹੈ, ਦੇਹ ਨੇ ਤੁਹਾਨੂੰ ਪਰਮਾਤਮਾ ਨਾਲ ਨਹੀਂ ਮਿਲਾਉਣਾ। ਗੁਰੂ ਨਾਨਕ ਸਾਹਿਬ ਬੜੀ ਸੁੰਦਰ ਮਿਸਾਲ ਦੇ ਕੇ ਸਮਝਾਉਂਦੇ ਹਨ, ਖੰਡ ਪਤਾਲ ਦੀਪ ਸਭ ਲੋਆ, ਕਾਲੇ ਵਸ ਆਪ ਪ੍ਰਭ ਕੀਆ। ਪਰਮਾਤਮਾ ਨੇ ਸਾਰੀ ਦੁਨੀਆ ਦੀ ਰਚਨਾ ਪੈਦਾ ਕਰਕੇ ਖੰਡ ਪਤਾਲ ਦੀਪ ਵਗੈਰਾ ਜੋ ਕੁਝ ਵੀ ਨਜ਼ਰ ਆਉਂਦੇ ਹਨ ਜਾਂ ਨਹੀਂ ਨਜ਼ਰ ਆਉਂਦੇ, ਇਸ ਦਾ ਸਾਰਾ ਜਿਹੜਾ ਇੰਤਜ਼ਾਮ ਹੈ, ਉਹ ਕਾਲ ਦੇ ਸਪੁਰਦ ਕਰ ਦਿੱਤਾ ਹੈ। ਕਾਲ ਦੀ ਹੱਦ ਬ੍ਰਹਮ ਤਿਕਰ ਹੈ, ਤਲੋਕੀ ਤਿਕਰ ਹੈ। ਜੋ ਜੋ ਕੁਝ ਕਾਲ ਦੇ ਦਾਇਰੇ ਦੇ ਅੰਦਰ ਹੈ, ਉਹ ਸਭ ਮਰਨ ਜੰਮਣ ਦੇ ਦੁੱਖਾਂ ਵਿੱਚ ਫਸਿਆ ਹੋਇਆ ਹੈ। ਗੁਰੂ ਸਾਹਿਬ ਕਹਿੰਦੇ, ਨੇਚਲ ਏਕ ਆਪ ਅਬਨਾਸ਼ੀ, ਸੋ ਨੇਚਲ ਜੋ ਤਿਸੇ ਤੇ ਆਇਂਦਾ। ਲੇਕਿਨ ਉਹ ਪਰਮਾਤਮਾ ਨੇਚਲ ਹੈ, ਉਹ ਪਰਮਾਤਮਾ ਕਦੇ ਮਰਨ ਜੰਮਣ ਦੇ ਦੁੱਖਾਂ ਵਿੱਚ ਨਹੀਂ ਆਉਂਦਾ। ਜਿਹੜੇ ਉਸ ਪਰਮਾਤਮਾ ਨਾਲ ਪਿਆਰ ਕਰਦੇ ਹਨ, ਉਸ ਨੂੰ ਧਿਆਉਂਦੇ ਹਨ, ਉਹ ਵੀ ਨੇਚਲ ਹੋ ਜਾਂਦੇ ਹਨ। ਉਹਨਾਂ ਦਾ ਵੀ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਉਹ ਸਵਾਲ ਫਿਰ ਪੈਦਾ ਹੋ ਗਿਆ ਕਿ ਮਾਲਕ ਤਾਂ ਦੇਖਿਆ ਨਹੀਂ, ਮਾਲਕ ਦੀ ਭਗਤੀ ਕਿਸ ਤਰ੍ਹਾਂ ਕਰਨੀ ਹੈ, ਮਾਲਕ ਨਾਲ ਪਿਆਰ ਕਿਸ ਤਰ੍ਹਾਂ ਕਰਨਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਹਰ ਕਾ ਸੇਵਕ ਸੋ ਹਰ ਜਿਆ, ਭੇਦ ਨਾ ਜਾਣੋ ਮਾਨਸ ਦੇਹਾ। ਜਿਹੜੇ ਮਾਲਕ ਦੇ ਭਗਤ ਔਰ ਮਾਲਕ ਦੇ ਪਿਆਰੇ ਹੁੰਦੇ ਹਨ, ਉਹ ਮਾਲਕ ਦੀ ਭਗਤੀ ਕਰਕੇ ਮਾਲਕ ਦਾ ਰੂਪ ਹੋ ਜਾਂਦੇ ਹਨ। ਉਹਨਾਂ ਦੇ ਅੰਦਰ ਔਰ ਪਰਮਾਤਮਾ ਦੇ ਅੰਦਰ ਕੋਈ ਵੀ ਭਿੰਨ ਔਰ ਭੇਦ ਨਹੀਂ ਹੁੰਦਾ। ਉਹਨਾਂ ਦਾ ਪਰਮਾਤਮਾ ਨਾਲ ਕੀ ਤਲਕ ਹੈ, ਜਿਉਂ ਜਲ ਤਰੰਗ ਉੱਠੇ ਬਹੁ ਪਾਤੀ, ਫਿਰ ਸੱਲੇ ਸੱਲ ਸਮਾਏਂਦਾ।
ਜਿਸ ਤਰ੍ਹਾਂ ਪਾਣੀ ਅੰਦਰ 2-4 ਮਿੰਟ ਵਾਸਤੇ ਇੱਕ ਲਹਿਰ ਉੱਠਦੀ ਹੈ, ਫਿਰ ਉਹ ਲਹਿਰ ਵਾਪਸ ਜਾ ਕੇ ਪਾਣੀ ਵਿੱਚ ਹੀ ਸਮਾ ਜਾਂਦੀ ਹੈ। ਜੋ ਇੱਕ ਲਹਿਰ ਦਾ ਸਮੁੰਦਰ ਦੇ ਨਾਲ ਤਅਲਕ ਹੈ, ਉਹ ਮਾਲਿਕ ਦੇ ਭਗਤਾਂ ਔਰ ਪਿਆਰਿਆਂ ਦਾ ਪਰਮਾਤਮਾ ਦੇ ਨਾਲ ਤਅਲਕ ਹੁੰਦਾ ਹੈ। ਲਹਿਰ ਹਮੇਸ਼ਾ ਸਮੁੰਦਰ ਦਾ ਹਿੱਸਾ ਰਹਿੰਦੀ ਹੈ, ਸਮੁੰਦਰ ਤੋਂ ਅਲੱਗ ਕਦੇ ਨਹੀਂ ਕੀਤੀ ਜਾ ਸਕਦੀ, ਕਿਤਨੀ ਉੱਚੀ ਕਿਉਂ ਨਾ ਹੋਵੇ। ਉਹ ਹਮੇਸ਼ਾ ਸਮੁੰਦਰ ਦਾ ਹੀ ਪਾਰਟ ਰਹੇਗੀ। ਕੋਈ ਚੀਜ਼ ਅਸੀਂ ਸਮੁੰਦਰ ਦੀ ਲਹਿਰ ਨੂੰ ਦੇ ਦਈਏ, ਉਹ ਨਾਲ ਲੈ ਕੇ ਸਾਨੂੰ ਸਮੁੰਦਰ ਦੀ ਤਹਿ ਵਿੱਚ ਬੈਠ ਜਾਂਦੀ ਹੈ। ਇਸ ਵਾਸਤੇ ਸੰਤ ਮਹਾਤਮਾ ਸਤਨਾਮ ਦੇ ਸਮੁੰਦਰ ਦੀਆਂ ਲਹਿਰਾਂ ਹੁੰਦੇ ਹਨ। ਅਗਰ ਅਸੀਂ ਆਪਣੇ ਆਪ ਨੂੰ ਉਹਨਾਂ ਦੇ ਹਵਾਲੇ ਕਰ ਦਿੰਦੇ ਹਾਂ, ਉਹ ਸਾਨੂੰ ਵੀ ਨਾਲ ਲੈ ਕੇ ਸਤਨਾਮ ਦੇ ਸਮੁੰਦਰ ਦੀ ਤਹਿ ਵਿੱਚ ਬੈਠ ਜਾਂਦੇ ਹਨ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਦਰਸ਼ਨ ਭੇਂਟ ਪਾਪ ਸਭ ਨਾਸ਼ੇ, ਹਰ ਸੇ ਦਿਓ ਮਲਾਈ। ਜਦੋਂ ਅਸੀਂ ਗੁਰਮੁਖਾਂ ਦੇ ਕੋਲ ਜਾ ਕੇ ਆਪਣੇ ਆਪ ਨੂੰ ਉਹਨਾਂ ਅੱਗੇ ਭੇਂਟ ਕਰ ਦੇਵਾਂਗੇ, ਉਹਨਾਂ ਅੱਗੇ ਅਨਕੰਡੀਸ਼ਨਲੀ ਸਪੁਰਦ ਕਰ ਦੇਵਾਂਗੇ, ਉਹਨਾਂ ਆਪਣੇ ਆਪ ਨੂੰ ਉਹਨਾਂ ਦੇ ਸਪੁਰਦ ਕਰ ਦੇਵਾਂਗੇ, ਉਹ ਸਾਨੂੰ ਨਾਲ ਲੈ ਕੇ ਮਾਲਕ ਦੇ ਨਾਲ ਜਾ ਕੇ ਮਿਲ ਜਾਂਦੇ ਹਨ। ਇਸ ਵਾਸਤੇ ਅਸੀਂ ਉਹਨਾਂ ਗੁਰਮੁਖਾਂ ਦੀ ਸੰਗਤ ਔਰ ਸੋਭਤ ਕਰਦੇ ਹਾਂ ਕਿ ਉਹਨਾਂ ਦੇ ਜ਼ਰੀਏ ਸਾਡੇ ਅੰਦਰ ਮਾਲਿਕ ਦੇ ਮਿਲਣ ਦਾ ਸ਼ੌਕ ਪੈਦਾ ਹੋ ਜਾਵੇ, ਮਾਲਿਕ ਦੇ ਮਿਲਣ ਦਾ ਪਿਆਰ ਪੈਦਾ ਹੋ ਜਾਵੇ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ ਹਨ, ਗੁਰ ਪਰਮੇਸ਼ਰ ਇੱਕ ਹੋ ਜਾਣ। ਗੁਰਮੁਖਾਂ ਦੇ ਅੰਦਰ ਔਰ ਮਾਲਿਕ ਦੇ ਅੰਦਰ ਕੋਈ ਭਿੰਨ ਔਰ ਭੇਦ ਨਹੀਂ ਹੁੰਦਾ। ਕ੍ਰਾਈਸਟ ਨੇ ਕਿਹਾ ਸੀ, ਆਈ ਐਂਡ ਮਾਈ ਫਾਦਰ ਆਰ ਵਨ। ਮੈਂ ਔਰ ਮੇਰਾ ਬਾਪ ਇੱਕੋ ਹੀ ਚੀਜ਼ ਹੈ। ਬੁੱਲੇ ਸ਼ਾਹ ਕਹਿੰਦਾ, ਮੌਲਾ ਆਦਮੀ ਬਣਾਇਆ, ਉਹ ਪਰਮਾਤਮਾ ਇਨਸਾਨ ਦੇ ਜਾਮੇ ਅੰਦਰ ਦੁਨੀਆ ਵਿੱਚ ਆਇਆ ਹੈ। ਇਹੋ ਸਵਾਮੀ ਜੀ ਨੇ ਕਿਹਾ ਸੀ, ਰਾਧਾ ਸਵਾਮੀ ਧਰਾ ਨਰ ਰੂਪ ਜਗਤ ਮੇ, ਗੁਰ ਹੋਏ ਜੀਵ ਚਿਤਾਏ। ਉਹ ਕੁੱਲ ਮਾਲਕ ਇਨਸਾਨ ਦੇ ਜਾਮੇ ਅੰਦਰ ਆ ਕੇ ਸਾਡੇ ਅੰਦਰ ਆਪਣੀ ਭਗਤੀ ਦਾ ਖੁਦ ਸਾਡੇ ਅੰਦਰ ਸ਼ੌਕ ਔਰ ਪਿਆਰ ਪੈਦਾ ਕਰਦਾ ਹੈ, ਔਰ ਸਾਨੂੰ ਨਾਲ ਲੈ ਕੇ ਪਰਮਾਤਮਾ ਦੇ ਅੰਦਰ ਆਪਣੇ ਅੰਦਰ ਜਾ ਕੇ ਸਮਾ ਲੈਂਦਾ ਹੈ। ਇਸ ਵਾਸਤੇ ਅਸੀਂ ਉਹਨਾਂ ਗੁਰਮੁਖਾਂ ਦੇ ਜ਼ਰੀਏ ਮਾਲਕ ਦੀ ਭਗਤੀ ਕਰਦੇ ਹਾਂ ਜਾਂ ਮਾਲਕ ਨਾਲ ਪਿਆਰ ਕਰਦੇ ਹਾਂ। ਉਹ ਗੁਰਮੁਖ ਕਿਸ ਤਰ੍ਹਾਂ ਸਾਡੇ ਅੰਦਰੋਂ ਮਾਇਆ ਦਾ ਮੋਹ ਔਰ ਮਾਇਆ ਦਾ ਪਿਆਰ ਕੱਢਦੇ ਹਨ, ਸਾਡੇ ਅੰਦਰ ਮਾਲਕ ਦੇ ਮਿਲਣ ਦਾ ਸ਼ੌਕ ਔਰ ਪਿਆਰ ਪੈਦਾ ਕਰਕੇ ਸਾਨੂੰ ਮਾਲਕ ਨਾਲ ਮਿਲਾਉਂਦੇ ਹਨ। ਗੁਰੂ ਸਾਹਿਬ ਅੱਗੇ ਇਸ਼ਾਰਾ ਕਰਦੇ ਹਨ, ਆਤਮ ਮੈਂ ਰਾਮ, ਰਾਮ ਮੈਂ ਆਤਮ, ਚੀਨਸ ਗੁਰ ਵਿਚਾਰਾ। ਅੰਮ੍ਰਿਤ ਬਾਣੀ ਸ਼ਬਦ ਪਛਾਣੀ, ਦੁਖ ਕਾਟੇ ਹਉ ਮਾਰਾ। ਆਪ ਸਮਝਾਉਂਦੇ ਹਨ, ਸਾਡੇ ਔਰ ਪਰਮਾਤਮਾ ਦੇ ਦਰਮਿਆਨ ਜਿਹੜੀ ਰੁਕਾਵਟ ਹੈ, ਉਹ ਹਉਮੈ ਦੀ ਰੁਕਾਵਟ ਹੈ, ਖੁਦੀ ਸੈਲਫ ਔਰ ਈਗੋ ਦੀ ਰੁਕਾਵਟ ਹੈ। ਪੰਜਵੀਂ ਪਾਤਸ਼ਾਹੀ ਨੇ ਕਿਹਾ ਸੀ, ਏਕਾ ਸੰਗਤ ਇੱਕ ਤਿਗਰਹਿ ਬਸਤੇ, ਮਿਲ ਬਾਤ ਨਾ ਕਰਤੇ ਪਾਈ। ਦੋਨੋਂ ਇਕੱਠੇ ਰਹਿੰਦੇ ਹਨ, ਦੋਵਾਂ ਦਾ ਘਰ ਵਿੱਚ ਨਿਵਾਸ ਹੈ, ਲੇਕਿਨ ਆਪਸ ਵਿੱਚ ਮਿਲਾਪ ਨਹੀਂ ਹੈ। ਆਤਮਾ ਵੀ ਇਸੇ ਸਰੀਰ ਅੰਦਰ ਹੈ, ਪਰਮਾਤਮਾ ਵੀ ਇਸੇ ਸਰੀਰ ਅੰਦਰ ਹੈ। ਨਾ ਕਦੇ ਆਤਮਾ ਨੇ ਪਰਮਾਤਮਾ ਦੇ ਦਰਸ਼ਨ ਕੀਤੇ, ਨਾ ਸਾਡੀ ਆਤਮਾ ਕਦੇ ਸੁਹਾਗਣ ਹੋਈ। ਗੁਰੂ ਸਾਹਿਬ ਕਹਿੰਦੇ, ਅੰਤਰ ਲੱਖ ਨਾ ਜਾਏ, ਲਖਿਆ ਵਿੱਚ ਪੜਦਾ ਹਉਮੈ ਪਾਈ। ਪਰਮਾਤਮਾ ਜ਼ਰੂਰ ਸਾਡੇ ਅੰਦਰ ਹੈ, ਨਜ਼ਰ ਨਹੀਂ ਆਉਂਦਾ, ਕਿਉਂਕਿ ਸਾਡੇ ਔਰ ਮਾਲਿਕ ਦੇ ਦਰਮਿਆਨ ਹਉਮੈ ਦੀ ਬੜੀ ਜ਼ਬਰਦਸਤ ਰੁਕਾਵਟ ਹੈ। ਹਉਮੈ ਕੀ ਹੈ? ਇਹ ਮਾਇਆ ਦਾ ਮੋਹ ਹੈ, ਮਾਇਆ ਦਾ ਪਿਆਰ ਹੈ, ਜਿਹੜਾ ਸਾਰਾ ਦਿਨ ਸੋਚਦੇ ਹਾਂ, ਕਹਿੰਦੇ ਹਾਂ, ਮੇਰੀ ਔਲਾਦ ਹੈ, ਮੇਰੀ ਬੀਵੀ ਹੈ, ਮੇਰੇ ਬੱਚੇ ਹਨ, ਜਾਂ ਮੇਰੀ ਜਾਇਦਾਦ ਹੈ, ਮੇਰੀ ਕੌਮ ਹੈ, ਮੇਰਾ ਮਜ਼ਹਬ ਹੈ, ਮੇਰਾ ਮੁਲਕ ਹੈ। ਇਹ ਜੋ ਕੁਛ ਹੈ, ਸਭ ਕੁਛ ਮਾਲਿਕ ਦਾ ਹੈ। ਅਸੀਂ ਆਪਣੇ ਆਪ ਨੂੰ ਮਾਲਕ ਤੋਂ ਅਲੱਗ ਸਮਝੀ ਬੈਠੇ ਹਾਂ, ਇਹਨਾਂ ਨੂੰ ਆਪਣੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਅੱਜ ਤੱਕ ਨਾ ਕਦੇ ਕਿਸੇ ਦੇ ਬਣੇ ਹਨ, ਨਾ ਕਦੇ ਬਣ ਹੀ ਸਕਦੇ ਹਨ। ਲੇਕਿਨ ਜਿਹੜੀ ਆਪਣੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੋਸ਼ਿਸ਼ ਇਹਨਾਂ ਦੇ ਮੋਹ ਵਿੱਚ ਫਸਾ ਦਿੰਦੀ ਹੈ, ਇਹਨਾਂ ਦੇ ਪਿਆਰ ਵਿੱਚ ਫਸਾ ਦਿੰਦੀ ਹੈ। ਇਤਨਾ ਇਹਨਾਂ ਸ਼ਕਲਾਂ ਔਰ ਪਦਾਰਥਾਂ ਨਾਲ ਆਪਣਾ ਪਿਆਰ ਪੈਦਾ ਹੋ ਜਾਂਦਾ ਹੈ, ਰਾਤ ਨੂੰ ਸੁਪਨੇ ਵੀ ਇਹਨਾਂ ਦੇ ਆਉਂਦੇ ਹਨ। ਮੌਤ ਦੇ ਵਕਤ ਇਹਨਾਂ ਦੀਆਂ ਹੀ ਸ਼ਕਲਾਂ ਅੱਖਾਂ ਅੱਗੇ ਆ ਕੇ ਖੜੀਆਂ ਹੋ ਜਾਂਦੀਆਂ ਹਨ। ਔਰ ਜਹਾਂ ਆਸਾ ਤਹਾਂ ਬਾਸਾ, ਜਿੱਧਰ ਸਾਡਾ ਆਖਰੀ ਵਕਤ ਖਿਆਲ ਹੁੰਦਾ ਹੈ, ਅਸੀਂ ਦੁਨੀਆ ਦੇ ਜੀਵ ਉਸੇ ਹੀ ਰੌਬ ਵਿੱਚ ਬਹਿਣਾ ਸ਼ੁਰੂ ਕਰ ਦਿੰਦੇ ਹਾਂ। ਕਿਹੜੀ ਚੀਜ਼ ਬਾਰ-ਬਾਰ ਸਾਨੂੰ ਦੇਹ ਦੇ ਅੰਦਰ ਲਿਆਈ? ਦੁਨੀਆ ਦਾ ਮੋਹ ਔਰ ਦੁਨੀਆ ਦਾ ਪਿਆਰ ਲਿਆਇਆ।
ਸੋ ਇਸ ਵਾਸਤੇ ਮਹਾਤਮਾ ਕਹਿੰਦੇ ਹਨ ਇਹ ਹਉਮੈ ਦੀ ਰੁਕਾਵਟ ਹੈ, ਜਿਸ ਕਰਕੇ ਅਸੀਂ ਮਾਲਕ ਦੇ ਕੋਲੋਂ ਵਿਛੜੇ ਹੋਏ ਹਾਂ। ਗੁਰਮੁਖ ਕੀ ਕਰਦੇ ਹਨ? ਉਹ ਸਾਡੇ ਖਿਆਲ ਨੂੰ ਅੰਦਰ ਸ਼ਬਦ ਦੇ ਨਾਲ ਜੋੜ ਦਿੰਦੇ ਹਨ, ਨਾਮ ਦੇ ਨਾਲ ਜੋੜ ਦਿੰਦੇ ਹਨ। ਇਸ ਵਾਸਤੇ ਕਹਿੰਦੇ ਅੰਮ੍ਰਿਤ ਬਾਣੀ ਸ਼ਬਦ ਪਛਾਣੀ। ਅੰਮ੍ਰਿਤ ਵੀ ਉਹ ਚੀਜ਼ ਹੈ, ਬਾਣੀ ਵੀ ਉਹ ਚੀਜ਼ ਹੈ, ਸ਼ਬਦ ਵੀ ਉਹ ਚੀਜ਼ ਹੈ। क्योंकि ਉਹਨੂੰ ਬਾਣੀ ਵੀ ਗੁਰੂ ਸਾਹਿਬ ਨੇ ਕਿਹਾ ਹੈ, ਸ਼ਬਦ ਵੀ ਕਿਹਾ ਹੈ, ਨਾਮ ਵੀ ਕਿਹਾ ਹੈ, ਹੁਕਮ ਵੀ ਕਿਹਾ ਹੈ, ਅੰਮ੍ਰਿਤ ਵੀ ਕਿਹਾ ਹੈ। ਕਈ ਲਫ਼ਜ਼ਾਂ ਨਾਲ ਗੁਰੂ ਸਾਹਿਬ ਨੇ ਉਸ ਕ੍ਰੀਏਟਿਵ ਪਾਵਰ ਨੂੰ ਜੀਤ ਕੀਤਾ ਹੈ। ਜਦੋਂ ਉਸ ਦੇ ਨਾਲ ਅਸੀਂ ਖਿਆਲ ਜੋੜਦੇ ਹਾਂ, ਉਸ ਦੇ ਅੰਦਰੋਂ ਲੱਜ਼ਤ ਹਾਸਲ ਕਰਦੇ ਹਾਂ, ਸਭ ਦੁਨੀਆ ਦਾ ਮੋਹ, ਦੁਨੀਆ ਦਾ ਪਿਆਰ ਸਾਡੇ ਵਾਸਤੇ ਫਿੱਕਾ ਹੋ ਜਾਂਦਾ ਹੈ। ਮੈਂ ਰੋਜ਼ ਅਰਜ਼ ਕਰਦਾ ਹਾਂ, ਗੁਰੂ ਨਾਨਕ ਸਾਹਿਬ ਸਮਝਾਉਂਦੇ ਹਨ, ਗੁਰ ਕਾ ਸ਼ਬਦ ਮਹਾਰਸ ਮੀਠਾ ਬਿਨ ਚਾਕੇ ਸਾਧ ਲਾਏ। ਜਿਸ ਸ਼ਬਦ ਔਰ ਨਾਮ ਦੇ ਨਾਲ ਗੁਰਮੁਖ ਸਾਡੇ ਖਿਆਲ ਨੂੰ ਜੋੜਦੇ ਹਨ, ਉਸ ਦੀ ਲੱਜ਼ਤ ਬਹੁਤ ਮਿੱਠੀ ਹੈ, ਮਹਾਰਸ ਮਿੱਠਾ। ਇਸ ਵਾਸਤੇ ਕਹਿੰਦੇ ਹਨ ਕਿ ਦੁਨੀਆ ਦੀ ਕੋਈ ਵੀ ਲੱਜ਼ਤ ਉਸ ਲੱਜ਼ਤ ਦਾ ਮੁਕਾਬਲਾ ਨਹੀਂ ਕਰ ਸਕਦੀ। ਜਿਸ ਨੂੰ ਹੀਰੇ ਜਵਾਹਰਾਤ ਮਿਲ ਜਾਣਗੇ, ਉਹ ਕੌਡੀਆਂ ਮਗਰ ਦਰਬਦਰ ਨਹੀਂ ਠੋਕਰਾਂ ਖਾਂਦੇ। ਲੜਕੀਆਂ ਗੁੱਡੀਆਂ ਪਟੋਲਿਆਂ ਨਾਲ ਉਤਨਾ ਅਰਸਾ ਖੇਡਦੀਆਂ ਹਨ ਜਿਤਨਾ ਚਿਰ ਉਹਨਾਂ ਦੀ ਸ਼ਾਦੀ ਨਹੀਂ ਹੁੰਦੀ। ਉਸ ਸ਼ਬਦ ਔਰ ਨਾਮ ਦੀ ਜਿਹੜੀ ਅਟੈਚਮੈਂਟ ਹੈ, ਉਹ ਦੁਨੀਆ ਦੀ ਤਰਫੋਂ ਹਮੇਸ਼ਾ ਵਾਸਤੇ ਡਿਟੈਚ ਕਰਨਾ ਸ਼ੁਰੂ ਕਰ ਦਿੰਦੀ ਹੈ। ਡਿਟੈਚਮੈਂਟ ਕਦੇ ਕਿਸੇ ਅੰਦਰ ਅਟੈਚਮੈਂਟ ਪੈਦਾ ਨਹੀਂ ਕਰਦੀ, ਅਟੈਚਮੈਂਟ ਹੀ ਸਾਡੇ ਅੰਦਰ ਡਿਟੈਚਮੈਂਟ ਪੈਦਾ ਕਰਦੀ ਹੈ। ਵਿਧਾਨ ਦੇ ਅੰਦਰ ਔਰ ਗੁਰਮਤ ਦੇ ਅੰਦਰ ਜਾਂ ਸੰਤਮਤ ਦੇ ਅੰਦਰ ਇਤਨਾ ਹੀ ਫਰਕ ਹੈ। ਉਹ ਜ਼ਬਰਦਸਤੀ ਹਟਕਰਮਾਂ ਦੇ ਜ਼ਰੀਏ, ਡਿਸਿਪਲਿਨ ਦੇ ਜ਼ਰੀਏ ਆਪਣੇ ਖਿਆਲ ਨੂੰ ਦੁਨੀਆ ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਹਨ। ਲੇਕਿਨ ਮਹਾਤਮਾ ਕਹਿੰਦੇ ਤੁਸੀਂ ਟੈਂਪਰੇਰੀ ਰਿਲੀਫ ਮਨ ਤੇ ਹਾਸਲ ਕਰ ਸਕਦੇ ਹੋ। ਅਗਰ ਹਮੇਸ਼ਾ ਵਾਸਤੇ ਮਨ ਨੂੰ ਦੁਨੀਆ ਚੋਂ ਕੱਢਣਾ ਹੈ, ਤੁਸੀਂ ਅੰਦਰ ਸ਼ਬਦ ਦੇ ਨਾਲ ਜੋੜ ਦਿਓ, ਆਪਣੇ ਆਪ ਹੀ ਤੁਹਾਡਾ ਮਨ ਇੰਦਰੀਆਂ ਦੇ ਭੋਗਾਂ, ਵਿਸ਼ਿਆਂ, ਵਕਾਰਾਂ, ਪੁੱਤਰਾਂ, ਧੀਆਂ, ਕੌਮਾਂ, ਮਜ਼ਹਬਾਂ, ਮੁਲਕਾਂ ਚੋਂ ਖੁਦ ਬਖੁਦ ਨਿਕਲ ਜਾਂਦਾ ਹੈ। ਕਿਉਂਕਿ ਜਿਸ ਨੂੰ ਮਿੱਠੀ ਚੀਜ਼ ਮਿਲ ਜਾਵੇਗੀ, ਫਿੱਕੀ ਚੀਜ਼ ਦੀ ਤਰਫ ਧਿਆਨ ਨਹੀਂ ਜਾਂਦਾ। ਜਿਸ ਨੂੰ ਹੀਰੇ ਜਵਾਹਰਾਤ ਮਿਲ ਜਾਣਗੇ, ਉਹ ਫਿਰ ਕੌਡੀਆਂ ਮਗਰ ਦਰਬਦਰ ਠੋਕਰਾਂ ਨਹੀਂ ਖਾਂਦੇ। ਅਗਰ ਕੋਈ ਕੰਗਾਲ ਕੌਡੀਆਂ ਇਕੱਠੀਆਂ ਕਰਦਾ ਫਿਰਦਾ ਹੈ, ਇੱਕ ਕੌਡੀ ਲੋ ਮਰਨ ਮਾਰਨ ਤੱਕ ਜਾਵੇਗਾ। 10 ਰੁਪਏ ਦਾ ਨੋਟ ਉਹਦੇ ਹੱਥ ਵਿੱਚ ਦੇ ਦਿਓ, ਕੌਡੀਆਂ ਵਾਲੀ ਮੁੱਠ ਤਾਂ ਆਪਣੇ ਆਪ ਹੀ ਢਿੱਲੀ ਹੋ ਜਾਂਦੀ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਹਰ ਹਰ ਨਾਮ ਅੰਮ੍ਰਿਤ ਰਸ ਮੀਠਾ। ਉਹ ਨਾਮ ਅੰਮ੍ਰਿਤ ਹੈ ਔਰ ਉਸ ਦੀ ਲੱਜ਼ਤ ਬਹੁਤ ਮਿੱਠੀ ਹੈ। ਕਿਉਂ ਮਿੱਠੀ ਹਨ? ਕਿ ਬਾਕੀ ਜਿਹੜੇ ਪੁੱਤਰਾਂ ਧੀਆਂ ਦੇ ਪਿਆਰ ਮਿੱਠੇ ਲੱਗਦੇ ਹਨ, ਕੌਮਾਂ, ਮਸਬਾਂ, ਮੁਲਕਾਂ ਦੇ ਝਗੜੇ ਮਿੱਠੇ ਲੱਗਦੇ ਹਨ, ਸ਼ਰਾਬਾਂ ਕਬਾਬਾਂ ਦੀਆਂ ਲਸਤਾਂ ਮਿੱਠੀਆਂ ਲੱਗਦੀਆਂ ਹਨ, ਧਨ ਦੌਲਤ ਦਾ ਪਿਆਰ ਮਿੱਠਾ ਲੱਗਦਾ ਹੈ। ਇਹ ਫਿੱਕਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇਧਰੋਂ ਮਨ ਸਾਡਾ ਮੁੜ ਜਾਂਦਾ ਹੈ, ਮਨ ਸਾਡਾ ਨਿਕਲ ਜਾਂਦਾ ਹੈ। ਇਸ ਵਾਸਤੇ ਮਹਾਤਮਾ ਕਹਿੰਦੇ ਤੁਸੀਂ ਉਸ ਸ਼ਬਦ ਦੇ ਨਾਲ ਖਿਆਲ ਜੋੜੋ, ਨਾਮ ਦੇ ਨਾਲ ਖਿਆਲ ਜੋੜੋ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਸ਼ਬਦ ਮਰੇ ਸੋ ਮਰ ਰਹੇ, ਫਿਰ ਮਰੇ ਨਾ ਦੂਜੀ ਵਾਰ। ਜਿਹੜੇ ਉੱਠਦੇ ਬੈਠਦੇ ਚਲਦੇ ਫਿਰਦੇ ਖਿਆਲ ਨੂੰ ਸ਼ਬਦ ਦੇ ਨਾਲ ਜੋੜ ਲੈਂਦੇ ਹਨ, ਉਹ ਹਮੇਸ਼ਾ ਵਾਸਤੇ ਮਰ ਜਾਂਦੇ ਹਨ। ਉਹਨਾਂ ਨੂੰ ਬਾਰ-ਬਾਰ ਕਦੇ ਮਰਨ ਜੰਮਣ ਦੇ ਦੁੱਖਾਂ ਵਿੱਚ ਨਹੀਂ ਆਉਣਾ ਪੈਂਦਾ। ਆਪ ਫਰਮਾਉਂਦੇ ਹਨ, ਪਵਿੱਤ ਪਾਵਨ ਸੇ ਜਨ ਸਾਚੇ, ਆਪ ਇੱਕ ਸ਼ਬਦ ਲਿਵ ਲਾਈ। ਜਿਹੜੇ ਲੋਕ ਸਾਰੇ ਦੁਨੀਆ ਚੋਂ ਮੋਹ ਔਰ ਪਿਆਰ ਕੱਢ ਕੇ ਇੱਕ ਸ਼ਬਦ ਦੇ ਨਾਲ ਖਿਆਲ ਜੋੜ ਲੈਂਦੇ ਹਨ, ਉਹ ਖੁਦ ਵੀ ਪਿਓਰ ਔਰ ਪਵਿੱਤਰ ਹੋ ਜਾਂਦੇ ਹਨ ਔਰ ਸਾਡੇ ਖਿਆਲ ਨੂੰ ਵੀ ਸ਼ਬਦ ਦੇ ਨਾਲ ਜੋੜ ਕੇ ਸਾਨੂੰ ਵੀ ਪਿਓਰ ਔਰ ਪਵਿੱਤਰ ਕਰ ਲੈਂਦੇ ਹਨ। ਮੈਂ ਰੋਜ਼ ਉਸ ਸ਼ਬਦ ਔਰ ਨਾਮ ਦੀ ਮਹਿਮਾ ਕਰਦਾ ਹਾਂ। ਸ਼ਬਦ ਜਾਂ ਨਾਮ ਦੋ ਕਿਸਮ ਦਾ ਹੈ। ਇੱਕ ਵਰਨਾਤਮਿਕ ਸ਼ਬਦ ਹੈ, ਇਹ ਜਿਹੜੇ ਆਪੋ ਆਪਣੇ ਪਿਆਰ ਵਿੱਚ ਆ ਕੇ ਆਪਾਂ ਮਾਲਕ ਦੇ ਨਾਮ ਰੱਖੇ ਹੋਏ ਹਨ। ਅੱਲਾ, ਵਾਹਿਗੁਰੂ, ਰਾਧਾ ਸਵਾਮੀ, ਹਰੀਓਮ, ਪਰਮੇਸ਼ਵਰ ਵਗੈਰਾ, ਇਹ ਸਭ ਸਾਡੇ ਲਿਖਣ ਵਿੱਚ ਆਉਂਦੇ ਹਨ, ਪੜ੍ਹਨ ਵਿੱਚ ਆਉਂਦੇ ਹਨ, ਬੋਲਣ ਵਿੱਚ ਆਉਂਦੇ ਹਨ। ਦੇਖੋ ਕਿਤਨੇ ਆਪਣੇ ਮੁਲਕ ਹਨ, ਕਿਤਨੀਆਂ ਜ਼ਬਾਨਾਂ ਹਨ, ਇੱਕ ਇੱਕ ਜ਼ਬਾਨ ਅੰਦਰ ਕਿਤਨੇ ਕਿਤਨੇ ਲਫ਼ਜ਼ਾਂ ਨਾਲ ਆਪਾਂ ਰੋਜ਼ ਮਾਲਕ ਨੂੰ ਯਾਦ ਕਰਦੇ ਹਾਂ। ਹਜ਼ਾਰਾਂ ਅਨੇਕਾਂ ਹੀ ਆਪਾਂ ਮਾਲਕ ਦੇ ਨਾਮ ਰੱਖੇ ਹਨ, ਹਜ਼ਾਰਾਂ ਅਨੇਕਾਂ ਹਲੇ ਮਹਾਤਮਾ ਨੇ ਆਉਣਾ ਹੈ, ਹਜ਼ਾਰਾਂ ਅਨੇਕਾਂ ਲਫ਼ਜ਼ਾਂ ਨਾਲ ਮਾਲਕ ਨੂੰ ਯਾਦ ਕਰਨਾ ਹੈ। ਕਈ ਸਿਵਲਾਈਜੇਸ਼ਨ ਆਈਆਂ, ਕਈ ਸਿਵਲਾਈਜੇਸ਼ਨ ਚਲੇ ਗਈਆਂ, ਕਈ ਜ਼ਬਾਨਾਂ ਆਈਆਂ, ਕਈ ਜ਼ਬਾਨਾਂ ਚਲੇ ਗਈਆਂ। ਉਹ ਮਾਲਕ ਵੀ ਇੱਥੇ ਸੀ, ਅਸੀਂ ਵੀ ਇੱਥੇ ਸੀ। ਕਿਸੇ ਨਾ ਕਿਸੇ ਲਫ਼ਜ਼ ਨਾਲ ਤਾਂ ਮਾਲਕ ਨੂੰ ਆਪਾਂ ਯਾਦ ਕਰਦੇ ਹੀ ਆਏ ਹਾਂ। ਮਾਤਾ ਆਪਣੇ ਬੱਚੇ ਨੂੰ ਪਿਆਰ ਵਿੱਚ ਆ ਕੇ ਕਈ ਲਫ਼ਜ਼ਾਂ ਨਾਲ ਯਾਦ ਕਰਦੀ ਹੈ, ਲੇਕਿਨ ਮਾਂ ਦਾ ਜਿਹੜਾ ਬੱਚੇ ਨਾਲ ਰਿਸ਼ਤਾ ਹੈ, ਉਹ ਲਫ਼ਜ਼ਾਂ ਦਾ ਰਿਸ਼ਤਾ ਨਹੀਂ ਹੈ, ਭਗਤੀ ਦਾ ਰਿਸ਼ਤਾ ਹੈ, ਪਿਆਰ ਦਾ ਰਿਸ਼ਤਾ ਹੈ। ਲਫ਼ਜ਼ ਤਾਂ ਮਾਂ ਦੇ ਪਿਆਰ ਨੂੰ ਐਕਸਪ੍ਰੈਸ ਕਰਦੇ ਹਨ।
ਸੋ ਆਤਮਾ ਔਰ ਪਰਮਾਤਮਾ ਦਾ ਰਿਸ਼ਤਾ ਮੈਂ ਸ਼ੁਰੂ ਵਿੱਚ ਅਰਜ਼ ਕੀਤੀ ਸੀ, ਭਗਤੀ ਦਾ ਰਿਸ਼ਤਾ ਹੈ, ਪਿਆਰ ਦਾ ਰਿਸ਼ਤਾ ਹੈ। ਇਹ ਲਫ਼ਜ਼ ਤਾਂ ਸਾਡੇ ਪਿਆਰ ਨੂੰ ਜ਼ਾਹਰ ਕਰਦੇ ਹਨ। ਅਸੀਂ ਕਿਸੇ ਲਫ਼ਜ਼ ਨਾਲ ਆਪਣੇ ਪਿਆਰ ਵਿੱਚ ਆ ਕੇ ਮਾਲਕ ਨੂੰ ਯਾਦ ਕਰ ਸਕਦੇ ਹਾਂ। ਉਹ ਜਿਹੜਾ ਪਿਆਰ ਹੈ ਉਹ ਸੱਚਾ ਨਾਮ ਹੈ, ਜਿਹੜਾ ਨਾ ਅੱਖਾਂ ਨਾਲ ਦੇਖਿਆ ਜਾ ਸਕਦਾ ਹੈ, ਨਾ ਜ਼ਬਾਨ ਨਾਲ ਬਿਆਨ ਕੀਤਾ ਜਾ ਸਕਦਾ ਹੈ, ਜਿਹਦੀ ਨਾ ਹਿਸਟਰੀ ਟ੍ਰੇਸ ਕੀਤੀ ਜਾ ਸਕਦੀ ਹੈ, ਨਾ ਮਿਆਦ ਮੁਕਰਰ ਕੀਤੀ ਜਾ ਸਕਦੀ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਅੱਖਾਂ ਵਾਜੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋਂ ਕਸਮੇ ਮਿਲਣਾ। ਤੁਸੀਂ ਉਸ ਸ਼ਬਦ ਨੂੰ ਪਕੜ ਕੇ, ਉਸ ਹੁਕਮ ਜਾਂ ਸ਼ਬਦ ਨੂੰ ਪਕੜ ਕੇ ਆਪਣੇ ਖਸਮ ਕੇ ਪਰਮਾਤਮਾ ਨੂੰ ਮਿਲੋਗੇ, ਜਿਹਨੂੰ ਤੁਹਾਡੀਆਂ ਆ ਅੱਖਾਂ ਕਦੇ ਨਹੀਂ ਦੇਖ ਸਕਦੀਆਂ, ਜਿਹਨੂੰ ਤੁਹਾਡੀ ਜ਼ੁਬਾਨ ਕਦੇ ਨਹੀਂ ਬਿਆਨ ਕਰ ਸਕਦੀ, ਜਿਹਨੂੰ ਤੁਹਾਡੇ ਕੰਨ ਕਦੇ ਨਹੀਂ ਸੁਣ ਸਕਦੇ, ਜਿਹਨੂੰ ਤੁਹਾਡੇ ਹੱਥ ਕਦੇ ਲਿਖ ਨਹੀਂ ਸਕਦੇ, ਪੈਰ ਕਦੇ ਲੈ ਕੇ ਪਹੁੰਚ ਨਹੀਂ ਸਕਦੇ, ਜਿਸ ਚੀਜ਼ ਨੂੰ ਤੁਸੀਂ ਜੀਂਦੇ ਜੀ ਮਰ ਕੇ ਹਾਸਲ ਕਰਨਾ ਹੈ। ਜੀਂਦੇ ਜੀ ਦਾ ਮਤਲਬ ਕਿ ਜਿਸ ਚੀਜ਼ ਨੂੰ ਤੁਸੀਂ ਨਵਾਂ ਦੁਆਰਿਆਂ ਚੋਂ ਖਿਆਲ ਕੱਢ ਕੇ ਅੱਖਾਂ ਪਿੱਛੇ ਲਿਆ ਕੇ ਹਾਸਲ ਕਰਨਾ ਹੈ। ਇਹਨੂੰ ਜੀਵਤ ਮਰਨਾ ਇਸ ਵਾਸਤੇ ਆਮ ਸੰਤਾਂ ਮਹਾਤਮਾ ਨੇ ਕਿਹਾ ਹੈ ਕਿ ਜਦੋਂ ਵੀ ਕਿਸੇ ਨੂੰ ਮੌਤ ਆਉਂਦੀ ਹੈ, ਪਹਿਲਾਂ ਉਹਦੇ ਪੈਰਾਂ ਤੋਂ ਖਿਆਲ ਸਿਮਟ ਕੇ ਉੱਪਰ ਦੀ ਤਰਫ ਆਉਂਦਾ ਹੈ। ਜਦੋਂ ਇੱਥੇ ਆਉਂਦਾ ਹੈ, ਆਤਮਾ ਸਰੀਰ ਨੂੰ ਛੱਡ ਕੇ ਇੱਕ ਤਰਫ ਹੋ ਜਾਂਦੀ ਹੈ, ਅਸੀਂ ਕਹਿੰਦੇ ਉਹ ਗੁਜ਼ਰ ਗਿਆ। ਸੋ ਇਸੇ ਸਿਸਟਮ ਔਰ ਤਰੀਕੇ ਦੇ ਨਾਲ ਅਸੀਂ ਸਿਮਰਨ ਔਰ ਧਿਆਨ ਦੇ ਜ਼ਰੀਏ ਖਿਆਲ ਨੂੰ ਅੱਖਾਂ ਪਿੱਛੇ ਲਿਆਉਣਾ ਹੈ। ਇਹਨੂੰ ਜੀਵਤ ਮਰਨਾ ਕਹਿੰਦੇ ਹਨ, ਤਾਂ ਕਿ ਅਸੀਂ ਸ਼ਬਦ ਦੇ ਨਾਲ ਉਸ ਸ਼ਬਦ ਦੇ ਨਾਲ ਖਿਆਲ ਜੋੜੀਏ, ਜਿਸ ਸ਼ਬਦ ਨੂੰ ਅੱਖਾਂ ਨਹੀਂ ਦੇਖ ਸਕਦੀਆਂ, ਕਿਉਂਕਿ ਉਹਦੇ ਅੰਦਰ ਜੋਤੀ ਹੈ, ਉਹਦੇ ਅੰਦਰ ਪ੍ਰਕਾਸ਼ ਹੈ। ਅਸੀਂ ਉਸ ਸ਼ਬਦ ਨੂੰ ਜ਼ਰੂਰ ਦੇਖਣਾ ਹੈ, ਲੇਕਿਨ ਉਹ ਹੋਰ ਅੱਖ ਹੈ ਜਿਹੜੀ ਉਸ ਸ਼ਬਦ ਨੂੰ ਦੇਖਦੀ ਹੈ, ਉਹ ਹੋਰ ਕੰਨ ਹੈ ਜਿਹੜੇ ਉਸ ਸ਼ਬਦ ਨੂੰ ਸੁਣਦੇ ਹਨ, ਉਹ ਹੋਰ ਪੈਰ ਹੈ ਜਿਹੜੇ ਉੱਥੇ ਸ਼ਬਦ ਨੂੰ ਕਿ ਜਿਹੜੇ ਉਸ ਜਗ੍ਹਾ ਸਾਨੂੰ ਲੈ ਕੇ ਸ਼ਬਦ ਸੁਣਨ ਵਾਸਤੇ ਪਹੁੰਚਦੇ ਹਨ। ਇਸ ਵਾਸਤੇ ਆਪ ਫਰਮਾਉਂਦੇ ਹਨ, ਬਾਹਰ ਦਾ ਸ਼ਬਦ ਦਾ ਜ਼ਿਕਰ ਨਹੀਂ ਕਰਦੇ। 9 ਦਰਵਾਜ਼ੇ ਨਵੇਂ ਦਰ ਫੀਕੇ, ਰਸ ਅੰਮ੍ਰਿਤ 10ਵੀਂ ਚਵੀਜੇ। ਗੁਰੂ ਸਾਹਿਬ ਕਹਿੰਦੇ ਅੱਖਾਂ ਤੋਂ ਨੀਚੇ ਤਾਂ ਇੰਦਰੀਆਂ ਦੇ ਭੋਗ ਹਨ, ਵਿਸ਼ਿਆਂ ਵਕਾਰਾਂ ਸ਼ਰਾਬਾਂ ਕਬਾਬਾਂ ਦੀਆਂ ਲਸਤਾਂ ਹਨ। ਅਗਰ ਤੁਸੀਂ ਰਸ ਦੇ ਭਰੇ ਹੋਏ ਅੰਮ੍ਰਿਤ ਨੂੰ ਪੀਣਾ ਹੈ, ਜਿਸ ਨੂੰ ਪੀ ਕੇ ਹੀ ਤੁਹਾਡੇ ਅੰਦਰੋਂ ਮਾਇਆ ਦਾ ਮੋਹ, ਮਾਇਆ ਦਾ ਪਿਆਰ ਨਿਕਲਣਾ ਹੈ, ਹਉਮੈ ਦੀ ਰੁਕਾਵਟ ਦੂਰ ਹੋਣੀ ਹੈ, ਉਹ 10ਵੇਂ ਚਵੀਜੇ ਤੁਹਾਡੇ ਅੱਖਾਂ ਦੇ ਪਿੱਛੇ ਬਰਸਣ ਲੱਗਾ ਹੋਇਆ ਹੈ। ਜਿਤਨਾ ਚਿਰ ਕੋਈ ਉਸ ਨੁਕਤੇ ਔਰ ਪੁਆਇੰਟ ਤੇ ਖਿਆਲ ਇਕੱਠਾ ਹੀ ਨਹੀਂ ਕਰਦਾ, ਜਿੱਥੇ ਦਾਤਾ ਦਾਤ ਦੇ ਰਿਹਾ ਹੈ, ਬਖਸ਼ਿਸ਼ ਕਰ ਰਿਹਾ ਹੈ, ਅੰਮ੍ਰਿਤ ਰੂਪੀ ਨਾਮ ਬਰਸਣ ਲੱਗਾ ਹੋਇਆ ਹੈ, ਤੁਸੀਂ ਦੇਖੋ ਅਸੀਂ ਉਸ ਅੰਮ੍ਰਿਤ ਨੂੰ ਪੀ ਕਿਸ ਤਰ੍ਹਾਂ ਸਕਾਂਗੇ। ਕਿਤਨੀ ਵੀ ਜ਼ਬਰਦਸਤ ਬਾਰਿਸ਼ ਕਿਉਂ ਨਾ ਹੁੰਦੀ ਹੋਵੇ, ਅਗਰ ਇੱਕ ਬਰਤਨ ਨੂੰ ਤੁਸੀਂ ਉਲਟਾ ਕੇ ਰੱਖ ਦੇਵੋਗੇ, ਉਸ ਬਰਤਨ ਦੇ ਅੰਦਰ ਇੱਕ ਪਾਣੀ ਦਾ ਕਤਰਾ ਨਹੀਂ ਜਾ ਸਕਦਾ। ਸਿੱਧਾ ਕਰ ਦਿਆਂਗੇ, ਪਹਿਲੀ ਨਹੀਂ ਦੂਸਰੀ ਤੀਸਰੀ ਬਾਰਿਸ਼ ਭਰ ਜਾਵੇਗਾ। ਜਿਸ ਮਨ ਨੇ ਅੰਮ੍ਰਿਤ ਨੂੰ ਪੀਣਾ ਹੈ, ਉਹ ਤਾਂ ਅੱਖਾਂ ਪਿੱਛੋਂ ਉਤਰ ਕੇ ਇਹਨਾਂ 9 ਦੁਆਰਿਆਂ ਦੇ ਜ਼ਰੀਏ ਸਾਰੀ ਦੁਨੀਆ ਦੇ ਅੰਦਰ ਫੈਲਿਆ ਹੋਇਆ ਹੈ। ਜਿਤਨਾ ਚਿਰ ਉਸ ਨੂੰ ਸਮੇਟ ਕੇ ਆਪਾਂ ਅੱਖਾਂ ਪਿੱਛੇ ਨਹੀਂ ਲਿਆਵਾਂਗੇ, ਇਹ ਸ਼ਬਦ ਦੀ ਲਜ਼ਤ ਕਿਸ ਤਰ੍ਹਾਂ ਹਾਸਲ ਕਰ ਸਕਦਾ ਹੈ। ਉਹਨੂੰ ਕ੍ਰਾਈਸਟ ਨੇ ਲਿਵਿੰਗ ਵਾਟਰ ਕਹਿ ਕੇ ਯਾਦ ਕੀਤਾ ਸੀ, ਰਿਖੀ ਮੁਨੀ ਅੰਮ੍ਰਿਤ ਕਹਿੰਦੇ ਹਨ, ਮੁਸਲਮਾਨਾਂ ਨੇ ਆਬੇ ਹਯਾਤ ਕਹਿ ਕੇ ਬਿਆਨ ਕੀਤਾ ਹੈ। ਉਹ ਇਹੋ ਹੀ ਚੀਜ਼ ਹੈ ਜਿਸ ਨੂੰ ਪਾ ਕੇ ਅਸੀਂ ਅਮਰ ਹੋ ਜਾਂਦੇ ਹਾਂ, ਜਿਸ ਨੂੰ ਹਾਸਲ ਕਰਕੇ ਸਾਡਾ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, 9 ਦਰ ਠਾਕੇ ਤਾਵਤ ਰਹਾਏ, 10ਵੇਂ ਨਿਜ ਕਰ ਵਾਸਾ ਪਾਏ, ਉੱਥੇ ਅਨਹਦ ਸ਼ਬਦ ਵਜੇ ਦਿਨ ਰਾਤੀ ਗੁਰਮਤੀ ਸ਼ਬਦ ਸੁਣਾਵਣਿਆ। ਜਦੋਂ ਤੁਸੀਂ 9 ਦੁਆਰਿਆਂ ਚੋਂ ਖਿਆਲ ਕੱਢ ਕੇ ਅੱਖਾਂ ਪਿੱਛੇ ਇਕੱਠਾ ਕਰੋਗੇ, ਤੁਸੀਂ ਆਪਣੇ ਘਰ ਦੇ ਦਰਵਾਜ਼ੇ ਤੇ ਪਹੁੰਚ ਜਾਵੋਗੇ। ਘਰ ਦੇ ਦਰਵਾਜ਼ੇ ਦੀ ਨਿਸ਼ਾਨੀ ਕੀ ਹੈ ਕਿ ਅਸਲੀ ਘਰ ਦੇ ਦਰਵਾਜ਼ੇ ਤੇ ਖਿਆਲ ਇਕੱਠਾ ਹੋਇਆ ਹੈ ਜਾਂ ਕਿਸੇ ਗਲਤ ਜਗ੍ਹਾ ਖਿਆਲ ਇਕੱਠਾ ਕਰ ਬੈਠੇ ਹਾਂ। ਗੁਰੂ ਸਾਹਿਬ ਕਹਿੰਦੇ, ਉੱਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ। ਤੁਹਾਡੇ ਘਰ ਦੇ ਦਰਵਾਜ਼ੇ ਤੇ ਦਿਨ ਨੂੰ ਵੀ ਰਾਤ ਨੂੰ ਵੀ ਅਨਹਦ ਸ਼ਬਦ ਤੁਣਕਾਰਾਂ ਦੇਣ ਲੱਗਾ ਹੋਇਆ ਹੈ। ਉਹ ਦਿਨ ਨੂੰ ਵੀ ਤੁਣਕਾਰਾਂ ਦਿੰਦਾ ਹੈ, ਰਾਤ ਨੂੰ ਵੀ ਤੁਣਕਾਰਾਂ ਦਿੰਦਾ ਹੈ। ਉਹ ਚੋਰਾਂ ਅੰਦਰ ਵੀ ਹੈ, ਠੱਗਾਂ ਅੰਦਰ ਵੀ ਹੈ, ਸਾਧੂ ਸੰਤਾਂ ਮਹਾਤਮਾ ਅੰਦਰ ਵੀ ਹੈ। ਉੱਥੇ ਕਿਸੇ ਕੌਮ ਦਾ, ਮਜ਼ਹਬ ਦਾ, ਮੁਲਕ ਦਾ ਸਵਾਲ ਪੈਦਾ ਨਹੀਂ ਹੁੰਦਾ। ਹਿੰਦੂ ਹੋ ਕੇ ਅੰਦਰ ਜਾਓ, ਸਿੱਖ ਈਸਾਈ ਹੋ ਕੇ ਅੰਦਰ ਜਾਓ, ਜੋ ਖੁਸ਼ਕਿਸਮਤ ਭਾਗਾਂ ਵਾਲਾ ਅੱਖਾਂ ਪਿੱਛੇ ਖਿਆਲ ਇਕੱਠਾ ਕਰਦਾ ਹੈ, ਉਹ ਆਪਣੇ ਅੰਦਰੋਂ ਸ਼ਬਦ ਦੀ ਸੁਰੀਲੀ ਆਵਾਜ਼ ਨੂੰ ਸੁਣਨਾ ਸ਼ੁਰੂ ਕਰ ਦਿੰਦਾ ਹੈ। ਉਹ ਸ਼ਬਦ ਦੇ ਪ੍ਰਕਾਸ਼ ਨੂੰ ਅਸੀਂ ਆਪਣੇ ਅੰਦਰੋਂ ਦੇਖਣਾ ਸ਼ੁਰੂ ਕਰ ਦਿੰਦੇ ਹਾਂ।
ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਬਿਨ ਸ਼ਬਦੇ ਅੰਤਰ ਅਨੇਰਾ, ਨਾ ਵਸਤ ਲਹੇ ਨਾ ਚੂਕੇ ਫੇਰਾ। ਉਸ ਸ਼ਬਦ ਦੀ ਕਮਾਈ ਤੋਂ ਬਗੈਰ ਨਾ ਤਾਂ ਤੁਹਾਡੇ ਅੰਦਰੋਂ ਕਦੇ ਅਗਿਆਨਤਾ ਦਾ ਅੰਧੇਰਾ ਦੂਰ ਹੋਣਾ ਹੈ, ਨਾ ਤੁਹਾਨੂੰ ਕਦੇ ਪਰਮਾਤਮਾ ਮਿਲਣਾ ਹੈ, ਨਾ ਤੁਹਾਡਾ ਕਦੇ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਹੋਣਾ ਹੈ। ਸੋ ਗੁਰੂ ਸਾਹਿਬ ਉਸ ਸ਼ਬਦ ਦੀ ਮਹਿਮਾ ਕਰਦੇ ਹਨ ਜਿਸ ਦੇ ਅੰਦਰ ਆਵਾਜ਼ ਵੀ ਹੈ, ਜਿਸ ਦੇ ਅੰਦਰ ਜੋਤੀ ਵੀ ਹੈ, ਜਿਸ ਦੇ ਅੰਦਰ ਪ੍ਰਕਾਸ਼ ਵੀ ਹੈ। ਇਸੇ ਵਾਸਤੇ ਕਹਿੰਦੇ ਹਨ ਕਾਸਿਟ ਮੇ ਜਿਉ ਹੈ ਬਸੰਤਰ, ਮਤ ਸੰਜਮ ਕਾਢ ਕਢੀਜੇ, ਰਾਮ ਨਾਮ ਹੈ ਜੋਤ ਸਵਾਈ, ਤਦ ਗੁਰਮਤਿ ਕਾਢ ਲੀਜੇ। ਜਿਸ ਤਰ੍ਹਾਂ ਭਰਾਵਾ ਲੱਕੜੀ ਦੇ ਅੰਦਰ ਅਗਨੀ ਹੈ, ਨਾ ਤੁਹਾਨੂੰ ਨਜ਼ਰ ਆਉਂਦੀ ਹੈ, ਨਾ ਉਸ ਅਗਨੀ ਤੋਂ ਤੁਸੀਂ ਕੋਈ ਫਾਇਦਾ ਉਠਾ ਸਕਦੇ ਹੋ। ਅਗਰ ਤੁਹਾਨੂੰ ਜੁਗਤੀ ਪਤਾ ਲੱਗ ਜਾਵੇ, ਤੁਸੀਂ ਲੱਕੜੀ ਤੇ ਰਗੜ ਰਗੜ ਕੇ ਅਗਨੀ ਪੈਦਾ ਵੀ ਕਰ ਲੈਂਦੇ ਹੋ, ਦੇਖ ਵੀ ਸਕਦੇ ਹੋ, ਫਾਇਦਾ ਵੀ ਉਠਾ ਸਕਦੇ ਹੋ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਕਹਿੰਦੇ ਉਹ ਰਾਮ ਨਾਮ ਦੀ ਜਿਹੜੀ ਜੋਤ ਹੈ ਉਹ ਹਰ ਇੱਕ ਦੇ ਅੱਖਾਂ ਪਿੱਛੇ ਜਗਣ ਲੱਗੀ ਹੋਈ ਹੈ। ਸਭ ਦੇ ਗੁਰੂ ਸਾਹਿਬ ਕਹਿੰਦੇ ਸਵਾਈ ਸਾਰੀ ਦੁਨੀਆ ਦੇ ਅੰਦਰ ਜਗਦੀ ਹੈ। ਜਿਹੜੇ ਮਾਲਕ ਨੂੰ ਨਹੀਂ ਮੰਨਦੇ ਉਹਨਾਂ ਦੇ ਅੰਦਰ ਵੀ ਜਗਦੀ ਹੈ। ਜਿੱਥੇ ਕੋਈ ਕੌਮ ਔਰ ਮਜ਼ਹਬ ਔਰ ਮੁਲਕ ਦਾ ਸਵਾਲ ਪੈਦਾ ਨਹੀਂ ਹੋਇਆ, ਜਿਹੜੇ ਗੁਰਮੁਖਾਂ ਦੇ ਉਪਦੇਸ਼ ਉੱਤੇ ਚੱਲਦੇ ਹਨ, ਅੱਖਾਂ ਪਿੱਛੇ ਖਿਆਲ ਇਕੱਠਾ ਕਰਦੇ ਹਨ, ਉਸ ਜੋਤ ਦੇ ਦਰਸ਼ਨ ਕਰਦੇ ਹਨ, ਉਸ ਸ਼ਬਦ ਦੀ ਆਵਾਜ਼ ਨੂੰ ਆਪਣੇ ਅੰਦਰੋਂ ਸੁਣਦੇ ਹਨ। ਕਿਉਂਕਿ ਅਸੀਂ ਸ਼ਬਦ ਦੀ ਆਵਾਜ਼ ਨੂੰ ਸੁਣ ਕੇ ਅੰਦਰੋਂ ਘਰ ਦਾ ਰੁਖ ਕਾਇਮ ਕਰਨਾ ਹੈ। ਉਸ ਪ੍ਰਕਾਸ਼ ਦੇ ਜ਼ਰੀਏ ਅੰਦਰੋਂ ਅਸੀਂ ਆਪਣਾ ਰੂਹਾਨੀ ਸਫ਼ਰ ਤੈਅ ਕਰਨਾ ਹੈ। ਮਿਸਾਲ ਦੇ ਤੌਰ ਤੇ ਅਗਰ ਤੁਸੀਂ ਆਪਣੇ ਇੱਥੋਂ ਹੈੱਡਕੁਆਟਰ ਤੋਂ ਸ਼ਾਮ ਨੂੰ ਸੈਰ ਕਰਦੇ ਕਰਦੇ ਖੇਤਾਂ ਦੇ ਵਿੱਚ ਕਿਤੇ ਦੂਰ ਨਿਕਲ ਜਾਵੋ, ਰਾਤ ਪੈ ਜਾਵੇ, ਅੰਧੇਰਾ ਹੋ ਜਾਵੇ, ਤੁਹਾਨੂੰ ਪਤਾ ਨਾ ਲੱਗੇ ਕਿਹੜੀ ਤਰਫ ਤੁਸੀਂ ਆਪਣਾ ਡੇਰਾ ਛੋੜ ਆਏ ਹੋ, ਇੱਥੇ ਵਾਪਸ ਆਉਣ ਵਾਸਤੇ ਕੀ ਕਰੋਗੇ? ਧਿਆਨ ਦੇ ਨਾਲ ਸੁਣੋਗੇ। ਕੋਈ ਨਾ ਕੋਈ ਡੇਰੇ ਦੀ ਤਰਫੋਂ ਤੁਹਾਨੂੰ ਆਵਾਜ਼ ਆਉਂਦੀ ਹੋਵੇ, ਕਿਸੇ ਘੁੱਗੂ ਕਿਸੇ ਘੰਟੀ ਦੀ ਆਵਾਜ਼ ਆਉਂਦੀ ਹੋਵੇ। ਉਸ ਆਵਾਜ਼ ਨੂੰ ਸੁਣ ਕੇ ਯਕਦਮ ਤੁਹਾਡੇ ਕੰਨ ਯਕਦਮ ਤੁਸੀਂ ਰੁਖ ਕਾਇਮ ਕਰ ਲਵੋਗੇ। ਤੁਹਾਡਾ ਸਤਸੰਗ ਘਰ ਅਗਲੀ ਤਰਫ ਹੈ ਕਿ ਪਿਛਲੀ ਤਰਫ ਹੈ ਕਿ ਦਾਈਂ ਤਰਫ ਹੈ ਕਿ ਬਾਈਂ ਤਰਫ ਹੈ। ਜਿਸ ਵਕਤ ਰੁਖ ਪਤਾ ਲੱਗ ਗਿਆ, ਕਿਉਂਕਿ ਰਸਤੇ ਅੰਦਰ ਅੰਧੇਰਾ ਹੈ, ਉੱਚੀ ਨੀਚੀ ਜ਼ਮੀਨ ਹੈ, ਝਾੜੀਆਂ ਵਗੈਰਾ ਹਨ। ਅਗਰ ਟਾਰਚ ਤੁਹਾਡੇ ਹੱਥ ਵਿੱਚ ਹੋਵੇ, ਉੱਚੀ ਨੀਚੀ ਦੇਖਦੇ ਹੋਏ ਜ਼ਮੀਨ ਤੁਸੀਂ ਆਪਣੇ ਘਰ ਵਾਪਸ ਆ ਜਾਂਦੇ ਹੋ। ਕਿਹੜੀ ਚੀਜ਼ ਆਪਾਂ ਨੂੰ ਲਿਆਈ? ਉਹ ਆਵਾਜ਼ ਲਿਆਈ, ਉਹ ਜੋਤੀ ਔਰ ਪ੍ਰਕਾਸ਼ ਲਿਆਇਆ। ਇਸੇ ਵਾਸਤੇ ਹਰ ਇੱਕ ਮਹਾਤਮਾ ਉਸ ਸ਼ਬਦ ਦੀ ਆਵਾਜ਼ ਦਾ ਜ਼ਿਕਰ ਕਰਦਾ ਹੈ, ਸ਼ਬਦ ਦੇ ਪ੍ਰਕਾਸ਼ ਦਾ ਜ਼ਿਕਰ ਕਰਦਾ ਹੈ। ਇਸੇ ਵਾਸਤੇ ਪਲਟੂ ਸਾਹਿਬ ਨੇ ਕਿਹਾ ਸੀ, ਨਿਕਸੇ ਏਕ ਆਵਾਜ਼ ਚਿਰਾਗ ਕੀ ਜੋਤੀ ਮਾਹੀ, ਗਿਆਨ ਸਮਾਧੀ ਸੁਨੇ ਔਰ ਕੋਈ ਸੁਣਤਾ ਨਹੀਂ। ਜਿਹੜੇ ਗੁਰਮੁਖਾਂ ਦੇ ਉਪਦੇਸ਼ ਉੱਤੇ ਚੱਲ ਕੇ ਸਮਾਧੀ ਲਗਾਉਂਦੇ ਹਨ, ਉਹ ਆਪਣੇ ਅੰਦਰੋਂ ਸ਼ਬਦ ਦੀ ਆਵਾਜ਼ ਨੂੰ ਵੀ ਸੁਣਦੇ ਹਨ ਔਰ ਆਪਣੇ ਅੰਦਰੋਂ ਜੋਤੀ ਦੇ ਵੀ ਦਰਸ਼ਨ ਕਰਦੇ ਹਨ। ਇਹੋ ਗੁਰੂ ਨਾਨਕ ਸਾਹਿਬ ਕਹਿੰਦੇ, ਅੰਤਰ ਜੋਤ ਨਿਰੰਤਰ ਬਾਣੀ, ਸੱਚੇ ਸਾਹਿਬ ਸਿਉ ਲਿਵ ਲਾਈ। ਹਰ ਇੱਕ ਦੇ ਅੰਦਰ ਇੱਥੇ ਜੋਤ ਜਗਦੀ ਹੈ, ਉਹਦੇ ਅੰਦਰੋਂ ਮਿੱਠੀ ਔਰ ਸੁਰੀਲੀ ਬਾਣੀ ਦੀ ਆਵਾਜ਼ ਉੱਠਣ ਲੱਗੀ ਹੋਈ ਹੈ। ਜਿਹੜੇ ਉਸ ਜੋਤ ਦੇ ਦਰਸ਼ਨ ਕਰਦੇ ਹਨ, ਬਾਣੀ ਦੀ ਆਵਾਜ਼ ਨੂੰ ਸੁਣਦੇ ਹਨ, ਸੱਚੇ ਸਾਹਿਬ ਸਿਉ ਲਿਵ ਲਾਈ, ਉਹਨਾਂ ਦਾ ਦੁਨੀਆ 'ਚੋਂ ਮੋਹ ਔਰ ਪਿਆਰ ਨਿਕਲ ਜਾਂਦਾ ਹੈ, ਉਹਨਾਂ ਦਾ ਪਰਮਾਤਮਾ ਨਾਲ ਮੋਹ ਔਰ ਪਿਆਰ ਪੈਦਾ ਹੋ ਜਾਂਦਾ ਹੈ। ਸੋ ਮਹਾਤਮਾ ਉਸ ਸ਼ਬਦ ਦੀ ਮਹਿਮਾ ਕਰਦੇ ਹਨ, ਮਹਾਤਮਾ ਉਸ ਨਾਮ ਦੀ ਮਹਿਮਾ ਕਰਦੇ ਹਨ। ਗ੍ਰੰਥਾਂ, ਪੋਥੀਆਂ, ਵੇਦਾਂ, ਸ਼ਾਸਤਰਾਂ ਅੰਦਰ ਮਹਾਤਮਾ ਉਹ ਸ਼ਬਦ ਔਰ ਨਾਮ ਦੀ ਮਹਿਮਾ ਦੇ ਨਾਲ ਭਰੇ ਹੋਏ ਹਨ। ਲੇਕਿਨ ਸ਼ਬਦ ਔਰ ਨਾਮ ਗ੍ਰੰਥਾਂ ਪੋਥੀਆਂ 'ਚੋਂ ਨਹੀਂ ਮਿਲਣਾ, ਉਹ ਸਾਨੂੰ ਸਾਡੇ ਸਰੀਰ 'ਚੋਂ ਮਿਲਣਾ ਹੈ, ਦੇਹ ਔਰ ਵਜੂਦ 'ਚੋਂ ਮਿਲਣਾ ਹੈ। ਇਸ ਵਾਸਤੇ ਮਹਾਤਮਾ ਸਮਝਾਉਂਦੇ ਹਨ, ਡਾਕਟਰ ਦੀਆਂ ਕਿਤਾਬਾਂ ਦੇ ਪੜ੍ਹਨ ਦੇ ਨਾਲ ਕਦੇ ਜਿਸਮ 'ਚੋਂ ਬਿਮਾਰੀਆਂ ਦੂਰ ਨਹੀਂ ਹੁੰਦੀਆਂ, ਕਿਉਂਕਿ ਉਹਨਾਂ ਦੀਆਂ ਕਿਤਾਬਾਂ 'ਚ ਤਾਂ ਨੁਸਖੇ ਲਿਖੇ ਹੋਏ ਹੁੰਦੇ ਹਨ। ਉਹਨਾਂ ਦਵਾਈਆਂ ਦੇ ਇਸਤੇਮਾਲ ਕਰਨ ਨਾਲ ਜਿਸਮ 'ਚੋਂ ਬਿਮਾਰੀਆਂ ਦੂਰ ਹੁੰਦੀਆਂ ਹਨ। ਰੇਲਵੇ ਦਾ ਟਾਈਮ ਟੇਬਲ ਪੜ੍ਹਨ ਪੜ੍ਹਾਉਣ ਦੇ ਨਾਲ ਤੁਸੀਂ ਦੇਖੋ ਕੋਈ ਰੇਲਵੇ ਦਾ ਸਫ਼ਰ ਤੈਅ ਨਹੀਂ ਹੁੰਦਾ। ਇਨਫੋਰਮੇਸ਼ਨ ਦੇ ਮੁਤਾਬਕ ਟਿਕਟ ਲੈ ਕੇ ਗੱਡੀ ਵਿੱਚ ਬੈਠਣ ਨਾਲ ਰੇਲਵੇ ਦਾ ਸਫ਼ਰ ਤੈਅ ਹੋਣਾ ਹੈ। ਖਾਣਾ ਬਣਾਉਣ ਦੀ ਕਿਤਾਬ ਪੜ੍ਹਨ ਪੜ੍ਹਾਉਣ ਦੇ ਨਾਲ ਪੇਟ ਨਹੀਂ ਭਰਦਾ। ਖਾਣਾ ਬਣਾ ਕੇ ਲਿਆ ਕੇ ਖਾ ਲਈਏ ਤਾਂ ਹੀ ਪੇਟ ਭਰਦਾ ਹੈ। ਸੋ ਗ੍ਰੰਥਾਂ ਪੋਥੀਆਂ ਪੜ੍ਹਨ ਪੜ੍ਹਾਉਣ ਦੇ ਅੰਦਰ ਮੁਕਤੀ ਨਹੀਂ ਹੈ। ਜੋ ਕੁਝ ਪੜ੍ਹਦੇ ਹਾਂ ਪੜ੍ਹਾਉਂਦੇ ਹਾਂ ਉਹਦੇ 'ਤੇ ਅਮਲ ਕਰਨ ਦੇ ਉੱਤੇ ਮੁਕਤੀ ਹੈ। ਅਮਲ ਕੀ ਕਰਨਾ ਹੈ ਕਿ ਆਪਣੇ ਖਿਆਲ ਨੂੰ ਨਵਾਂ ਦੁਆਰਿਆਂ 'ਚੋਂ ਕੱਢ ਕੇ ਅੱਖਾਂ ਪਿੱਛੇ ਲਿਆ ਕੇ ਉਸ ਸ਼ਬਦ ਦੇ ਨਾਲ ਜੋੜਨਾ ਹੈ, ਨਾਮ ਦੇ ਨਾਲ ਜੋੜਨਾ ਹੈ।
ਇਸ ਵਾਸਤੇ ਇੱਥੇ ਗੁਰੂ ਸਾਹਿਬ ਫਰਮਾਉਂਦੇ ਹਨ, ਅੰਮ੍ਰਿਤ ਬਾਣੀ ਸ਼ਬਦ ਪਛਾਣੀ ਹਉ ਮਾਰਾ, ਕਿ ਜਦੋਂ ਅਸੀਂ ਅੰਮ੍ਰਿਤ ਭਰੀ ਬਾਣੀ ਦੇ ਨਾਲ ਖਿਆਲ ਸ਼ਬਦ ਦੇ ਨਾਲ ਅੰਦਰੋਂ ਜੋੜ ਦੇਵਾਂਗੇ, ਔਰ ਇਤਨੀ ਉੱਚੀ ਲਜ਼ਤ, ਸੁੱਚੀ ਲਜ਼ਤ ਹੈ, ਸਾਡਾ ਆਟੋਮੈਟਿਕਲੀ ਦੁਨੀਆ 'ਚੋਂ ਮੋਹ ਔਰ ਪਿਆਰ ਨਿਕਲ ਜਾਂਦਾ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਜਿਨ ਅੰਤਰ ਸ਼ਬਦ ਆਪ ਪਛਾਣੇ ਗਤ ਮੇ ਤਿਨ ਹੀ ਪਾਈ। ਜਿਹੜੇ ਅੰਦਰੋਂ ਸ਼ਬਦ ਦੀ ਲਜ਼ਤ ਹਾਸਲ ਕਰਦੇ ਹਨ, ਉਹ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਿਲ ਬਣ ਜਾਂਦੇ ਹਨ। ਉਹਨਾਂ ਨੂੰ ਮਾਲਕ ਦੇ ਮਿਲਣ ਦੀ ਜਾਚ ਪ੍ਰਾਪਤ ਹੋ ਜਾਂਦੀ ਹੈ, ਗਤੀ ਪ੍ਰਾਪਤ ਹੋ ਜਾਂਦੀ ਹੈ। ਫਿਰ ਕਹਿੰਦੇ, ਮਨੁਆ ਸੁਨ ਸਮਾਧ ਲਗਾਏ ਜੋਤੀ ਜੋਤ ਮਲਾਈ। ਉਹਨਾਂ ਦਾ ਮਨ ਵਾਪਸ ਬ੍ਰਹਮ ਤਿਰਕੁਟੀ ਆਪਣੇ ਟਿਕਾਣੇ ਤੇ ਪਹੁੰਚ ਜਾਂਦਾ ਹੈ। ਉਹਨਾਂ ਦੀ ਜੋਤੀ ਜਾ ਕੇ ਜੋਤ ਵਿੱਚ ਰਲ ਜਾਂਦੀ ਹੈ। ਸੋ ਜੋ ਕੁਝ ਮਿਲਣਾ ਹੈ ਸਰੀਰ ਦੇ ਅੰਦਰੋਂ ਮਿਲਣਾ ਹੈ, ਸ਼ਬਦ ਦੀ ਕਮਾਈ ਦੇ ਜ਼ਰੀਏ ਮਿਲਣਾ ਹੈ, ਨਾਮ ਦੀ ਕਮਾਈ ਦੇ ਜ਼ਰੀਏ ਮਿਲਣਾ ਹੈ। ਅੰਮ੍ਰਿਤ ਬਾਣੀ ਸ਼ਬਦ ਪਛਾਣੀ, ਦੁਖ ਕਾਟੈ ਹਮਾਰਾ। ਨਾਨਕ ਹਉ ਮੈਂ ਰੋਗ ਬੁਰੇ, ਨਾਨਕ ਹਉ ਮੈਂ ਰੋਗ ਬੁਰੇ। ਜਹ ਦੇਖਾ ਤਹ ਕਾ ਬੇਦਨ, ਆਪੈ ਬਖਸ਼ੈ ਸ਼ਬਦ ਧੁਰੇ। ਗੁਰੂ ਸਾਹਿਬ ਸਾਡੀ ਹਾਲਤ ਦੇਖ ਕੇ ਤਰਸ ਖਾਂਦੇ ਹਨ ਕਿ ਨਾਨਕ ਹਉਮੈ ਰੋਗ ਬੁਰੇ। ਹਉਮੈ ਦੀ ਬੜੀ ਬੁਰੀ ਬਿਮਾਰੀ ਹੈ। ਮਾਲਕ ਦਾ ਕਿਸੇ ਨੂੰ ਪਤਾ ਨਹੀਂ ਹੈ, ਮਾਲਕ ਦੀ ਭਗਤੀ ਤਰਫ ਕਿਸੇ ਦਾ ਧਿਆਨ ਹੀ ਨਹੀਂ ਜਾਂਦਾ। ਇਹਨਾਂ ਵਿਸ਼ਿਆਂ, ਵਕਾਰਾਂ, ਸ਼ਰਾਬਾਂ, ਕਬਾਬਾਂ, ਕੌਮਾਂ, ਮਜ਼ਹਬਾਂ, ਮੁਲਕਾਂ ਦੇ ਝਗੜਿਆਂ ਤੋਂ ਸਾਨੂੰ ਫੁਰਸਤ ਹੀ ਨਹੀਂ ਮਿਲਦੀ। ਗੁਰੂ ਨਾਨਕ ਸਾਹਿਬ ਕਹਿੰਦੇ, ਜਹਾਂ ਦੇਖਾਂ ਤਾਂ ਏਕਾ ਬੇਦਨ। ਜਿੱਧਰ ਵੀ ਆਪ ਦੁਨੀਆ ਵੱਲ ਨਜ਼ਰ ਮਾਰਦੇ ਹਨ, ਸਭ ਦੁਨੀਆ ਦੇ ਜੀਵ ਆਪ ਨੂੰ ਇੱਕੋ ਬਿਮਾਰੀ ਵਿੱਚ ਫਸੇ ਹੋਏ ਨਜ਼ਰ ਆਉਂਦੇ ਹਨ। ਇਹ ਕਿਹੜੀ ਬਿਮਾਰੀ ਹੈ? ਇਹ ਮਾਇਆ ਦੇ ਮੋਹ, ਮਾਇਆ ਦੇ ਪਿਆਰ ਦੀ ਬਿਮਾਰੀ ਹੈ। ਹਉਮੈ ਕਰਕੇ ਹੀ ਤਾਂ ਆਪਾਂ ਇਸ ਰਚਨਾ ਦਾ ਹਿੱਸਾ ਬਣੇ ਬੈਠੇ ਹਾਂ। ਇਤਨਾ ਆਪਾਂ ਇੰਦਰੀਆਂ ਦੇ ਭੋਗਾਂ, ਵਿਸ਼ਿਆਂ, ਵਕਾਰਾਂ ਦੇ ਗੁਲਾਮ ਹੋ ਗਏ ਹਾਂ ਕਿ ਹੋਰ ਤਾਂ ਹੋਰ ਆਪਣੀ ਮੌਤ ਨੂੰ ਵੀ ਭੁੱਲੇ ਬੈਠੇ ਹਾਂ। ਰੋਜ਼ ਦੇਖ ਰਹੇ ਹਾਂ ਸਾਡੇ ਸਾਥੀ ਸਾਡਾ ਸਾਥ ਛੱਡੀ ਜਾ ਰਹੇ ਹਨ। ਖੁਦ ਨਾਲ ਹੋ ਕੇ ਉਹਨਾਂ ਨੂੰ ਸ਼ਮਸ਼ਾਨ ਭੂਮੀ ਤੇ ਛੱਡ ਕੇ ਆਉਂਦੇ ਹਾਂ। ਅੱਖਾਂ ਨਾਲ ਦੇਖਦੇ ਹਾਂ ਕਿ ਖਾਲੀ ਹੱਥ ਗਿਆ ਹੈ, ਕਿਸੇ ਚੀਜ਼ ਨੇ ਉਹਦਾ ਸਾਥ ਨਹੀਂ ਦਿੱਤਾ। ਅਵਲ ਤਾਂ ਸਾਡੇ ਮਨ ਵਿੱਚ ਖਿਆਲ ਹੁੰਦਾ ਹੈ ਕਿ ਸ਼ਾਇਦ ਮੌਤ ਲੋਕਾਂ ਵਾਸਤੇ ਹੈ, ਸਾਡੇ ਵਾਸਤੇ ਹੈ ਹੀ ਨਹੀਂ। ਅਗਰ ਹੈ ਵੀ ਤਾਂ ਅਸੀਂ ਸ਼ਾਇਦ ਸਭ ਕੁਝ ਹੀ ਦੁਨੀਆ ਵਿੱਚ ਇਕੱਠਾ ਕਰਕੇ ਸਾਥ ਲੈ ਜਾਵਾਂਗੇ। ਇਸ ਵਾਸਤੇ ਗੁਰੂ ਸਾਹਿਬ ਗਫਲਤ ਦੀ ਨੀਂਦ ਤੋਂ ਬੇਦਾਰ ਕਰਦੇ ਹਨ ਕਿ ਤੁਸੀਂ ਕਦੇ ਉਸ ਸਮੇਂ ਔਰ ਵਕਤ ਨੂੰ ਤਾਂ ਅੱਖਾਂ ਅੱਗੇ ਰੱਖ ਕੇ ਦੇਖੋ, ਤੁਹਾਡੀ ਕੌਣ ਸਹਾਇਤਾ ਕਰੇਗਾ, ਕੌਣ ਮਦਦ ਕਰੇਗਾ। ਉਸ ਦੇ ਮੁਤਲਕ ਤਾਂ ਕੀ ਸੋਚਣਾ ਹੈ। ਤਾਂ ਸਾਰਾ ਦਿਨ ਦੇਹ ਦੇ ਈਗੋ ਵਿੱਚ ਹੀ ਫਸੇ ਰਹਿੰਦੇ ਹਾਂ, ਦੇਹ ਦੇ ਹੰਕਾਰ ਵਿੱਚ ਹੀ ਫਸੇ ਰਹਿੰਦੇ ਹਾਂ। ਇਹ ਵੀ ਕਦੇ ਸੋਚਣ ਦੀ ਕੋਸ਼ਿਸ਼ ਨਹੀਂ ਕਰਦੇ। ਆਖਰ ਸਰੀਰ ਵਿੱਚ ਬੈਠ ਕੇ ਅਸੀਂ ਇਤਨਾ ਹੰਕਾਰ ਕਿਸ ਚੀਜ਼ ਦਾ ਕਰਦੇ ਹਾਂ, ਇਤਨਾ ਗਰੂਰ ਕਿਸ ਚੀਜ਼ ਦਾ ਕਰਦੇ ਹਾਂ। ਜਵਾਨੀ ਦਾ ਕਰਦੇ ਹਾਂ, ਕਦੇ ਕਿਸੇ ਦਾ ਬੁਢਾਪਾ ਨਜ਼ਰ ਨਹੀਂ ਆਉਂਦਾ। ਜਾਂ ਅਸੀਂ ਖੂਬਸੂਰਤੀ ਦਾ ਕਰਦੇ ਹਾਂ, ਕਦੇ ਹਸਪਤਾਲ ਜਾ ਕੇ ਬਿਮਾਰਾਂ ਦੀਆਂ ਸ਼ਕਲਾਂ ਨਹੀਂ ਦੇਖੀਆਂ। ਜੌਂਡਸ ਨਿਕਲ ਆਵੇ ਜਾਂ ਚੀਚਕ ਨਿਕਲ ਆਵੇ, ਆਪਣੀ ਸ਼ਕਲ ਸ਼ੀਸ਼ੇ ਦੇਖਣ ਨੂੰ ਦਿਲ ਨਹੀਂ ਕਰਦਾ। ਜਾਂ ਰੁਪਏ ਪੈਸੇ ਦਾ ਹੰਕਾਰ ਕਰਦੇ ਹਾਂ। ਬੜੀਆਂ ਬੜੀਆਂ ਸੇਠਾਂ, ਸ਼ਾਹੂਕਾਰਾਂ, ਰਾਜਿਆਂ, ਮਹਾਰਾਜਿਆਂ ਨੂੰ ਤੁਸੀਂ ਕੰਗਾਲਾਂ ਵਾਂਗੂ ਸੜਕਾਂ ਤੇ ਦੇਖਿਆ ਹੈ। ਜਾਂ ਕੋਈ ਹਕੂਮਤ ਦੇ ਨਸ਼ੇ ਦਾ ਹੰਕਾਰ ਹੈ। ਤੁਸੀਂ ਦੇਖ ਲਓ, ਰਾਤੋਂ ਰਾਤ ਹਕੂਮਤਾਂ ਦੇ ਪਲਟੇ ਪਲਟ ਜਾਂਦੇ ਹਨ। ਉਹੀ ਲੋਕ ਚੁੱਕ ਕੇ ਦੂਹੇ ਦਿਨ ਜੇਲ੍ਹ ਖਾਨੇ ਵਿੱਚ ਬੈਠੇ ਹੋਏ ਹਨ। ਅਸੀਂ ਹੰਕਾਰ ਕਿਸ ਚੀਜ਼ ਦਾ ਕਰਦੇ ਹਾਂ, ਗਰੂਰ ਕਿਸ ਚੀਜ਼ ਦਾ ਕਰਦੇ ਹਾਂ। ਇਸੇ ਵਾਸਤੇ ਸਵਾਮੀ ਜੀ ਨੇ ਕਿਹਾ ਸੀ, ਮਨ ਦੇ ਕਿਉਂ ਗੁਮਾਨ ਅਬ ਕਰਨਾ, ਤਨ ਤੋਂ ਤੇਰਾ ਖਾਕ ਮਿਲੇਗਾ 84 ਜਾ ਪੜਨਾ। ਤੁਸੀਂ ਕਿਹੜੀ ਚੀਜ਼ ਦਾ ਹੰਕਾਰ ਕਰਦੇ ਹੋ? ਜਿਸਮ ਦਾ? ਇਹਨੇ ਤਾਂ ਅਗਨੀ ਦੇ ਸਪੁਰਦ ਹੋ ਜਾਣਾ ਹੈ, ਮਿੱਟੀ ਦੇ ਸਪੁਰਦ ਹੋ ਜਾਣਾ ਹੈ। ਤੁਹਾਨੂੰ ਧਰਮਰਾਜ ਕੋਲ ਪੇਸ਼ ਕੀਤਾ ਜਾਣਾ ਹੈ। ਤੁਹਾਡੀਆਂ ਕਰਮਾਂ ਦੇ ਬਮੂਜਬ, ਖਾਸ਼ਾ ਤ੍ਰਿਸ਼ਨਾ ਦੇ ਮੂਜਬ ਜਿੱਥੇ ਉਹ ਮੁਨਾਸਬ ਸਮਝੂਗਾ ਉੱਥੇ ਜਾ ਕੇ ਤੁਹਾਨੂੰ ਜਨਮ ਲੈਣਾ ਪੈਣਾ ਹੈ। ਪਤਾ ਨਹੀਂ ਕਿੰਨਾ ਮਾਤਾ ਪਿਤਾ ਦੇ ਗੋਦ ਵਿੱਚ ਬਹਿਣਾ ਪਵੇਗਾ, ਕਿੰਨਾ ਗੰਦੀਆਂ ਨਲੀਆਂ ਵਿੱਚ ਤੁਹਾਨੂੰ ਜਾ ਕੇ ਸੜਨਾ ਪਵੇਗਾ, ਖੇਲਣਾ ਪਵੇਗਾ। ਇੱਕ ਜਨਮ ਪਿੱਛੋਂ ਹੁੰਦਾ ਹੈ, ਮੌਤ ਅੱਖਾਂ ਅੱਗੇ ਆ ਕੇ ਖੜੀ ਹੋ ਜਾਂਦੀ ਹੈ। ਰੋਂਦੇ ਪਿੱਟਦੇ ਮੌਤ ਤੋਂ ਛੁਟਕਾਰਾ ਹੁੰਦਾ ਹੈ। ਦੂਸਰਾ ਸਰੀਰ ਪਹਿਲਾਂ ਹੀ ਸਾਡੇ ਵਾਸਤੇ ਤਿਆਰ ਖੜਾ ਹੁੰਦਾ ਹੈ, ਜਿਹਨੂੰ 10 ਕੜੀਆਂ ਵਾਂਗੂ 10
ਜਿਹਨੂੰ 10 ਨੰਬਰੀਆਂ ਵਾਂਗੂ ਹੱਥਕੜੀ ਲੱਗੀ ਰਹੇ, ਕਚਹਿਰੀ 'ਚੋਂ ਰੋਜ਼ ਵਾਰੰਟੀ ਇਸ਼ੂ ਹੁੰਦੇ ਰਹਿਣ। ਤੁਸੀਂ ਸੋਚੋ ਹੰਕਾਰ ਕਿਸ ਚੀਜ਼ ਦਾ ਕਰਦਾ ਹੈ, ਗਰੂਰ ਕਿਸ ਚੀਜ਼ ਦਾ ਕਰਦਾ ਹੈ। ਹਿਸਟਰੀ ਪੜ੍ਹ ਕੇ ਦੇਖੋ, ਬੜੇ ਬੜੇ ਰਾਜਾ, ਬੜੇ ਬੜੇ ਡਿਕਟੇਟਰ, ਬੜੇ ਬੜੇ ਬਾਦਸ਼ਾਹ ਫਾਤਸ਼ਾਹ, ਜਿਨ੍ਹਾਂ ਕੋਲੋਂ ਦੁਨੀਆ ਥਰ ਥਰ ਕੰਬਿਆ ਕਰਦੀ ਸੀ, ਜਿਨ੍ਹਾਂ ਦੇ ਮੂੰਹ 'ਚੋਂ ਲਫ਼ਜ਼ ਨਿਕਲਿਆ ਕਾਨੂੰਨ ਦੀ ਸ਼ਕਲ ਅਖਤਿਆਰ ਕਰ ਲੈਂਦਾ ਸੀ, ਅੱਜ ਉਹਨਾਂ ਦੀ ਹਸਤੀ ਕਿੱਥੇ ਹੈ। ਉਹਨਾਂ ਦੀਆਂ ਕਬਰਾਂ ਨੂੰ ਆਪਾਂ ਠੋਕਰਾਂ ਮਾਰ ਮਾਰ ਕੇ ਗੁਜ਼ਰਦੇ ਹਾਂ। ਉਹਨਾਂ ਦੀਆਂ ਹੱਡੀਆਂ ਸਾਡੇ ਪੈਰਾਂ ਹੇਠਾਂ ਆ ਕੇ ਖਰਾਬ ਹੋ ਰਹੀਆਂ ਹਨ। ਉਹਨਾਂ ਦੀ ਮਿੱਟੀ ਸਾਡੀਆਂ ਅੱਖਾਂ ਨੂੰ ਅੰਧਾ ਕਰਨ ਲੱਗੀ ਹੋਈ ਹੈ ਕਿ ਅਸੀਂ ਭੁੱਲੇ ਬੈਠੇ ਹਾਂ ਸਾਡੀਆਂ ਵੀ ਕਬਰਾਂ ਨੂੰ ਲੋਕਾਂ ਨੇ ਇਸੇ ਤਰ੍ਹਾਂ ਠੋਕਰਾਂ ਮਾਰਨੀਆਂ ਹਨ। ਸਾਡੀਆਂ ਵੀ ਹੱਡੀਆਂ ਲੋਕਾਂ ਦੇ ਪੈਰਾਂ ਹੇਠਾਂ ਰੁਲਣੀਆਂ ਹਨ। ਅਸੀਂ ਵੀ ਮਿੱਟੀ ਵਿੱਚ ਸਮਾ ਕੇ ਲੋਕਾਂ ਦੀਆਂ ਅੱਖਾਂ ਅੰਧੀਆਂ ਕਰਨੀਆਂ ਹਨ। ਅਸੀਂ ਸਮਝਦੇ ਹਾਂ ਮੌਤ ਤਾਂ ਸ਼ਾਇਦ ਲੋਕਾਂ ਵਾਸਤੇ ਹੈ, ਸਾਡੇ ਵਾਸਤੇ ਐਸ਼ੋ ਇਸ਼ਰਤ ਹੈ, ਸ਼ਰਾਬਾਂ ਕਬਾਬਾਂ ਦੀਆਂ ਲਸਤਾਂ ਹਨ। ਇਸ ਵਾਸਤੇ ਮਹਾਤਮਾ ਪਿਆਰ ਨਾਲ ਸਮਝਾਉਂਦੇ ਹਨ ਕਿ ਤੁਸੀਂ ਹੰਕਾਰ ਕਿਸ ਚੀਜ਼ ਦਾ ਕਰਦੇ ਹੋ, ਗਰੂਰ ਕਿਸ ਚੀਜ਼ ਦਾ ਕਰਦੇ ਹੋ। ਇਸ ਵਾਸਤੇ ਆਪ ਸਾਨੂੰ ਪਿਆਰ ਨਾਲ ਸਮਝਾਉਂਦੇ ਹਨ, ਜਹਾਂ ਦੇਖਾਂ ਤਾਂ ਇੱਕ ਆਬੇਦਨ, ਸਭ ਦੁਨੀਆ ਦੇ ਜੀਵ ਇੱਕੋ ਬਿਮਾਰੀ ਵਿੱਚ, ਹਉਮੈ ਦੀ ਬਿਮਾਰੀ ਵਿੱਚ, ਹੰਕਾਰ ਦੀ ਬਿਮਾਰੀ ਵਿੱਚ ਫਸੇ ਹੋਏ ਹਨ। ਇਹਦਾ ਇਲਾਜ ਕੀ ਹੈ? ਆਪੇ ਬਖਸ਼ੇ ਸ਼ਬਦ ਤੁਰੇ। ਜਦੋਂ ਖੁਦ ਪਰਮਾਤਮਾ ਦਇਆ ਮਿਹਰ ਬਖਸ਼ਿਸ਼ ਕਰਕੇ ਸਾਨੂੰ ਸ਼ਬਦ ਦੇ ਨਾਲ ਜੋੜ ਦਿੰਦਾ ਹੈ ਤਾਂ ਇਹ ਬਿਮਾਰੀ ਸਾਡੇ ਅੰਦਰੋਂ ਦੂਰ ਹੁੰਦੀ ਹੈ। ਜਦੋਂ ਵੀ ਇਹ ਹਉਮੈ ਦੀ ਬਿਮਾਰੀ ਸਾਡੇ ਅੰਦਰੋਂ ਦੂਰ ਹੋਣੀ ਹੈ, ਕੇਵਲ ਸ਼ਬਦ ਦੀ ਕਮਾਈ ਕਰਕੇ, ਕੇਵਲ ਨਾਮ ਦੀ ਕਮਾਈ ਕਰਕੇ। ਜਦੋਂ ਵੀ ਸਾਡਾ ਖਿਆਲ ਸ਼ਬਦ ਔਰ ਨਾਮ ਦੇ ਨਾਲ ਜੁੜੇਗਾ, ਗੁਰੂ ਸਾਹਿਬ ਕਹਿੰਦੇ ਮਾਲਕ ਦੀ ਦਇਆ ਤੋਂ, ਮਾਲਕ ਦੀ ਮਿਹਰ ਤੋਂ, ਮਾਲਕ ਦੀ ਬਖਸ਼ਿਸ਼ ਤੋਂ, ਉਸ ਦੀ ਦਇਆ ਮਿਹਰ ਬਖਸ਼ਿਸ਼ ਤੋਂ ਬਗੈਰ ਕਿਸੇ ਦਾ ਖਿਆਲ ਹੀ ਮਾਲਕ ਦੀ ਭਗਤੀ ਤਰਫ ਨਹੀਂ ਜਾ ਸਕਦਾ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਜੀਵਨ ਮਰਨਾ ਸਭ ਤੁਧੇ ਤਾਈ, ਜਿਸ ਬਖਸ਼ੇ ਤਿਸ ਦੇ ਵਡਿਆਈ। ਇਹ ਪਰਮਾਤਮਾ ਹਰ ਇੱਕ ਦਾ ਮਰਨਾ ਜੰਮਣਾ ਤੇਰੇ ਆਪਣੇ ਹੱਥ ਵਿੱਚ ਹੈ। ਜਿਨ੍ਹਾਂ ਤੇ ਤੂੰ ਬਖਸ਼ਿਸ਼ ਕਰਦਾ ਹੈ ਉਹਨਾਂ ਨੂੰ ਆਪਣੇ ਨਾਲ ਮਿਲਣ ਦੀ ਵਡਿਆਈ ਦੇ ਦਿੰਦਾ ਹੈ। ਜਿਨ੍ਹਾਂ ਤੇ ਤੂੰ ਬਖਸ਼ਿਸ਼ ਨਹੀਂ ਕਰਦਾ, ਇੱਥੇ ਮਰਨ ਜੰਮਣ ਦੇ ਦੁੱਖਾਂ ਵਿੱਚ ਫਸੇ ਹੋਏ ਹਨ। ਗੁਰੂ ਸਾਹਿਬ ਕਹਿੰਦੇ, ਜਿਸ ਨੂੰ ਦੇ ਸੋਈ ਜਨ ਪਾਏ, ਹੋਰ ਕੋਈ ਕਿਆ ਕਰੇ ਚਤਰਾਈ। ਜਿਹਦੇ ਤੇ ਤੂੰ ਬਖਸ਼ਿਸ਼ ਕਰਦਾ ਹੈ ਉਹਨੂੰ ਹੀ ਤੇਰੇ ਨਾਲ ਮਿਲਣ ਦਾ ਫਖਰ ਹਾਸਲ ਹੋ ਸਕਦਾ ਹੈ। ਇੱਥੇ ਕਿਸੇ ਦੀ ਚਤਰਾਈ, ਕਿਸੇ ਦੀ ਬੁੱਧੀ, ਕਿਸੇ ਦੀ ਅਕਲ ਕੰਮ ਹੀ ਨਹੀਂ ਦਿੰਦੀ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ, ਜਿਨ੍ਹਾਂ ਤੇ ਉਹ ਬਖਸ਼ਿਸ਼ ਕਰਦਾ ਹੈ ਉਹਨਾਂ ਨੂੰ ਸ਼ਬਦ ਦੇ ਨਾਲ ਜੋੜ ਕੇ ਉਹਨਾਂ ਦੇ ਅੰਦਰੋਂ ਹਉਮੈ ਦੀ ਬਿਮਾਰੀ, ਮਾਇਆ ਦਾ ਮੋਹ, ਮਾਇਆ ਦਾ ਪਿਆਰ ਕੱਢ ਦਿੰਦਾ ਹੈ। ਜਹ ਦੇਖਾ ਤਹ ਕਾ ਬੇਦਨ, ਆਪੇ ਬਖਸ਼ੈ ਸ਼ਬਦ ਧੁਰੇ। ਆਪੇ ਪਰਖੈ ਪਰਖਣ ਹਾਰੈ, ਬਹੁਰ ਸੁਦਾਕ ਨ ਹੋਈ। ਜਿਨ ਕੋ ਨਦਰ ਭਈ ਗੁਰੂ ਮੇਲੇ, ਪ੍ਰਭ ਭਾਣਾ ਸੱਚ ਸੋਈ। ਆਪ ਬੜੇ ਸੁੰਦਰ ਤਰੀਕੇ ਨਾਲ ਸਮਝਾਉਂਦੇ ਹਨ ਕਿ ਪਰਖਣ ਵਾਲਾ ਵੀ ਉਹ ਪਰਮਾਤਮਾ ਹੈ। ਜਿਸ ਨੂੰ ਪਰਖਣਾ ਹੈ ਉਹਦੇ ਅੰਦਰ ਵੀ ਪਰਮਾਤਮਾ ਉਹ ਬੈਠਾ ਹੋਇਆ ਹੈ, ਔਰ ਪਰਖ ਦੇ ਕਾਬਲ ਬਣਾਉਣ ਵਾਲਾ ਵੀ ਉਹ ਹੀ ਪਰਮਾਤਮਾ ਹੈ। ਆਪ ਫਰਮਾਉਂਦੇ ਹਨ, ਖਾਸ ਕਰ ਉਹਨਾਂ ਦਿਨਾਂ ਦੀ ਮਿਸਾਲ ਹੈ, ਲੋਕ ਚਾਂਦੀ ਦੇ ਰੁਪਏ ਲੈ ਕੇ ਖਜ਼ਾਨਚੀ ਕੋਲ ਜਾਇਆ ਕਰਦੇ ਸੀ। ਖਜ਼ਾਨਚੀ ਇੱਕ ਇੱਕ ਰੁਪਏ ਨੂੰ ਅੱਛੀ ਤਰ੍ਹਾਂ ਪਰਖਦਾ ਸੀ। ਖੋਟਾ ਹੁੰਦਾ ਸੀ ਟੱਕ ਲਾ ਕੇ ਵਾਪਸ ਕਰ ਦਿੰਦਾ ਸੀ, ਖਰਾ ਹੁੰਦਾ ਸੀ ਆਪਣੇ ਖਜ਼ਾਨੇ ਵਿੱਚ ਦਾਖਲ ਕਰ ਲੈਂਦਾ ਸੀ। ਗੁਰੂ ਸਾਹਿਬ ਕਹਿੰਦੇ, ਸਾਨੂੰ ਹਰ ਇੱਕ ਨੂੰ ਇਨਸਾਨ ਦੇ ਜਾਮੇ ਤੋਂ ਬਾਅਦ ਪਰਖਿਆ ਜਾਵੇਗਾ। ਅਗਰ ਅਸੀਂ ਨਿਰਮਲ ਹੋ ਗਏ ਹਾਂ ਸ਼ਬਦ ਦੀ ਕਮਾਈ ਕਰਕੇ, ਪਿਓਰ ਹੋ ਗਏ ਹਾਂ, ਪਵਿੱਤਰ ਹੋ ਗਏ ਹਾਂ, ਮਾਲਕ ਆਪਣ ਸਾਨੂੰ ਆਪਣੇ ਖਜ਼ਾਨੇ ਵਿੱਚ ਦਾਖਲ ਕਰ ਲਵੇਗਾ। ਅਗਰ ਹਾਲੇ ਅਸੀਂ ਪਿਓਰ ਔਰ ਪਵਿੱਤਰ ਨਹੀਂ ਹੋਏ, ਸਾਨੂੰ ਮਾਲਕ ਵਾਪਸ ਕਰ ਦਿੰਦਾ ਹੈ। ਲੇਕਿਨ ਗੁਰੂ ਸਾਹਿਬ ਕਹਿੰਦੇ, ਪਰਖ ਦੇ ਕਾਬਲ ਵੀ ਤਾਂ ਉਸੇ ਪਰਮਾਤਮਾ ਨੇ ਬਣਾਉਣਾ ਹੈ, ਔਰ ਜਿਹਨੂੰ ਪਰਖਣਾ ਹੈ ਉਹਦੇ ਅੰਦਰ ਵੀ ਤਾਂ ਉਹ ਪਰਮਾਤਮਾ ਬੈਠਾ ਹੋਇਆ ਹੈ। ਉਹ ਸਾਨੂੰ ਪਰਖ ਦੇ ਕਾਬਲ ਖੁਦ ਕਿਸ ਤਰ੍ਹਾਂ ਬਣਾਉਂਦਾ ਹੈ, ਸਮਝਾਉਂਦੇ ਹਨ। ਜਿਸ ਕੋ ਨਜ਼ਰ ਪਈ ਗੁਰ ਮੇਲੇ, ਜਿਨ੍ਹਾਂ ਜਿਨ੍ਹਾਂ ਜੀਵਾਂ ਨੂੰ ਉਹ ਪਰਮਾਤਮਾ ਪਰਖ ਦੇ ਕਾਬਲ ਬਣਾਉਣਾ ਚਾਹੁੰਦਾ ਹੈ, ਉਹਨਾਂ ਨੂੰ ਗੁਰਮੁਖਾਂ ਦੀ ਸੰਗਤ ਦੇ ਦਿੰਦਾ ਹੈ, ਸਾਧੂ ਸੰਤਾਂ ਮਹਾਤਮਾ ਦੀ ਸੋਭਤ ਦੇ ਦਿੰਦਾ ਹੈ। ਪ੍ਰਭ ਭਾਣਾ, ਜਦੋਂ ਫਿਰ ਮਾਲਿਕ ਦੇ ਭਾਣੇ ਵਿੱਚ ਰਹਿ ਕੇ ਸ਼ਬਦ ਦੀ ਕਮਾਈ ਕਰਦੇ ਹਨ, ਨਾਮ ਦੀ ਕਮਾਈ ਕਰਦੇ ਹਨ, ਉਹ ਸਾਰੇ ਮਾਲਿਕ ਦੀ ਪਰਖ ਦੇ ਕਾਬਲ ਬਣ ਜਾਂਦੇ ਹਨ।
ਜਦੋਂ ਵੀ ਅਸੀਂ ਪਰਖ ਦੇ ਕਾਬਲ ਬਣ ਸਕਦੇ ਹਾਂ ਗੁਰਮੁਖਾਂ ਦੀ ਸੰਗਤ ਔਰ ਸੋਭਤ ਦੇ ਜ਼ਰੀਏ ਸ਼ਬਦ ਦੀ ਕਮਾਈ ਕਰਕੇ, ਨਾਮ ਦੀ ਕਮਾਈ ਕਰਕੇ। ਲੇਕਿਨ ਨਾਮ ਦੀ ਕਮਾਈ ਸ਼ਾਇਦ ਮੈਂ ਕੱਲ ਜਾਂ ਪਰਸੋਂ ਅਰਜ਼ ਕਰ ਚੁੱਕਾ ਹਾਂ, ਮਾਲਿਕ ਦੇ ਗਾਹਕ ਬਣ ਕੇ ਕਰਨੀ ਹੈ, ਮਾਲਿਕ ਦੀ ਰਜ਼ਾ ਔਰ ਹੁਕਮ ਵਿੱਚ ਰਹਿ ਕੇ ਕਰਨੀ ਹੈ। ਅਸੀਂ ਨਾਮ ਦੀ ਕਮਾਈ ਦੁਨੀਆ ਦੀਆਂ ਖਾਸ਼ਾਂ, ਦੁਨੀਆ ਦੀਆਂ ਤ੍ਰਿਸ਼ਨਾ ਪੂਰੀਆਂ ਕਰਨ ਵਾਸਤੇ ਨਹੀਂ ਕਰਨੀ। ਨਾਮ ਦੀ ਕਮਾਈ ਸਿਰਫ ਮਾਲਿਕ ਦੇ ਮਿਲਣ ਵਾਸਤੇ ਕਰਨੀ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਤੁਧ ਬਿਨ ਹੋਰ ਕੁਛ ਮੰਗਣਾ ਸਿਰ ਦੁੱਖਾਂ ਕੇ ਦੁੱਖ। ਐ ਪਰਮਾਤਮਾ, ਤੇਰੇ ਕੋਲੋਂ ਅਗਰ ਦੁਨੀਆ ਦੀ ਕੋਈ ਹੋਰ ਚੀਜ਼ ਮੰਗਦੇ ਹਾਂ, ਅਸੀਂ ਦੁੱਖਾਂ ਨੂੰ ਮੰਗਣ ਲੱਗੇ ਹੋਏ ਹਾਂ, ਮੁਸੀਬਤਾਂ ਨੂੰ ਮੰਗਣ ਲੱਗੇ ਹੋਏ ਹਾਂ। ਕਬੀਰ ਸਾਹਿਬ ਨੇ ਕਿਹਾ ਸੀ, ਜਿਸ ਕੋ ਕਛੂ ਨਾ ਚਾਹੀਏ ਵਹੀ ਸ਼ਹਿਨशाह। ਜਿਹਨੂੰ ਦੁਨੀਆ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ, ਉਸ ਤੋਂ ਵੱਡਾ ਬਾਦਸ਼ਾਹ ਸ਼ਹਿਨशाह ਕਿਹੜਾ ਹੋ ਸਕਦਾ ਹੈ। ਇਸ ਵਾਸਤੇ ਮਹਾਤਮਾ ਕਹਿੰਦੇ, ਅਗਰ ਮੰਗਣਾ ਹੈ ਤਾਂ ਮਾਲਿਕ ਦੇ ਕੋਲੋਂ ਮੰਗੋ। ਜੇ ਦਾਤਾ ਘਰ ਆ ਜਾਵੇਗਾ, ਦਾਤਾਂ ਦੀ ਕੀ ਕਮੀ ਰਹਿ ਸਕਦੀ ਹੈ। ਅਸੀਂ ਦਾਤਾਂ ਜ਼ਰੂਰ ਦਿਨ ਰਾਤ ਪਰਮਾਤਮਾ ਕੋਲੋਂ ਮੰਗਦੇ ਰਹਿੰਦੇ ਹਾਂ, ਲੇਕਿਨ ਦਾਤੇ ਕੋਲੋਂ ਆਪਾਂ ਦਾਤਾ ਕਦੇ ਨਹੀਂ ਮੰਗਦੇ। ਔਰ ਇਹ ਦਾਤਾ ਅਗਰ ਮੰਗਾਂਗੇ, ਦਾਤਾਂ ਨੂੰ ਲੈਣ ਵਾਸਤੇ ਸਾਨੂੰ ਜਨਮ ਲੈਣਾ ਪੈਂਦਾ ਹੈ। ਗੁਰੂ ਸਾਹਿਬ ਕਹਿੰਦੇ, ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜਗੰਤਰ ਖਾਏ ਖਾਏ। ਜੁਗਾ ਜੁਗਾ ਤੋਂ ਲੰਮੀਆਂ ਲੰਮੀਆਂ ਅਰਦਾਸਾਂ ਕਰਕੇ ਆਪਾਂ ਮਾਲਕ ਦੇ ਕੋਲੋਂ ਮੰਗਦੇ ਚਲੇ ਆ ਰਹੇ ਹਾਂ। ਉਹ ਦਾਤਾ ਸਾਡੀਆਂ ਅਰਦਾਸਾਂ ਪੂਰੀਆਂ ਸੁਣਦਾ ਆਇਆ ਹੈ, ਉਹ ਪੂਰੀਆਂ ਕਰਦਾ ਆਇਆ ਹੈ, ਜਿਸ ਦਾ ਕੀ ਨਤੀਜਾ ਹੈ, ਹਾਲੇ ਆਪਾਂ ਸਾਰੇ 84 ਦੇ ਜੇਲ੍ਹ ਖਾਨੇ ਵਿੱਚ ਫਸੇ ਹੋਏ ਹਾਂ। ਜਦੋਂ ਉਹ ਦਇਆ ਮਿਹਰ ਕਰਕੇ ਸਾਨੂੰ ਆਪਣੇ ਨਾਲ ਮਿਲਾ ਲਵੇਗਾ, ਅਸੀਂ ਉਹਦੇ ਕੋਲੋਂ ਉਹਨੂੰ ਮੰਗਣਾ ਸ਼ੁਰੂ ਕਰ ਦੇਵਾਂਗੇ, ਤਾਂ ਸਾਡਾ ਕਿਤੇ ਦੇਹ ਦੀਆਂ ਬੰਧਨਾਂ ਤੋਂ ਛੁਟਕਾਰਾ ਹੋਣਾ ਹੈ। ਮੈਂ ਕਈ ਦਫਾ ਮਿਸਾਲ ਦਿੱਤੀ ਹੈ ਕਿ ਆਇਆ ਬੱਚੇ ਨੂੰ ਖੇਲਣ ਵਾਸਤੇ ਲੈ ਜਾਂਦੀ ਹੈ। ਅਗਰ ਬੱਚਾ ਰੋਂਦੀ ਹੈ, ਆਇਆ ਹਰ ਕਿਸਮ ਦਾ ਦਿਲ ਲਗਾਉਂਦੀ ਹੈ। ਉਹਨੂੰ ਚਾਕਲੇਟ ਵੀ ਦੇਵੇਗੀ, ਖਿਲੌਣਿਆਂ ਨਾਲ ਵੀ ਖਿਲਾਵੇਗੀ, ਤੋਤਲੀਆਂ ਕਹਾਣੀਆਂ ਵੀ ਸੁਣਾਵੇਗੀ। ਅਗਰ ਬੱਚਾ ਕਿਸੇ ਚੀਜ਼ ਤੋਂ ਨਹੀਂ ਬਹਿਲਦਾ, ਮਾਤਾ ਪਿਤਾ ਵਾਸਤੇ ਹੀ ਰੋਂਦਾ ਹੈ, ਮਾਤਾ ਪਿਤਾ ਕੋਲੋਂ ਬਰਦਾਸ਼ਤ ਨਹੀਂ ਹੁੰਦਾ, ਭੱਜ ਕੇ ਚੁੱਕ ਕੇ ਛਾਤੀ ਨਾਲ ਲਗਾ ਲੈਂਦੇ ਹਾਂ। ਜਿਤਨਾ ਚਿਰ ਅਸੀਂ ਮਾਲਕ ਦੀ ਇਸ ਰਚਨਾ ਦੇ ਖਿਲੌਣਿਆਂ ਨਾਲ ਖੋਲਣ ਲੱਗੇ ਹੋਏ ਹਾਂ, ਉਹ ਵੀ ਸਾਨੂੰ ਕਹਿ ਲੋ ਭੁੱਲਿਆ ਬੈਠਾ ਹੈ। ਜਦੋਂ ਹਰ ਤਰਫੋਂ ਅਸੀਂ ਖਿਆਲ ਨੂੰ ਕੱਢ ਕੇ ਮਾਲਕ ਦੀ ਤਰਫ ਹੀ ਫੋਕਸ ਕਰ ਦੇਣਾ ਹੈ, ਉਹ ਵੀ ਸਾਨੂੰ ਦਇਆ ਮਿਹਰ ਬਖਸ਼ਿਸ਼ ਕਰਕੇ ਆਪਣੇ ਨਾਲ ਮਿਲਾ ਲੈਂਦਾ ਹੈ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ, ਭਾਣੇ ਦਾ ਮਤਲਬ ਹੈ ਮਨ ਵਿੱਚ ਕੋਈ ਖਾਸ਼ ਲੈ ਕੇ ਭਗਤੀ ਨਹੀਂ ਕਰਨੀ, ਕੋਈ ਤ੍ਰਿਸ਼ਨਾ ਲੈ ਕੇ ਭਗਤੀ ਨਹੀਂ ਕਰਨੀ, ਸਿਰਫ ਮਾਲਕ ਦੀ ਭਗਤੀ ਮਾਲਕ ਦੇ ਮਿਲਣ ਵਾਸਤੇ ਕਰਨੀ ਹੈ। ਇਸੇ ਵਾਸਤੇ ਮਹਾਤਮਾ ਕਹਿੰਦੇ, ਜੇ ਰਾਜ ਕਰਾਏ ਤਾਂ ਤੇਰੀ ਉਪਮਾ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਈ। ਐ ਪਰਮਾਤਮਾ, ਅਗਰ ਦੁਨੀਆ ਦਾ ਰਾਜ ਪਾਠ ਵੀ ਤੂੰ ਸਾਰੀ ਦਾ ਦੇ ਦੇਵੇਂਗਾ, ਮੈਂ ਤੇਰੀ ਭਗਤੀ ਕਰਨੀ ਹੈ, ਤੇਰੇ ਨਾਲ ਪਿਆਰ ਕਰਨਾ ਹੈ। ਅਗਰ ਮੈਨੂੰ ਦਰਬਦਰ ਟੂ ਠੋਕਰਾਂ ਖਵਾਉਣੀਆਂ ਚਾਹੁੰਦਾ ਹੈ, ਮੈਂ ਵੀ ਤੇਰੇ ਘਰ ਦਾ ਦਰਵਾਜ਼ਾ ਨਹੀਂ ਛੱਡਣਾ। ਮੈਂ ਤਾਂ ਇਸੇ ਦਰ ਦਾ ਕੂਕਰ ਹਾਂ, ਔਰ ਮੇਰੇ ਵਾਸਤੇ ਜਗ੍ਹਾ ਬੈਠਣ ਦੀ ਕਿਹੜੀ ਹੈ। ਸਮੁੰਦਰੀ ਜਹਾਜ਼ ਦੇ ਕਾਂ ਤੋਂ, ਉਸ ਜਹਾਜ਼ ਤੋਂ ਬਗੈਰ ਉਹ ਟਿਕਾਣਾ ਕਿਹੜਾ ਹੈ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ, ਜਿਹੜੇ ਮਾਲਕ ਦੇ ਭਾਣੇ ਵਿੱਚ ਰਹਿ ਕੇ ਨਾਮ ਦੀ ਕਮਾਈ ਕਰਦੇ ਹਨ, ਉਹ ਹਮੇਸ਼ਾ ਵਾਸਤੇ ਮਾਲਕ ਦੇ ਪਰਖ ਦੇ ਕਾਬਲ ਬਣ ਜਾਂਦੇ ਹਨ। ਆਪੇ ਪਰਖੇ ਪਰਖਣ ਹਾਰੈ, ਬਹੁਰ ਸੁਲਾਕ ਨ ਹੋਈ। ਜਿਨ ਕੋ ਨਦਰ ਭਈ ਗੁਰੂ ਮੇਲੈ, ਪ੍ਰਭ ਭਾਣਾ ਸੱਚ ਸੋਈ। ਪੌਣ ਪਾਣੀ ਬੈ ਸੰਤਰ ਰੋਗੀ, ਰੋਗੀ ਤਰਤ ਸਭੋਗੀ। मात पिता माया देह से रोगी, रोगी कुटुंब संजोगी। ਹੁਣ ਗੁਰੂ ਸਾਹਿਬ ਕਹਿੰਦੇ ਹਨ, ਜੋ ਕੁਛ ਆ ਦੁਨੀਆ ਸਾਨੂੰ ਨਜ਼ਰ ਆਉਂਦੀ ਹੈ, ਪੰਜਾਂ ਤੱਤਾਂ ਦੀ ਬਣੀ ਹੋਈ ਹੈ। ਹਵਾ, ਪ੍ਰਿਥਵੀ, ਪਾਣੀ, ਹਵਾ ਔਰ ਅੱਗ, ਆਕਾਸ਼ ਵਗੈਰਾ, ਜੋ ਕੁਝ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ, ਗੁਰੂ ਸਾਹਿਬ ਕਹਿੰਦੇ ਸਭ ਨੇ ਨਾਸ਼ ਹੋ ਜਾਣਾ ਹੈ, ਸਭ ਨੇ ਫਲਾਹ ਹੋ ਜਾਣਾ ਹੈ। ਇਹਨਾਂ ਪੰਜਾਂ ਤੱਤਾਂ ਨੇ ਵੀ ਨਾਸ਼ ਹੋ ਜਾਣਾ ਹੈ।
ਹੁਣ ਡਿਟੇਲ ਵਿੱਚ ਕਹਿੰਦੇ ਹਨ, ਸਭ ਤੋਂ ਜ਼ਿਆਦਾ ਅਗਰ ਦੁਨੀਆ ਤੇ ਸਾਡਾ ਕਿਸੇ ਦਾ ਆਸਾਨ ਹੈ, ਸਾਡੇ ਮਾਤਾ ਪਿਤਾ ਦਾ ਆਸਾਨ ਹੈ। ਸਾਨੂੰ ਕੇਵਲ ਜਨਮ ਹੀ ਨਹੀਂ ਦਿੰਦੇ, ਸਾਡੇ ਵਾਸਤੇ ਕਿਤਨੇ ਕਿਤਨੇ ਦੁੱਖ ਔਰ ਮੁਸੀਬਤਾਂ, ਦੁਨੀਆ ਦੇ ਤਾਨੇ ਮਿਹਣੇ ਸਹਿੰਦੇ ਹਨ। ਔਰ ਗੁਰੂ ਸਾਹਿਬ ਕਹਿੰਦੇ ਇਹ ਵੀ ਤੁਹਾਡੀ ਕੋਈ ਸਹਾਇਤਾ ਨਹੀਂ ਕਰ ਸਕਦੇ, ਕੋਈ ਮਦਦ ਨਹੀਂ ਕਰ ਸਕਦੇ। ਅਸੀਂ ਇਹਨਾਂ ਦੇ ਜ਼ਰੀਏ ਪੈਦਾ ਜ਼ਰੂਰ ਹੁੰਦੇ ਹਾਂ, ਸਾਡੇ ਬੱਚੇ ਸਾਡੇ ਜ਼ਰੀਏ ਪੈਦਾ ਹੁੰਦੇ ਹਨ। ਨਾ ਇਹ ਸਾਡੇ ਬਣ ਸਕਦੇ ਹਨ, ਨਾ ਅਸੀਂ ਕਦੇ ਬੱਚਿਆਂ ਦੇ ਬਣ ਸਕਦੇ ਹਾਂ। ਉਹ ਆਪਣੀ ਪ੍ਰਲਬਤ ਲੈ ਕੇ ਆਏ ਹਨ, ਅਸੀਂ ਆਪਣੀ ਪ੍ਰਲਬਤ ਲੈ ਕੇ ਆਏ ਹਾਂ। ਸੋ ਇਹਨਾਂ ਨਾਲ ਲੈਣੇ ਦੇਣੇ ਦਾ ਹਿਸਾਬ ਹੈ, ਗਰਜ਼ਾਂ ਦਾ ਪਿਆਰ ਹੈ। ਜਦੋਂ ਉਹਨਾਂ ਦਾ ਵਕਤ ਆਇਆ ਉਹਨਾਂ ਨੇ ਚਲੇ ਜਾਣਾ ਹੈ, ਸਾਡਾ ਵਕਤ ਆਇਆ ਅਸੀਂ ਚਲੇ ਜਾਣਾ ਹੈ। ਸਟੇਜ ਤੇ ਆ ਕੇ ਸਾਰੇ ਐਕਟਰ ਆਪੋ ਆਪਣਾ ਪਾਰਟ ਅਦਾ ਕਰਦੇ ਹਨ। ਜਿਸ ਜਿਸ ਦਾ ਪਾਰਟ ਉਹਨੂੰ ਮਿਲਿਆ ਹੈ ਉਹ ਆਪਣਾ ਆਪਣਾ ਪਾਰਟ ਅਦਾ ਕਰਕੇ ਸਟੇਜ ਤੋਂ ਉਤਰ ਜਾਂਦਾ ਹੈ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਹਨ, ਇਹਨਾਂ ਚੋਂ ਕੋਈ ਚੀਜ਼ ਤੁਹਾਡੀ ਮੁਹੱਬਤ, ਤੁਹਾਡੀ ਭਗਤੀ, ਤੁਹਾਡੇ ਪਿਆਰ ਦੇ ਕਾਬਿਲ ਨਹੀਂ ਹਨ। ਮਾਇਆ, ਦੁਨੀਆ ਦੀ ਧਨ ਦੌਲਤ, ਜਾਇਦਾਦਾਂ ਵਗੈਰਾ, ਜੇ ਇਹ ਚੀਜ਼ਾਂ ਕਦੇ ਕਿਸੇ ਦੇ ਨਾਲ ਜਾਂਦੀਆਂ ਹੁੰਦੀਆਂ, ਮੈਂ ਅਰਜ਼ ਕੀਤੀ ਸੀ, ਲੋਕਾਂ ਨੇ ਪਹਿਲਾਂ ਹੀ ਬੁੱਕ ਕਰਕੇ ਭੇਜ ਛੱਡਣੀਆਂ ਸੀ। ਇਹ ਜਿਹੜੀਆਂ ਰਜਿਸਟਰੀਆਂ ਸਾਡੇ ਨਾਂ ਚੜੀਆਂ ਹੋਈਆਂ ਸੀ, ਜੇ ਅਸੀਂ ਬਜ਼ੁਰਗਾਂ ਦੇ ਨਾਂ ਨਹੀਂ ਰਹਿਣ ਦਿੱਤੀਆਂ, ਇਹ ਕੋਠੀਆਂ ਵਗੈਰਾ, ਜ਼ਮੀਨਾਂ ਵਗੈਰਾ ਸਾਡੇ ਨਾਲ, ਸਾਡੇ ਬਾਲ ਬੱਚਿਆਂ ਨੇ ਕਦੋਂ ਰਹਿਣ ਦੇਣੀਆਂ ਹਨ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਇਹਨਾਂ ਦੇ ਨਾਲ ਕਿਉਂ ਤੁਸੀਂ ਜੱਫਾ ਪਾਈ ਬੈਠੇ ਹੋ, ਇਹਨਾਂ ਚੀਜ਼ਾਂ ਨੇ ਇੱਥੇ ਹੀ ਰਹਿ ਜਾਣਾ ਹੈ। ਇਹ ਸਾਡੀ ਦੇਹ, ਜਿਤਨਾ ਸਾਡਾ ਦੁਨੀਆ ਨਾਲ ਸੰਬੰਧ ਔਰ ਤਲਕ ਹੈ, ਕੱਲ ਮੈਂ ਖੋਲ ਕੇ ਅਰਜ਼ ਕਰ ਚੁੱਕਾ ਹਾਂ, ਇਹ ਸਾਡੀ ਦੇਹ ਦੇ ਕਾਰਨ ਹੈ। ਜਿਤਨਾ ਚਿਰ ਦੇਹ ਵਿੱਚ ਬੈਠੇ ਹਾਂ ਸਭ ਕੁਝ ਸਾਨੂੰ ਆਪਣਾ ਨਜ਼ਰ ਆਉਂਦਾ ਹੈ, ਅਸੀਂ ਆਪਣੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਸਵਾਮੀ ਜੀ ਨੇ ਕਿਹਾ ਸੀ, ਦੇਹ ਤਾਂ ਕਾਲ ਦਾ ਪਿੰਜਰਾ ਹੈ, ਕਿਰਾਏ ਦਾ ਮਕਾਨ ਹੈ, ਪਰਾਇਆ ਮਕਾਨ ਹੈ। ਕਿਸੇ ਨੂੰ 50-60 ਸਾਲ ਵਾਸਤੇ ਮਿਲਿਆ ਹੈ, ਕਿਸੇ ਨੂੰ 80-90 ਸਾਲ ਵਾਸਤੇ ਮਿਲਿਆ ਹੈ। ਜਿਤਨੇ ਜਿਤਨੇ ਸਵਾਸ ਮਾਲਿਕ ਨੇ ਬਖਸ਼ੇ ਹਨ, ਭੁਗਤਣ ਤੋਂ ਬਾਅਦ ਹਰ ਇੱਕ ਨੇ ਦੇਹ ਇੱਥੇ ਹੀ ਛੱਡ ਜਾਣੀ ਹੈ। ਕਿਸੇ ਦੀ ਅਗਨੀ ਦੇ ਸਪੁਰਦ ਹੋ ਕੇ ਰਹਿ ਜਾਂਦੀ ਹੈ, ਕਿਸੇ ਦੀ ਮਿੱਟੀ ਦੇ ਸਪੁਰਦ ਹੋ ਕੇ ਰਹਿ ਜਾਂਦੀ ਹੈ। ਜੇ ਦੇਹ ਹੀ ਸਾਡਾ ਸਾਥ ਨਹੀਂ, ਜੇ ਦੇਹ ਨੇ ਹੀ ਸਾਥ ਛੱਡ ਦੇਣਾ ਹੈ, ਔਰ ਦੁਨੀਆ ਦੀ ਕਿਹੜੀ ਚੀਜ਼ ਸਾਡਾ ਸਾਥ ਦੇ ਸਕਦੀ ਹੈ। ਇਸ ਵਾਸਤੇ ਕਹਿੰਦੇ ਹਨ, ਰੋਗੀ ਸਗਲ ਸੰਜੋਗੀ, ਸਾਰੀ ਦੁਨੀਆ ਨੇ ਤੁਹਾਡਾ ਸਾਥ ਛੱਡ ਦੇਣਾ ਹੈ, ਸਭ ਰਿਸ਼ਤੇਦਾਰਾਂ ਨੇ ਤੁਹਾਡਾ ਸਾਥ ਛੱਡ ਦੇਣਾ ਹੈ। ਇਹਨਾਂ ਚੋਂ ਕੋਈ ਚੀਜ਼ ਤੁਹਾਡੀ ਮੁਹੱਬਤ, ਤੁਹਾਡੇ ਭਗਤੀ, ਤੁਹਾਡੇ ਪਿਆਰ ਦੇ ਕਾਬਿਲ ਨਹੀਂ ਹੈ। ਆਪ ਦੇ ਸਮਝਾਉਣ ਦਾ ਮਤਲਬ, ਅਗਰ ਤੁਹਾਡੀ ਭਗਤੀ ਔਰ ਪਿਆਰ ਦੇ ਕੋਈ ਕਾਬਿਲ ਹੈ, ਉਹ ਪਰਮਾਤਮਾ ਹੈ। ਇਸੇ ਵਾਸਤੇ ਕਹਿੰਦੇ, ਕੂੜ ਕੂੜੇ ਲਿਉਣ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਜੇ ਦੋਸਤੀ ਸਭ ਜਗ ਚੱਲਣਾ। ਇਹ ਸਰੀਰ ਕੂੜ ਹੈ, ਇਹਨੇ ਨਾਸ਼ ਹੋ ਜਾਣਾ ਹੈ। ਇਸ ਦੇ ਅੰਦਰ ਬੈਠ ਕੇ ਜਿਸ ਰਚਨਾ ਦੇ ਮੋਹ ਔਰ ਪਿਆਰ ਵਿੱਚ ਫਸੇ ਹੋਏ ਹਾਂ, ਉਹ ਵੀ ਕੂੜ ਹੈ, ਉਹਨੇ ਵੀ ਨਾਸ਼ ਹੋਣਾ ਹੋ ਜਾਣਾ ਹੈ। ਇਹ ਕੂੜ, ਇਸ ਕੂੜ ਦੇ ਹੀ ਮੋਹ ਔਰ ਪਿਆਰ ਵਿੱਚ ਫਸਿਆ ਰਹਿੰਦਾ ਹੈ, ਮਾਲਕ ਨੂੰ ਭੁੱਲਿਆ ਰਹਿੰਦਾ ਹੈ। ਔਰ ਕਿਸ ਕਹਿੰਦੇ ਪਰਮਾਤਮਾ ਨੂੰ ਅਸੀਂ ਭੁੱਲੇ ਰਹਿੰਦੇ ਹਾਂ। ਗੁਰੂ ਸਾਹਿਬ ਕਹਿੰਦੇ, ਕਿਸ ਨਾਲ ਕੀਜੇ ਦੋਸਤੀ ਸਭ ਜਗ ਚੱਲਣ ਹਾਲ। ਸਾਰੀ ਦੁਨੀਆ ਵੱਲ ਨਜ਼ਰ ਮਾਰ ਕੇ ਦੇਖੋ, ਕੋਈ ਚੀਜ਼ ਤੁਹਾਡੀ ਮੁਹੱਬਤ, ਤੁਹਾਡੀ ਭਗਤੀ, ਤੁਹਾਡੇ ਪਿਆਰ ਦੇ ਕਾਬਿਲ ਨਹੀਂ ਹੈ। ਹਰ ਇੱਕ ਨੇ ਤੁਹਾਡਾ ਸਾਥ ਛੱਡ ਦੇਣਾ ਹੈ। ਸੋ ਜਿਹੜਾ ਆਪਣਾ ਹੈ ਉਹਨੂੰ ਆਪਣਾ ਬਣਾਉਣਾ ਚਾਹੀਦਾ ਹੈ। ਜਿਹੜੇ ਆਪਣੇ ਬਣ ਨਹੀਂ ਸਕਦੇ, ਉਹਨਾਂ ਨੂੰ ਬਣਾਉਣ ਦਾ ਆਪਣਾ ਫਾਇਦਾ ਵੀ ਕੀ ਹੈ। ਇਸ ਵਾਸਤੇ ਗੁਰੂ ਨਾਨਕ ਸਾਹਿਬ ਸਾਨੂੰ ਸੁੱਤਿਆਂ ਹੋਇਆਂ ਨੂੰ ਜਗਾਉਂਦੇ ਹਨ ਕਿ ਇਹਨਾਂ ਚੋਂ ਮੋਹ ਕੱਢੋ, ਇਹਨਾਂ ਚੋਂ ਪਿਆਰ ਕੱਢੋ, ਉਸ ਮਾਲਕ ਦੀ ਭਗਤੀ ਰੱਖੋ, ਮਾਲਕ ਨਾਲ ਪਿਆਰ ਪਾਓ। ਪੌਣ ਪਾਣੀ ਬੈ ਸੰਤਰ ਰੋਗੀ, ਰੋਗੀ ਧਰਤ ਸਭੋਗੀ। ਮਾਤ ਪਿਤਾ ਮਾਇਆ ਦੇਹ ਸੈ ਰੋਗੀ, ਰੋਗੀ ਕੁਟੰਬ ਸੰਜੋਗੀ। रोगी ब्रह्मा विष्णु सरुद्रा, रोगी सगल संसारा। ਹੁਣ ਸਾਡੇ ਦੇਵੀ ਦੇਵਤਿਆਂ ਦੀ ਤਰਫ ਆਉਂਦੇ ਹਨ, ਬ੍ਰਹਮਾ ਵਿਸ਼ਨੂੰ ਮਹੇਸ਼, ਜਿਹੜੇ ਦੁਨੀਆ ਨੂੰ ਪੈਦਾ ਕਰਦੇ ਹਨ, ਦੁਨੀਆ ਦੀ ਪਰਵਰਿਸ਼ ਕਰਦੇ ਹਨ, ਦੁਨੀਆ ਨੂੰ ਨਾਸ਼ ਕਰ ਦਿੰਦੇ ਹਨ। ਗੁਰੂ ਸਾਹਿਬ ਕਹਿੰਦੇ, ਇਹਨਾਂ ਨੇ ਵੀ ਨਾਸ਼ ਹੋ ਜਾਣਾ ਹੈ, ਇਹਨਾਂ ਨੇ ਵੀ ਫਨਾਹ ਹੋ ਜਾਣਾ ਹੈ। ਇਹ ਵੀ ਤੁਹਾਡੇ ਭਗਤੀ ਦੇ ਕਾਬਿਲ ਨਹੀਂ ਹਨ, ਇਹ ਵੀ ਤੁਹਾਡੇ ਪੂਜਾ ਦੇ ਕਾਬਿਲ ਨਹੀਂ ਹਨ। ਰੋਗੀ ਸਗਲ ਸੰਸਾਰਾ, ਸਾਰੀ ਦੁਨੀਆ ਨੇ ਨਾਸ਼ ਹੋ ਜਾਣਾ ਹੈ, ਸਭ ਦੁਨੀਆ ਨੇ ਫਨਾਹ ਹੋ ਜਾਣਾ ਹੈ। ਇਸੇ ਵਾਸਤੇ ਆਪ ਕਹਿੰਦੇ, ਹਰ ਬਿਨ ਸਭ ਕੁਛ ਮੈਲਾ ਸੰਤੋ।
ਮਾਲਿਕ ਦੇ ਬਗੈਰ ਸਭ ਮੈਲ ਹੈ, ਸਭ ਕੂੜ ਹੈ, ਸਭ ਰੋਗੀ ਹੈ, ਸਭ ਨੇ ਨਾਸ਼ ਹੋ ਜਾਣਾ ਹੈ। ਸਿਰਫ ਇੱਕ ਪਰਮਾਤਮਾ ਹੈ ਜਿਹੜਾ ਕਦੇ ਨਾਸ਼ ਔਰ ਫਨਾ ਨਹੀਂ ਹੁੰਦਾ। ਇਸੇ ਵਾਸਤੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਵਿੱਚ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਗੁਰੂ ਸਾਹਿਬ ਕਹਿੰਦੇ ਸਾਡੇ ਤਜਰਬੇ ਦੇ ਅੰਦਰ ਸਰਚ ਕਰਦੇ ਕਰਦੇ ਇੱਕ ਐਸੀ ਚੀਜ਼ ਆਈ ਹੈ ਜਿਹੜੀ ਆਦ ਜੁਗਾਦ ਤੋਂ ਸੱਚ ਚਲੀ ਆ ਰਹੀ ਹੈ। ਸੱਚ ਦਾ ਮਤਲਬ ਜਿਹੜੀ ਕਦੇ ਨਾਸ਼ ਨਹੀਂ ਹੁੰਦੀ, ਕਦੇ ਫਨਾ ਨਹੀਂ ਹੁੰਦੀ, ਉਹ ਸਿਰਫ ਇੱਕ ਹੈ ਜਿਹੜੀ ਸਭ ਤੋਂ ਪਹਿਲਾਂ ਸੀ, ਹੁਣ ਵੀ ਹੈ, ਸਤਜੁਗ ਵਿੱਚ ਵੀ ਸੀ, ਤ੍ਰੇਤਰ ਦੁਆਪਰ ਵਿੱਚ ਵੀ ਸੀ, ਔਰ ਜਿਹਨੇ ਹਮੇਸ਼ਾ ਰਹਿਣਾ ਹੈ ਉਹ ਸਿਰਫ ਇੱਕ ਪਰਮਾਤਮਾ ਹੈ। ਬਾਕੀ ਸਭ ਨੇ ਨਾਸ਼ ਹੋ ਜਾਣਾ ਹੈ, ਬਾਕੀ ਸਭ ਨੇ ਫਨਾ ਹੋ ਜਾਣਾ ਹੈ। रोगी ब्रह्मा विष्णु सरुद्रा, रोगी सगल संसारा, हर पद चीन भय से मुक्ते, गुर का शब्द विचारा, रोगी सात समुद्र से नदियां, खंड पताल से रोग भरे, हर के लोक से साच सोहेले, सर्वी थाई नदर करे। ਗੁਰੂ ਸਾਹਿਬ ਡਿਟੇਲ ਦੇ ਵਿੱਚ ਸਮਝਾਉਂਦੇ ਹਨ, ਸਾਡੇ 7 ਸਮੁੰਦਰ ਹਨ, ਨਦੀਆਂ ਵਗੈਰਾ ਹਨ, ਜੋ ਕੁਝ ਉਹਨਾਂ ਦੇ ਅੰਦਰ ਹੁੰਦਾ ਹੈ ਉਹਨਾਂ ਨੇ ਵੀ ਨਾਸ਼ ਔਰ ਫਨਾ ਹੋ ਜਾਣਾ ਹੈ। ਲੇਕਿਨ ਜਿਨ੍ਹਾਂ ਤੇ ਮਾਲਕ ਦੀ ਦਇਆ ਮਿਹਰ ਬਖਸ਼ਿਸ਼ ਹੋ ਗਈ ਹੈ ਕਿ ਗੁਰਮੁਖਾਂ ਦੇ ਜ਼ਰੀਏ ਖਿਆਲ ਸ਼ਬਦ ਔਰ ਨਾਮ ਦੇ ਨਾਲ ਜੁੜ ਗਿਆ ਹੈ, ਉਹਨਾਂ ਤੇ ਮਾਲਕ ਦੀ ਦਇਆ ਮਿਹਰ ਹੋ ਚੁੱਕੀ ਹੈ। ਉਹ ਕਦੇ ਨਾਸ਼ ਨਹੀਂ ਹੁੰਦੇ, ਕਦੇ ਫਨਾ ਨਹੀਂ ਹੁੰਦੇ। ਆਪ ਦੇ ਸਮਝਾਉਣ ਦਾ ਮਤਲਬ ਹੈ ਕਿ ਜੋ ਸ਼ਬਦ ਦੇ ਨਾਲ ਜੁੜ ਗਿਆ, ਜੋ ਨਾਮ ਦੇ ਨਾਲ ਜੁੜ ਗਿਆ, ਉਹ ਉਹਨਾਂ ਦਾ ਹੀ ਮਰਨ ਜੰਮਣ ਦੀਆਂ ਦੁੱਖਾਂ ਤੋਂ ਛੁਟਕਾਰਾ ਹੁੰਦਾ ਹੈ। ਬਾਕੀ ਸਭ ਮਰਨ ਜੰਮਣ ਦੀਆਂ ਦੁੱਖਾਂ ਵਿੱਚ ਫਸੇ ਹੋਏ ਹਨ। रोगी सात समुद्र से नदियां, खंड पताल से रोग भरे, हर के लोक से साच सुहेले, सर्वी थाई नदर करे, रोगी खट दर्शन पेख तारी, नाना हठी अनेका, वेद कतेब करह क्या बपुरे, नह बूझे एक एका। ਹੁਣ ਗੁਰੂ ਸਾਹਿਬ ਭੇਖ ਦੀ ਤਰਫ ਆਉਂਦੇ ਹਨ। ਜਿਹੜੇ ਲੋਕ ਪੁੱਤਰਾਂ ਧੀਆਂ ਨੂੰ ਤਿਆਗ ਕੇ ਜੰਗਲਾਂ ਪਹਾੜਾਂ ਵਿੱਚ ਛੁਪ ਕੇ ਬੈਠ ਜਾਂਦੇ ਹਨ, ਕੋਈ ਜਿਸਮ ਤੇ ਪਬੂਤ ਲਗਾ ਲੈਂਦਾ ਹੈ, ਕੋਈ ਕੰਨ ਪੜਵਾ ਲੈਂਦਾ ਹੈ, ਕੋਈ ਜਟਾਂ ਰੱਖ ਲੈਂਦਾ ਹੈ, ਜਾਂ ਕੋਈ ਇੱਕ ਟੰਗ ਤੇ ਭਾਰ ਖੜਾ ਹੋ ਜਾਂਦਾ ਹੈ, ਕੋਈ ਹੱਥ ਉੱਚਾ ਕਰੀ ਬੈਠਾ ਹੈ, ਕੋਈ ਪਾਣੀ ਅੰਦਰ ਲੱਤ ਲਈ ਬੈਠਾ ਹੈ, ਕੋਈ ਕੰਡਿਆਂ ਦਾ ਵਿਛੌਣਾ ਬਣਾਈ ਬੈਠਾ ਹੈ, ਕਰੋੜਾਂ ਦਾ ਵਿਛੌਣਾ ਬਾਈ ਬੈਠਾ ਹੈ। ਗੁਰੂ ਸਾਹਿਬ ਕਹਿੰਦੇ ਇਸ ਭੇਖ ਦਾ ਕੋਈ ਫਾਇਦਾ ਨਹੀਂ ਹੈ। ਮਨ ਵਿੱਚ ਉਹ ਖਾਸ਼ਾ ਰਹਿੰਦੀਆਂ ਹਨ, ਉਹ ਤ੍ਰਿਸ਼ਨਾ ਰਹਿੰਦੀਆਂ ਹਨ। ਭੇਖ ਦੇ ਅੰਦਰ ਮੁਕਤੀ ਨਹੀਂ ਹੈ। ਮੁਕਤੀ ਤਾਂ ਮਨ ਨੂੰ ਅਸੀਂ ਦੁਨੀਆ ਵਿੱਚੋਂ ਕੱਢਣਾ ਹੈ, ਜਿਸਮ ਨੂੰ ਦੁਨੀਆ ਚੋਂ ਕੱਢਣ ਦਾ ਕੋਈ ਫਾਇਦਾ ਨਹੀਂ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਨਾਮ ਰਤੇ ਪਰਮਹੰਸ ਬੈਰਾਗੀ ਨਿਜ ਕਰ ਤਾੜੀ ਲਾਈ ਹੈ। ਜਿਹੜੇ ਘਰ-ਬਾਰ ਵਿੱਚ ਰਹਿੰਦੇ ਹੋਏ ਨਾਮ ਦੀ ਕਮਾਈ ਕਰਕੇ ਮਾਲਕ ਦੇ ਭਗਤੀ ਔਰ ਪਿਆਰ ਦੇ ਰੰਗ ਵਿੱਚ ਰੰਗੇ ਜਾਂਦੇ ਹਨ, ਉਹ ਘਰ-ਬਾਰ ਵਿੱਚ ਰਹਿੰਦੇ ਹੀ ਪਰਮਹੰਸ ਬੈਰਾਗੀ ਬਣ ਜਾਂਦੇ ਹਨ। ਇਸ ਵਾਸਤੇ ਕਹਿੰਦੇ ਹਨ, ਕਿਤਾਬਾਂ ਦੇ ਪੜ੍ਹਨ ਪੜ੍ਹਾਉਣ ਦੇ ਅੰਦਰ ਵੀ ਮੁਕਤੀ ਨਹੀਂ ਹੈ। ਜੋ ਕੁਝ ਪੜ੍ਹਦੇ ਹੋ ਉਸ ਦੇ ਉੱਤੇ ਅਮਲ ਕਰਨ ਦੇ ਉੱਤੇ ਮੁਕਤੀ ਹੈ।
ਸਾਡੀਆਂ ਧਰਮ ਪੁਸਤਕਾਂ ਕਿਆ ਚੀਜ਼ਾਂ ਹਨ। ਰਿਸ਼ੀਆਂ ਮੁਨੀਆਂ ਨੇ, ਗੁਰੂ ਸਾਹਿਬਾਨ ਨੇ, ਸੰਤਾਂ ਮਹਾਤਮਾ ਨੇ, ਮਾਲਕ ਦੇ ਭਗਤਾਂ ਔਰ ਪਿਆਰਿਆਂ ਨੇ ਮਿਹਨਤਾਂ ਕੀਤੀਆਂ, ਮਾਲਕ ਨਾਲ ਵਸਾਲ ਕੀਤਾ। ਜੋ ਜੋ ਨਜ਼ਾਰੇ ਉਹਨਾਂ ਨੇ ਅੰਦਰ ਦੇਖੇ, ਜੋ ਜੋ ਰੁਕਾਵਟਾਂ ਉਹਨਾਂ ਨੂੰ ਰਸਤੇ ਵਿੱਚ ਪੇਸ਼ ਆਈਆਂ, ਉਹਨਾਂ ਨੇ ਸਾਡੇ ਫਾਇਦੇ ਔਰ ਗਾਈਡੈਂਸ ਵਾਸਤੇ ਸਭ ਜ਼ਿਕਰ ਉਹਨਾਂ ਧਰਮ ਪੁਸਤਕਾਂ ਵਿੱਚ ਕਰ ਦਿੱਤਾ। ਉਹਨਾਂ ਨੂੰ ਪੜ੍ਹਨ ਦੇ ਨਾਲ ਉਹਨਾਂ ਦੇ ਰਸਤੇ ਦੀਆਂ ਰੁਕਾਵਟਾਂ ਦਾ ਪਤਾ ਲੱਗਦਾ ਹੈ, ਉਹਨਾਂ ਰੁਕਾਵਟਾਂ ਨੂੰ ਦੂਰ ਕਰਨ ਦਾ ਤਰੀਕਾ ਔਰ ਸਾਧਨ ਪਤਾ ਲੱਗਦਾ ਹੈ। ਲੇਕਿਨ ਉਹ ਨਜ਼ਾਰੇ ਤਾਂ ਪੜ੍ਹਨ ਦੇ ਨਾਲ ਸਾਨੂੰ ਆਪਣੇ ਅੰਦਰੋਂ ਨਜ਼ਰ ਨਹੀਂ ਆਉਂਦੇ। ਜਿਤਨਾ ਚਿਰ ਉਹਨਾਂ ਦੇ ਸਮਝਾਉਣ ਦੇ ਮੁਤਾਬਕ ਅਸੀਂ ਉਹ ਰੁਕਾਵਟਾਂ ਨੂੰ ਰਸਤੇ 'ਚੋਂ ਦੂਰ ਨਹੀਂ ਕਰਾਂਗੇ, ਅਸੀਂ ਅੰਦਰੋਂ ਨਜ਼ਾਰੇ ਕਿਸ ਤਰ੍ਹਾਂ ਦੇਖ ਸਕਦੇ ਹਾਂ। ਸੋ ਅਮਲ ਕਰਨਾ ਜ਼ਰੂਰੀ ਹੈ। ਪੜ੍ਹਨ ਦੇ ਅੰਦਰ ਮੁਕਤੀ ਨਹੀਂ ਹੈ, ਜੋ ਪੜ੍ਹਿਆ ਹੈ ਉਹਦੇ 'ਤੇ ਅਮਲ ਕਰਨਾ ਜ਼ਰੂਰੀ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੇ ਆਰਜਾ, ਪੜ੍ਹੀਏ ਜੇਤੇ ਸਵਾਸ, ਨਾਨਕ ਲੇਖੇ ਇੱਕ ਗੱਲ ਹਰ ਹਉਮੈ ਚੱਖਣ ਚਾ। ਤੁਸੀਂ ਸਾਰਾ ਦਿਨ ਪੜ੍ਹੋ, ਸਾਰਾ ਮਹੀਨਾ ਪੜ੍ਹੋ, ਸਾਰੀ ਜ਼ਿੰਦਗੀ ਪੜ੍ਹੋ, ਸਵਾਸ ਸਵਾਸ ਨਾਲ ਪੜ੍ਹੋ, ਤੁਹਾਡੇ ਲੇਖੇ ਵੀ ਤਾਂ ਇੱਕੋ ਚੀਜ਼ ਲੱਗਣੀ ਹੈ ਜਿਹੜੀ ਸੁਰਤ ਅੰਦਰੋਂ ਸ਼ਬਦ ਨੂੰ ਪਕੜਦੀ ਹੈ। ਅਗਰ ਸੁਰਤ ਹੀ ਅੰਦਰੋਂ ਸ਼ਬਦ ਨੂੰ ਨਹੀਂ ਪਕੜਦੀ, ਤੁਹਾਡਾ ਸਾਰਾ ਪੜ੍ਹਨਾ ਪੜ੍ਹਾਉਣਾ ਫਜ਼ੂਲ ਚਲੇ ਜਾਂਦਾ ਹੈ। ਜਿਸ ਤਰ੍ਹਾਂ ਸਵਾਮੀ ਜੀ ਕਹਿੰਦੇ, ਅਗਰ ਤੁਸੀਂ ਪਾਣੀ ਅੰਦਰ ਬੰਧਾਣੀ ਪਾ ਕੇ ਬੈਠ ਜਾਵੋਗੇ, ਸਾਰੀ ਉਮਰ ਰਿੜਕਦੇ ਰਹੋ, ਕੁਛ ਨਹੀਂ ਨਿਕਲਣਾ। ਅਗਰ ਤੁਸੀਂ ਦੁੱਧ ਨੂੰ ਰਿੜਕੋਗੇ, ਤੁਹਾਨੂੰ ਮੱਖਣ ਮਿਲੇਗਾ। ਸੋ ਪੜ੍ਹਨ ਦੇ ਅੰਦਰ ਮੁਕਤੀ ਨਹੀਂ ਮਿਲਦੀ, ਜੋ ਕੁਝ ਪੜ੍ਹਦੇ ਹੋ ਉਸ ਦੇ ਉੱਤੇ ਅਮਲ ਕਰਨ ਦੇ ਉੱਤੇ ਮੁਕਤੀ ਮਿਲਣੀ ਹੈ। ਰੋਗੀ ਖਟ ਦਰਸ਼ਨ ਭੇਖ ਤਾਰੀ, ਨਾਨਾ ਹਠੀ ਅਨੇਕਾ, वेद कतेब करह कह बपरे, नह बूझे एक का, मिठ रस खाए सो रोग भरी जय, कंद मूल सुख नाही, नाम विसार चल है अन मार्ग, अंत काल पछताई। ਹੁਣ ਆਪ ਕਹਿੰਦੇ, ਆਮ ਅਸੀਂ ਪਿੰਡ ਪੜਾਉਂਦੇ ਹਾਂ, ਪੰਡਤਾਂ ਵਗੈਰਾ ਨੂੰ ਬੁਲਾਉਂਦੇ ਹਾਂ, ਪਾਈਆਂ ਵਗੈਰਾ ਨੂੰ ਬੁਲਾਉਂਦੇ ਹਾਂ, ਜਿਹੜੇ ਲੋਕ ਗੁਜ਼ਰ ਜਾਂਦੇ ਹਨ ਉਹਨਾਂ ਦੀ ਯਾਦ ਵਿੱਚ ਉਹਨਾਂ ਨੂੰ ਖਾਣੇ ਵਗੈਰਾ ਬੁਲਾਉਂਦੇ ਹਾਂ, ਬਿਸਤਰੇ ਦਿੰਦੇ ਹਾਂ, ਕੱਪੜੇ ਦਿੰਦੇ ਹਾਂ, ਤਾਂ ਕਿ ਉਹਨਾਂ ਤੱਕ ਪਹੁੰਚ ਜਾਣ। ਕਹਿੰਦੇ ਇਸ ਤਰ੍ਹਾਂ ਉਹਨਾਂ ਦੀਆਂ ਮੁਕਤੀਆਂ ਨਹੀਂ ਹੋ ਸਕਦੀਆਂ। ਭੁੱਖੇ ਰਹਿਣ ਦੇ ਨਾਲ ਵੀ ਮੁਕਤੀ ਨਹੀਂ ਹੋ ਸਕਦੀ। ਨਾ ਕੰਧ ਮੂੰਹ ਆਪਣਾ ਘਾਸ ਫੂਸ ਵਗੈਰਾ ਖਾ ਕੇ ਗੁਜ਼ਾਰਾ ਕਰਨ ਦੇ ਅੰਦਰ ਵੀ ਮੁਕਤੀ ਨਹੀਂ ਹੈ। ਉਪਵਾਸ ਵਗੈਰਾ ਰੱਖਣ ਦੇ ਅੰਦਰ ਵੀ ਮੁਕਤੀ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਕਿ ਨਾਮ ਵਸਾਰ ਚਲਨ ਮਾਰਗ, ਅੰਤ ਗਿਆ ਪਛਤਾਈ। ਨਾਮ ਦੀ ਕਮਾਈ ਕਰਨ ਦਾ ਤਰੀਕਾ ਛੱਡ ਕੇ ਜਿਹੜੇ ਵੀ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਮੌਤ ਦੇ ਵੇਲੇ ਪਛਤਾਉਣਾ ਪਵੇਗਾ। ਐਵੇਂ ਤੁਸੀਂ ਕੀਮਤੀ ਜ਼ਿੰਦਗੀ ਦੇ ਵਕਤ ਨੂੰ ਜ਼ਾਇਆ ਕਰ ਦਿੱਤਾ। ਗੁਰੂ ਸਾਹਿਬ ਦੇ ਕਹਿਣ ਦਾ ਮਤਲਬ ਹੈ, ਇਹਨਾਂ ਬਾਹਰਮੁਖੀ ਸਾਧਨਾਂ ਦੇ ਅੰਦਰੋਂ ਕਦੇ ਵੀ ਤੁਸੀਂ ਮੁਕਤੀ ਨਹੀਂ ਹਾਸਲ ਕਰ ਸਕਦੇ। ਤੁਹਾਨੂੰ ਪਤਾ ਹੈ, ਗੁਰੂ ਨਾਨਕ ਸਾਹਿਬ ਜਦੋਂ ਹਰਿਦੁਆਰ ਗਏ ਹਨ, ਲੋਕ ਸੂਰਜ ਨੂੰ ਪਾਣੀ ਦੇ ਰਹੇ ਸੀਗੇ। ਆਪ ਨੇ ਸੂਰਜ ਵੱਲ ਪਿੱਠ ਕਰਕੇ ਦੂਸਰੀ ਤਰਫ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਲੋਕਾਂ ਨੇ ਕਿਹਾ, ਤੇਰੀ ਮੱਤ ਨੂੰ ਕੀ ਹੋ ਗਿਆ? ਸੂਰਜ ਕਿਸ ਤਰਫ ਹੈ, ਤੂੰ ਕਿਹੜੀ ਤਰਫ ਪਾਣੀ ਦੇ ਰਿਹਾ ਹੈ? ਕਹਿੰਦੇ, ਮੇਰੇ ਕਰਤਾਰਪੁਰ ਗਾਉਂ ਦੇ ਵਿੱਚ ਖੇਤ ਸੁੱਕ ਰਹੇ ਹਨ, ਖੇਤੀ ਮੇਰੀ, ਮੈਂ 200-250 ਮੀਲ ਦੂਰੋਂ ਨੂੰ ਪਾਣੀ ਦੇ ਰਿਹਾ ਹਾਂ। ਉਹਨਾਂ ਨੇ ਕਿਹਾ, ਏਡੀ ਦੂਰ ਪਾਣੀ ਕਿਸ ਤਰ੍ਹਾਂ ਪਹੁੰਚ ਜਾਵੇਗਾ? ਕਹਿੰਦੇ, ਤੁਹਾਡਾ ਜੇ ਸੂਰਜ ਤੇ ਪਾਣੀ ਪਹੁੰਚ ਸਕਦਾ ਹੈ ਤਾਂ ਮੇਰਾ ਖੇਤਾਂ ਤੇ ਵੀ ਪਾਣੀ ਪਹੁੰਚ ਜਾਵੇਗਾ। ਸੋ ਮਹਾਤਮਾ ਦੇ ਸਮਝਾਉਣ ਦੇ ਤਰੀਕੇ ਹਨ। ਇਹ ਜੋ ਕੁਝ ਅਸੀਂ ਪੰਡਤਾਂ ਭਾਈਆਂ ਨੂੰ ਦਿੰਦੇ ਹਾਂ, ਜੇ ਇਹ ਚੀਜ਼ਾਂ ਪਹੁੰਚ ਸਕਦੀਆਂ ਹੁੰਦੀਆਂ ਤੇ ਇਸ ਤੋਂ ਸਸਤਾ ਮੁਕਤੀ ਦਾ ਸੌਦਾ ਹੋਰ ਕੀ ਹੋ ਸਕਦਾ ਹੈ। ਅਸੀਂ ਭੋਗ ਪਵਾ ਛੱਡਦੇ ਹਾਂ, ਪੁੰਨ ਦਾਨ ਕਰ ਛੱਡਦੇ ਹਾਂ, ਚੀਜ਼ਾਂ ਦੇ ਛੱਡਦੇ ਹਾਂ, ਮਨ ਵਿੱਚ ਤਸੱਲੀ ਹੋ ਜਾਂਦੀ ਹੈ ਔਰ ਰੂਹ ਸਿੱਧੀ ਸੱਚਖੰਡ ਚਲੀ ਗਈ ਹੋਵੇਗੀ। ਇਹ ਮੁਕਤੀ ਇੰਨੀ ਸਸਤੀ ਨਹੀਂ, ਸਾਨੂੰ ਜੀਂਦੇ ਜੀ ਹਾਸਲ ਕਰਨੀ ਪੈਂਦੀ ਹੈ। ਇਸ ਵਾਸਤੇ ਗੁਰੂ ਨਾਨਕ ਸਾਹਿਬ ਹਰ ਕਿਸਮ ਦੇ ਵਹਿਮਾਂ ਭਰਮਾਂ ਸੰਕਲਪਾਂ ਚੋਂ ਸਾਨੂੰ ਖਿਆਲ ਕੱਢਦੇ ਹਨ ਕਿ ਅੱਛੀ ਤਰ੍ਹਾਂ ਇਸ ਚੀਜ਼ ਨੂੰ ਮਨ ਵਿੱਚ ਬਿਠਾ ਲਓ
ਕਿ ਜੋ ਕੁਝ ਤੁਹਾਨੂੰ ਮਿਲਣਾ ਹੈ ਸਿਰਫ ਸ਼ਬਦ ਦੀ ਕਮਾਈ ਤੋਂ ਮਿਲਣਾ ਹੈ, ਨਾਮ ਦੀ ਕਮਾਈ ਤੋਂ ਮਿਲਣਾ ਹੈ। ਤੁਸੀਂ ਭਾਵੇਂ ਸੋਨੇ ਦਾ ਕਿਲਾ ਦਾਨ ਕਰ ਦਿਓ, ਗੁਰੂ ਨਾਨਕ ਸਾਹਿਬ ਨੇ ਕਿਹਾ, ਤਾਂ ਵੀ ਮੁਕਤੀ ਨਹੀਂ ਹੈ। ਹੱਡੀਆਂ ਦਾ ਬਰਫਾਂ ਵਿੱਚ ਜਾ ਕੇ ਢੇਰ ਬਣ ਜਾਵੋ ਤਾਂ ਵੀ ਮੁਕਤੀ ਨਹੀਂ ਹੈ। ਬਨਾਰਸ ਵਿੱਚ ਜਾ ਕੇ ਆਰੇ ਨਾਲ ਚਲਵਾ ਲਓ ਤਾਂ ਵੀ ਮੁਕਤੀ ਨਹੀਂ ਹੈ। 24 ਘੰਟੇ ਹਵਨ ਕਰਦੇ ਰਹੋ, ਜਿਸਮ ਦੇ ਛੋਟੇ ਛੋਟੇ ਟੁਕੜੇ ਕਰਕੇ ਤੁਸੀਂ ਆਪਣੇ ਆਪ ਨੂੰ ਜਾਲ ਲਵੋ ਸਮੱਗਰੀ ਦੀ ਬਜਾਏ, ਤਾਂ ਵੀ ਤੁਹਾਨੂੰ ਮੁਕਤੀ ਨਹੀਂ ਮਿਲ ਸਕਦੀ। ਗੁਰੂ ਸਾਹਿਬ ਕਹਿੰਦੇ ਅਗਰ ਮੁਕਤੀ ਹੈ ਤਾਂ ਸਿਰਫ ਸ਼ਬਦ ਦੀ ਕਮਾਈ ਵਿੱਚ ਹੈ, ਨਾਮ ਦੀ ਕਮਾਈ ਵਿੱਚ ਹੈ। ਨਾਮੇ ਤੁਲ ਨਾ ਪੁੱਜੀ ਸਭ ਡਿੱਠੀ ਠੋਕ ਵਜਾਏ। ਇਹ ਗੁਰੂ ਨਾਨਕ ਸਾਹਿਬ ਦੇ ਬਚਨ ਹੈ ਕਿ ਮੈਂ ਕੁਝ ਸੁਣੀਆਂ ਸੁਣਾਈਆਂ ਪੜ੍ਹੀਆਂ ਪੜ੍ਹਾਈਆਂ ਗੱਲਾਂ ਕਹਿਣ ਨਹੀਂ ਆਇਆ, ਤੁਹਾਨੂੰ ਜ਼ਾਤੀ ਤਜਰਬਾ ਦੱਸਣ ਵਾਸਤੇ ਆਇਆ ਹਾਂ ਕਿ ਕੋਈ ਚੀਜ਼ ਕਦੇ ਨਾਮ ਭਗਤੀ ਦਾ ਮੁਕਾਬਲਾ ਨਹੀਂ ਕਰ ਸਕਦੀ। ਇਸੇ ਵਾਸਤੇ ਬਾਣੀ ਵਿੱਚ ਲਿਖਦੇ ਹਨ ਕਿ ਬਿਨ ਨਾਮੇ ਹੋਰ ਕੂਝ ਨਾ ਹੋਈ ਪਰਮ ਪੁੱਲੀ ਲੋਕਾਈ। ਅੱਛੀ ਤਰ੍ਹਾਂ ਮਨ ਵਿੱਚ ਬਿਠਾ ਲਓ ਕਿ ਨਾਮ ਦੀ ਕਮਾਈ ਤੋਂ ਬਗੈਰ ਮਾਲਿਕ ਦੀ ਕੋਈ ਭਗਤੀ ਹੀ ਨਹੀਂ ਹੈ, ਮਾਲਿਕ ਦੀ ਕੋਈ ਪੂਜਾ ਹੀ ਨਹੀਂ ਹੈ। ਇਸ ਵਾਸਤੇ ਕਹਿੰਦੇ ਬਿਨ ਨਾਮੇ ਕੋ ਸੰਗ ਨਾ ਸਾਥੀ, ਮੁਕਤੇ ਨਾਮ ਤੇ ਆਵਣਿਆ। ਕਿਸੇ ਚੀਜ਼ ਨੇ ਦੁਨੀਆ 'ਚ ਤੁਹਾਡੇ ਨਾਲ ਨਹੀਂ ਜਾਣਾ। ਅਗਰ ਮੁਕਤੀ ਹੈ ਤਾਂ ਸ਼ਬਦ ਦੀ ਕਮਾਈ ਤੇ ਨਾਮ ਦੀ ਕਮਾਈ ਤੇ। ਬਿਨ ਨਾਮੇ ਦਰ ਟੋਈ ਨਾਹੀ ਤਾਂ ਜਮ ਕਰੇ ਖੁਆਰੀ। ਨਾਮ ਦੀ ਕਮਾਈ ਤੋਂ ਬਗੈਰ ਤੁਸੀਂ ਕਦੇ ਮਾਲਕ ਦੇ ਘਰ ਨਹੀਂ ਪਹੁੰਚ ਸਕਦੇ, ਜਮਦੂਤਾਂ ਦੇ ਹੱਥੋਂ ਤੁਹਾਨੂੰ ਖਰਾਬ ਹੋਣਾ ਪਵੇਗਾ। ਇਸੇ ਵਾਸਤੇ ਪਹਿਲੀ ਪਾਤਸ਼ਾਹੀ ਨੇ ਕਿਹਾ ਸੀ, ਨਾਨਕ ਨਾਮ ਨਾ ਵਿਸਰੇ ਛੂਟੇ ਸ਼ਬਦ ਕਮਾਏ। ਭਰਾਵਾ ਅੱਛੀ ਤਰ੍ਹਾਂ ਮਨ ਵਿੱਚ ਇਸ ਚੀਜ਼ ਨੂੰ ਗੰਢ ਦੇ ਕੇ ਬੈਠ ਕਿ ਨਾਮ ਨੂੰ ਤਾਂ ਕਦੇ ਸੁਪਨੇ ਅੰਦਰ ਵੀ ਭੁੱਲਣ ਦੀ ਕੋਸ਼ਿਸ਼ ਨਾ ਕਰੀ। ਜਦੋਂ ਵੀ ਤੂੰ ਦੇਹ ਦੀਆਂ ਬੰਧਨਾਂ ਤੋਂ ਛੁਟਕਾਰਾ ਹਾਸਲ ਕਰੇਗਾ, ਕੇਵਲ ਸ਼ਬਦ ਦੀ ਕਮਾਈ ਕਰਕੇ, ਕੇਵਲ ਨਾਮ ਦੀ ਕਮਾਈ ਕਰਕੇ। ਸੋ ਗੁਰੂ ਘਰ ਨੇ ਤਾਂ ਸਾਨੂੰ ਬਾਹਰ ਮੁਖੀ ਸਾਧਨਾ ਚੋਂ, ਕਰਮ ਕਾਂਡ ਚੋਂ, ਇਹਨਾਂ ਚੀਜ਼ਾਂ ਚੋਂ ਕੱਢ ਕੇ ਸਿਰਫ ਸਾਡੇ ਖਿਆਲ ਨੂੰ ਸ਼ਬਦ ਦੇ ਨਾਲ ਹੀ ਜੋੜਿਆ ਹੈ, ਨਾਮ ਦੇ ਨਾਲ ਹੀ ਜੋੜਿਆ ਹੈ। ਮਿੱਠ ਰਸ ਖਾਏ ਸੋ ਰੋਗ ਭਰੀ ਜੈ, ਕੰਦ ਮੂਲ ਸੁਖ ਨਾਹੀ। ਨਾਮ ਵਿਸਾਰ ਚਲਹਿ ਅਨ ਮਾਰਗ, ਅੰਤ ਕਾਲ ਪਛਤਾਈ। ਤੀਰਥ ਭਰਮੈ ਰੋਗ ਨਾ ਛੂਟਸ, ਪੜਿਆ ਬਾਦ ਵਿਵਾਦ ਭਇਆ। ਦੁਬਿਧਾ ਰੋਗ ਸੋ ਅਧਕ ਵਡੇਰਾ, ਮਾਇਆ ਕਾ मोहताज भया। ਹਿੰਦੁਸਤਾਨ ਦੇ ਅੰਦਰ 68 ਮਸ਼ਹੂਰ ਤੀਰਥ ਹਨ। ਗੁਰੂ ਸਾਹਿਬ ਸਾਡੇ ਤੀਰਥਾਂ ਵੱਲ ਆਉਂਦੇ ਹਨ ਕਿ ਤੁਸੀਂ ਸਾਰੇ ਤੀਰਥਾਂ ਦੀ ਯਾਤਰਾ ਕਰ ਲਵੋ ਤਾਂ ਵੀ ਤੁਸੀਂ ਮੁਕਤੀ ਹਾਸਲ ਨਹੀਂ ਕਰ ਸਕੋਗੇ। ਆਪ ਦੇ ਕਹਿਣ ਦਾ ਮਤਲਬ ਕਿ ਹੋਰ ਕੋਈ ਤਰੀਕਾ ਹੀ ਨਹੀਂ ਹੈ, ਹੋਰ ਕੋਈ ਸਾਧਨ ਹੀ ਨਹੀਂ ਹੈ। ਇਹ ਤੀਰਥ ਤਾਂ ਸੰਤਾਂ ਮਹਾਤਮਾ ਨੇ ਬਣਾਏ ਹਨ, ਤੀਰਥਾਂ ਨੇ ਕਦੇ ਸੰਤ ਮਹਾਤਮਾ ਨਹੀਂ ਬਣਾਏ। ਇਹ ਤੀਰਥ ਕਿਸ ਤਰ੍ਹਾਂ ਬਣਦੇ ਹਨ? ਜਿੱਥੇ ਵੀ ਸੰਤ ਮਹਾਤਮਾ ਬੈਠ ਕੇ ਨਾਮ ਦਾ ਪ੍ਰਚਾਰ ਕਰਦੇ ਹਨ, ਮਾਲਕ ਦੀ ਭਗਤੀ ਕਰਦੇ ਹਨ, ਉਹ ਜਗ੍ਹਾ ਸਾਡੇ ਵਾਸਤੇ ਅੱਜ ਤੀਰਥ ਬਣ ਗਏ ਹਨ। ਤੁਸੀਂ ਅੱਜ ਕੱਲ੍ਹ ਤੀਰਥਾਂ ਦੀ ਜਾ ਕੇ ਹਾਲਤ ਦੇਖ ਲਵੋ, ਜਾਂ ਤਾਂ ਗਵਰਨਮੈਂਟ ਦੇ ਪਬਲਿਸਿਟੀ, ਉੱਥੇ ਪਬਲਿਸਿਟੀ ਪਲੇਟਫਾਰਮ ਲੱਗੇ ਹੋਏ ਹਨ, ਜਾਂ ਮਵੈਸ਼ੀਆਂ ਦੇ ਮੇਲੇ ਲੱਗੇ, ਮਵੈਸ਼ੀਆਂ ਦੀਆਂ ਮੰਡੀਆਂ ਦੇ ਮੇਲੇ ਲੱਗੇ ਹੋਏ ਹਨ, ਜਾਂ ਇੱਕ ਦੂਸਰੇ ਕੌਮਾਂ ਮਜ਼ਹਬਾਂ ਮੁਲਕਾਂ ਦੇ ਝਗੜੇ ਖੜੇ ਕੀਤੇ ਜਾਂਦੇ ਹਨ। ਜਿਸ ਪਰਪਸ ਮਕਸਦ ਵਾਸਤੇ ਮਹਾਤਮਾ ਉੱਥੇ ਬੈਠੇ ਸੀ, ਜਿਨ੍ਹਾਂ ਦੀ ਯਾਦ ਵਿੱਚ ਉਹ ਤੀਰਥ ਬਣਾਏ ਸੀ, ਉਹਨਾਂ ਦਾ ਨਾ ਕੋਈ ਜ਼ਿਕਰ ਕਰਦਾ ਹੈ, ਨਾ ਕਿਸੇ ਨੂੰ ਪਤਾ ਹੀ ਹੈ ਕਿ ਜਗ੍ਹਾ ਬਣਾਈ ਕਿਸ ਵਾਸਤੇ ਸੀ, ਕਿਹੜਾ ਮਹਾਤਮਾ ਇੱਥੇ ਬੈਠਾ ਕੀ ਪ੍ਰਚਾਰ ਕਰਦਾ ਸੀ। ਸੋ ਇਹ ਤੀਰਥਾਂ ਦਾ ਕਸੂਰ ਨਹੀਂ ਹੈ, ਸਾਡਾ ਕਸੂਰ ਹੈ ਜਿਸ ਪਰਪਸ ਦੇ ਲਈ ਅੱਜ ਤੀਰਥਾਂ ਨੂੰ ਅਸੀਂ ਇਸਤੇਮਾਲ ਕਰਨ ਲੱਗੇ ਹੋਏ ਹਾਂ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਤੀਰਥ ਯਾਤਰਾ ਕਰਨ ਦੇ ਨਾਲ ਵੀ ਤੁਸੀਂ ਕਦੇ ਮੁਕਤੀ ਨਹੀਂ ਹਾਸਲ ਕਰ ਸਕਦੇ। ਮੁਕਤੀ ਤਾਂ ਸਿਰਫ ਸ਼ਬਦ ਦੀ ਕਮਾਈ ਵਿੱਚ ਹੈ, ਨਾਮ ਦੀ ਕਮਾਈ ਵਿੱਚ ਹੈ। ਤੀਰਥ ਭਰਮੈ ਰੋਗ ਨਾ ਛੂਟਸ, ਪੜਿਆ ਬਾਦ ਵਿਵਾਦ ਭਇਆ। ਦੁਬਦਾ ਰੋਗ ਸੋ
माया का मोहताज भया। गुरमुख साचा शब्द सलाह है, मन साचा तिस रोग गया। ਹੁਣ ਆਪ ਗੁਰਮੁਖਾਂ ਦੀ ਮਹਿਮਾ ਕਰਦੇ ਹਨ। ਗੁਰਮੁਖ ਸਾਚੇ ਹਨ, ਗੁਰਮੁਖ ਨਿਰਮਲ ਹਨ, ਪਿਓਰ ਹਨ, ਪਵਿੱਤਰ ਹਨ। ਉਹ ਕਦੇ ਮਰਨ ਜੰਮਣ ਦੇ ਦੁੱਖਾਂ ਵਿੱਚ ਨਹੀਂ ਆਉਂਦੇ। ਉਹ ਕਿਸ ਤਰ੍ਹਾਂ ਇਸ ਗਤੀ ਨੂੰ ਪਹੁੰਚੇ? ਸ਼ਬਦ ਸਲਾਹੇ, ਸ਼ਬਦ ਦੀ ਕਮਾਈ ਕਰਕੇ, ਸ਼ਬਦ ਦੀ ਮਹਿਮਾ ਕਰਕੇ ਉਹਨਾਂ ਦਾ ਮਨ ਨਿਰਮਲ ਹੋ ਜਾਂਦਾ ਹੈ, ਪਿਓਰ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਉਹ ਮਾਲਿਕ ਦੇ ਮਿਲਣ ਦੇ ਕਾਬਲ ਬਣ ਜਾਂਦੇ ਹਨ। ਜਦੋਂ ਅਸੀਂ ਉਹਨਾਂ ਦੀ ਸੰਗਤ ਵਿੱਚ ਜਾਂਦੇ ਹਾਂ, ਅਸੀਂ ਉਹਨਾਂ ਦੀ ਸੋਬਤ ਵਿੱਚ ਜਾਂਦੇ ਹਾਂ, ਉਹ ਸਾਡੇ ਵੀ ਖਿਆਲ ਨੂੰ ਉਸੇ ਸ਼ਬਦ ਔਰ ਨਾਮ ਦੇ ਨਾਲ ਜੋੜ ਕੇ ਸਾਨੂੰ ਵੀ ਆਪਣੇ ਵਰਗਾ ਹੀ ਕਰ ਲੈਂਦੇ ਹਨ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ ਮੁਕਤਾ ਸੇਵੇ ਮੁਕਤਾ ਹੋਵੇ, ਹਉਮੈ ਮਮਤਾ ਸ਼ਬਦੇ ਖੋਵੇ। ਜਿਹੜੇ ਲੋਕ ਹਉਮੈ ਔਰ ਮਮਤਾ ਨੂੰ ਸ਼ਬਦ ਦੀ ਕਮਾਈ ਕਰਕੇ ਆਪਣੇ ਅੰਦਰੋਂ ਖੋ ਦਿੰਦੇ ਹਨ, ਉਹ ਮੁਕਤੀ ਹਾਸਲ ਕਰ ਲੈਂਦੇ ਹਨ। ਜਦੋਂ ਅਸੀਂ ਉਹਨਾਂ ਦੀ ਸੰਗਤ ਔਰ ਸੋਬਤ ਵਿੱਚ ਜਾਂਦੇ ਹਾਂ, ਉਹ ਸਾਡੇ ਵੀ ਖਿਆਲ ਨੂੰ ਸ਼ਬਦ ਦੇ ਨਾਲ ਜੋੜ ਕੇ ਸਾਨੂੰ ਵੀ ਆਪਣੇ ਵਰਗਾ ਮੁਕਤਾ ਬਣਾ ਲੈਂਦੇ ਹਨ। ਗੁਰਮੁਖ ਸਾਚਾ ਸ਼ਬਦ ਸਲਾਹ ਹੈ, ਮਨ ਸਾਚਾ ਤਿਸ ਰੋਗ ਗਿਆ। ਨਾਨਕ ਹਰ ਜਨ ਅਨ ਦਿਨ ਨਿਰਮਲ, जिन को कर्म निशान पया। ਸਭ ਕੁਝ ਬਿਆਨ ਕਰਕੇ ਗੁਰੂ ਸਾਹਿਬ ਕਹਿੰਦੇ ਹਨ, ਜਿਨ੍ਹਾਂ ਜਿਨ੍ਹਾਂ ਜੀਵਾਂ ਤੇ ਮਾਲਕ ਦੀ ਦਇਆ ਮਿਹਰ ਬਖਸ਼ਿਸ਼ ਹੋ ਜਾਂਦੀ ਹੈ, ਗੁਰਮੁਖਾਂ ਕੋਲ ਜਾ ਕੇ ਸ਼ਬਦ ਔਰ ਨਾਮ ਦੀ ਕਮਾਈ ਵਿੱਚ ਲੱਗ ਜਾਂਦੇ ਹਨ, ਉਹ ਹਮੇਸ਼ਾ ਨਿਰਮਲ ਹੋ ਜਾਂਦੇ ਹਨ, ਪਿਓਰ ਹੋ ਜਾਂਦੇ ਹਨ, ਪਵਿੱਤਰ ਹੋ ਜਾਂਦੇ ਹਨ। ਸਾਨੂੰ ਵੀ ਚਾਹੀਦਾ ਹੈ ਗੁਰਮਤਿ ਤੋਂ, ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਤੋਂ ਫਾਇਦਾ ਉਠਾ ਕੇ ਆਪਣੇ ਖਿਆਲ ਨੂੰ ਅੰਦਰੋਂ ਸੱਚੇ ਸ਼ਬਦ ਦੇ ਨਾਲ ਜੋੜੀਏ, ਸੱਚੇ ਨਾਮ ਦੇ ਨਾਲ ਜੋੜੀਏ। ਨਾਨਕ ਹਰ ਜਨ ਅਨ ਦਿਨ ਨਿਰਮਲ, जिन को कर्म निशान पया।